ਐਸੇ ਖਿਡਾਰੀ ਨੂੰ ਜਿਹੜਾ ਕਬੱਡੀ ਪਾਉਣ ਲਈ ਵਾਧਾ ਨਾ ਜਾਣ ਖੇਡ ਮੈਦਾਨ ਵਿੱਚ ਪੂਰਾ ਤਕੜਾ ਮੈਚ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਕੇ ਕਬੱਡੀ ਨੂੰ ਪਿਆਰ ਦਾ ਹੁਲਾਰਾ ਦੇ ਦਿਓ। ਲਓ ਸਾਹਮਣੇ ਪਹਿਲੀ ਜਿਹੜੀ ਕਬੱਡੀ ਦਰਸ਼ਕ ਵੀਰੋ ਪੈ ਚੁੱਕੀ ਆ ਫਤਿਹਗੜ੍ਹ ਸਾਹਿਬ ਦੀ ਤਰਫੋਂ, ਇੱਕ ਬੰਨੇ ਕਾਂਡ ਗੱਭਰੂ ਹੈ, ਪਹਿਲੀ ਕਬੱਡੀ ਦੇ ਉੱਪਰ ਕਾਂਕਿਆਂ ਦੀ ਧਰਤੀ ਦਾ ਮਨਜਿੰਦਰ ਮੋਟਾ ਦੇਖਦੇ ਵੀ ਖੇਡ ਮੈਦਾਨ ਵਿੱਚ ਬਾਹਰ ਨੌਜਵਾਨਾਂ ਫਤਿਹ ਕਰੀ ਆ ਤੇ ਬਹੁਤ ਹੀ ਸੋਹਣੀ ਜਿਹੜੀ ਖੇਡ ਖੇਡ ਮੈਦਾਨ ਦੇ ਵਿੱਚ ਖੇਡੀ ਜਾ ਰਹੀ ਹੈ ਕਿ ਮੁੰਡੇ ਕੌਡੀ ਖੇਡਣ ਵੀ ਖੇਡਣ ਵਿੱਚ ਖਾੜਿਆਂ ਜਾ ਕੇ ਚਿਹਰੇ ਦਗਦੇ ਸ਼ੇਰਾਂ ਦੇ ਰੱਖ ਦੇ ਡਾਲਿਆਂ ਨੂੰ ਲਿਸ਼ਕਾ ਕੇ ਦੁਨੀਆ ਪਹੁੰਚੀ ਜਾਂਦੀ ਹੈ। ਨੇੜੇ ਦੂਰੋਂ ਹੁਮ ਹਮਾ ਕੇ ਅੱਜ ਸਿੰਘ ਹਸਣੇ ਕੁੰਡੀਆਂ ਦੇ ਮਿੱਤਰਾ ਪੈ ਜਾ ਗੋਡੀ ਲਾਗੇ ਉਧਰਲੇ ਬੰਨੇ ਆਪਾਂ ਧੰਨਵਾਦ ਕਰਦੇ ਵੀ ਪਹਿਲੀ ਕਬੱਡੀ ਜਾਂਟੀ ਨੌਜਵਾਨ ਗੱਭਰੂ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਇੱਕ ਬੰਨੇ ਨਾਰਾ ਕਹਿੰਦੇ ਵੀ ਬਘੇਲੇ ਪਿੰਡ ਦੀ ਧਰਤੀ ਦਾ ਪਾਉਂਦਾ ਜਦੋਂ ਕਬੱਡੀ ਕੋਈ ਕਰ ਦਿੰਦਾ ਇਹ ਕਾਰਾ ਚੋਟੀ ਦਾ ਖਿਡਾਰੀ ਆ ਲੋਕੀ ਕਹਿਣ ਬਘੇਲੇ ਦਾ ਨਾਰਾ ਆਏ ਗੱਭਰੂ ਚੱਲ ਵੀ ਨੌਜਵਾਨਾਂ ਉਧਰਲੇ ਬੰਨੇ ਸੋਨੀ ਟੇਕ ਧਰਤੀ ਮਾਂ ਨੂੰ ਮੱਥਾ ਫਤਿਹਗੜ੍ਹੀਆ ਇਹਨੂੰ ਵੀ ਵਾਹਿਗੁਰੂ ਨੂੰ ਯਾਦ ਕਰਦਾ ਵੀ ਜੇ ਮੈਂ ਕੌਡੀ ਪਾਵਾਂ ਤੇ ਸੁਖੀ ਸਾਡੀ ਘਰ ਪਰਤਾ ਵਾਂ। ਔਰ ਮੈਂ ਬੇਨਤੀ ਕਰਾਂਗਾ ਤਲਵੰਡੀ ਭਾਈ ਤੇ ਬੂੜੇ ਵਾਲਾ ਪਿੰਡ ਉਧਰਲੇ ਬੰਨੇ ਗੁਰਮੇਲ ਸਿੰਘ ਗੇਲਾ ਸਾਦੇ ਵਾਲੀਆ ਉਹ ਵੀ ਆਪਣੇ ਮਿੱਤਰਾਂ ਨੂੰ ਲੈ ਪੁੱਜ ਗਿਆ ਬਾਹਰ ਨੌਜਵਾਨਾਂ ਕਹਿੰਦੇ ਵੀ ਹਰਜੀਤ ਐਂਡ ਤਲਵਾਰ ਕਬੱਡੀ ਕਲੱਬ ਜਗਰਾਉਂ ਦਾ ਬਹੁਤ ਤਕੜਾ ਜਾਫੀ ਹੈ ਅੱਜ ਬਘੇਲੇ ਦੀ ਟੀਮ ਲਈ ਜਾਫੀ ਲਾ ਰਿਹਾ। ਬਾਹਰ ਨੌਜਵਾਨਾਂ ਕਿ ਗੱਡੀਆਂ ਵਾਲੀਆਂ ਨੇ ਗੱਡੀਆਂ ਰੋਕ ਲਈਆਂ ਤੇ ਗੱਡਿਆਂ ਵਾਲਿਆਂ ਨੇ ਗੱਡੇ ਕਿ ਜਦ ਮੈਂ ਗਈ ਕੁੜੀਓ ਜਗਰਾਵਾਂ ਦੇ ਅੱਡੇ ਕਿ ਜਦ ਮੈਂ ਗਈ ਕੁੜੀਓ ਤਹਿਸੀਲ ਜਗਰਾਓ ਜਿਹੜਾ ਲੁਧਿਆਣਾ ਪੈਂਦਾ ਇਸ ਖਿਡਾਰੀ ਨੂੰ ਉਧਰਲੇ ਬੰਨੇ ਫਤਿਹਗੜ੍ਹ ਸਾਹਿਬ ਦੇ ਵਿਹੜੇ ਪਾਈ ਹੋਈ ਕਬੱਡੀ ਹੈ ਨੌਜਵਾਨ ਗੁਰਵਿੰਦਰ ਬਘੇਲੇ ਦੀ ਧਰਤੀ ਦਾ ਚਾਰੇ ਜਾਫੀ ਪੂਰੇ ਟਾਪਦੇ ਹੈ ਕਹਿੰਦੇ ਵੀ ਤਿੰਨ ਸਿੱਖ ਸਰਦਾਰ ਹੈ ਇੱਕ ਜਾਂਟੀ ਨਾਲ ਮੀਤਾ ਮਿਲ ਉਧਰਲੇ ਬੰਨੇ ਨੌਜਵਾਨ ਦੇਖਾਂਗੇ ਵੀ ਦੇਵ ਦਿਆਲਪੁਰੇ ਪਿੰਡ ਵਾਲਾ ਫੈਸਲਾ ਕਰਦਾ ਹੋਇਆ ਤੇ ਪੁਆਰ ਜਿਹੜਾ ਨੌਜਵਾਨ ਬਘੇਲੇ ਦੀ ਟੀਮ ਇਸੇ ਜੁੜਦਾ ਹੋਇਆ ਕਾਰਗਿਲ ਦੇ ਸ਼ਹੀਦਾਂ ਦੀ ਧਰਤੀ ਹੈ ਬਘੇਲਾ ਪਿੰਡ ਅੱਜ ਜਿਵੇਂ ਕਹਿੰਦੇ ਵੀ ਸੋਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੈ ਤੇ ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਸਾਡੇ ਖੇਤ ਕਬੱਡੀ ਨੌਜਵਾਨ ਗੱਭਰੂ ਵਰਿੰਦਰ ਦੀ ਪੈਂਦੀ ਹੋਈ ਖੇਡ ਮੈਦਾਨ ਵਿੱਚ ਝੁੱਕ ਕਬੱਡੀ ਭਾਈ ਹੈ ਇੱਕ ਬੰਨੇ ਖੇਡ ਮੈਦਾਨ ਦੀਆਂ ਗੱਲਾਂ ਕਹਿੰਦੇ ਵੀ ਉਧਰਲੇ ਬੰਨੇ ਭਾਵੇਂ ਗੱਲ ਸਰਹੰਦ ਦੀ ਕਰੀਏ ਤੇ ਭਾਵੇਂ ਫਤਿਹਗੜ੍ਹ ਸਾਹਿਬ ਦੀ ਤੇ ਫੇਰ ਕਹਿੰਦੇ ਵੀ ਕਾਂਕਿਆਂ ਦੀ ਧਰਤੀ ਦਾ ਮਨਜਿੰਦਰ ਮੋਟਾ ਮਾਰੇ ਗਏ ਧਾਰਿਆ ਹੋਏ ਹਰਜੀਤ ਨੇ ਆਖਿਆ ਜਾਂਦੀ ਵਾਰੀ ਹਾਂਜੀ ਗੁਰਲਾਲ ਸਿੰਘ ਜੀ ਸਾਡੇ ਸਰਕਾਰੀਓ ਆਹ ਪੈਸੇ ਫੜ ਲਓ ਜੀ ਮੇਰੀ ਬੇਨਤੀ ਹੈ ਕਾਂਕਿਆਂ ਦੇ ਮੋਟੇ ਦੇ ਪੈਸੇ ਹੈ ਪਹਿਲਾ ਜਫਾ ਲਾਇਆ ਉਸ ਖਿਡਾਰੀ ਨੇ ਆਹ ਬਘੇਲੇ ਵਾਲੇ 100 ਰੁਪਇਆ ਫੜ ਲਓ ਜਿਹੜੇ ਵੀਰ ਨੇ ਕਿਸੇ ਨੂੰ ਪੈਸੇ ਦੇਣੇ ਆ ਭਰਾ ਜੀ ਮੈਨੂੰ ਨਹੀਂ ਫੜਾਉਣੇ ਹੱਥ ਬੰਨ ਕੇ ਮੈਂ ਬੇਨਤੀ ਕਰਦਾ ਆ ਹੁਣ ਤਾਂ ਬਰਾੜ ਸਾਹਿਬ ਫੜਾਤੇ ਹੈ ਤੇ ਗਾਂਹ ਤੋਂ ਮੈਨੂੰ ਕਿਸੇ ਖਿਡਾਰੀ ਦੇ ਤੁਸੀਂ ਪੈਸੇ ਨਹੀਂ ਦੇਣੇ ਮੈਂ ਤੁਹਾਡਾ ਨਾਮ ਬੋਲਾਂ ਜਿਹੜੇ ਪੈਸੇ ਆ ਤੁਸੀਂ ਆਪੇ ਆਪਣੇ ਆਪ ਹੀ ਖਿਡਾਰੀ ਨੂੰ ਫੜਾ ਦਿਓ ਜਾਂ ਉਹਨਾਂ ਦੇ ਕੋਚ ਨੂੰ ਫੜਾ ਦਿਓ ਜਾਂ ਸਪੇਅਰ ਪਲੇਅਰ ਨੂੰ ਫੜਾ ਦਿਓ ਕਿਸੇ ਦਾ ਪੈਸਾ ਖਿਡਾਰੀ ਦਾ ਤੁਸੀਂ ਕਿਰਪਾ ਕਰਕੇ ਮੈਨੂੰ ਨਹੀਂ ਫੜਾਉਣਾ ਮੈਂ ਮਾਫੀ ਚਾਹਾਂਗਾ। ਉਧਰਲੇ ਬੰਨੇ ਸਾਡੇ ਖਹਿਰਾ ਸਾਹਿਬ ਭਿੰਡਰਾਂ ਵਾਲੇ ਉਹ ਵੀ ਵਿਸ਼ੇ ਤੌਰ ਤੇ ਆਪਣੇ ਮਿੱਤਰਾਂ ਨਾਲ ਪੁੱਜੇ ਅਜੇ ਇਸ ਧਰਤੀ ਤੇ ਲਓ ਸਾਹਮਣੇ ਫੇਰ ਦੇਖਾਂਗਾ ਵੀ ਕਾਂਕੇ ਪਿੰਡ ਦੀ ਧਰਤੀ ਉਧਰਲੇ ਬੰਨੇ ਨੌਜਵਾਨ ਮਨੀ ਧੂਰ ਫੈਸਲਾ ਕਰਦਾ ਨਾਲ ਰਣਜੀਤ ਬਾਲੂ ਤਲਵੰਡੀ ਭਾਈ ਤੇ ਬੂੜੇ ਵਾਲਾ ਹੱਥ ਖੜਾ ਕਰਨ ਦੀ ਦੋਵੇਂ ਸੇਵਾ ਪਹੁੰਚੀਆਂ ਬੜੀ ਮਿਹਰਬਾਨੀ ਬੂੜੇ ਵਾਲਾ ਪੁੱਜਿਆ ਤਲਵੰਡੀ ਭਾਈ ਪਿੰਡ ਔਰ ਨਾਲ ਹੀ ਕਹਿੰਦੇ ਵੀ ਵੱਡੇ ਜਿਹੜੇ ਮਾਨ ਸਨਮਾਨ ਹੈ ਧਰਮ ਕਨੇਡਾ ਜੀ ਬੱਬੂ ਝੰਡੀਆਂ ਜੀ ਬਿੱਟੂ ਝੰਡੀਆਂ ਅਗਲੇ ਸਾਲ ਕਹਿੰਦੇ ਵੀ ਲਾਲੇ ਤਲਵੰਡੀ ਦਾ ਜਿਹੜਾ ਸਨਮਾਨ ਹੋਵੇਗਾ
ਐਸੇ ਸਾਲ ਕਹਿੰਦੇ ਵੀ ਨਵਤੇਜ ਬਰਾੜ ਨੇ ਧੰਨ ਧੰਨ ਕਰਵਾ ਦਿੱਤੀ ਹੈ ਕਿ 80,000 ਰੁਪਇਆ ਉਧਰਲੇ ਬੰਨੇ ਮੋਟਰਸਾਈਕਲ ਮਾਨਸਨ ਨਾਲ ਹੋ ਕੇ ਅੱਜ ਕਹਿੰਦੇ ਵੀ ਜੇਤੂ ਟੀਮਾਂ ਦੇ ਨਾਲ 60,000 ਰੁਪਇਆ ਜਿਹੜਾ ਕਮੇਟੀ ਵੱਲੋਂ ਰੱਖਿਆ ਗਿਆ ਤੇ ਪਲੱਸ ਮੋਟਰਸਾਈਕਲ ਉਧਰਲੇ ਬੰਨੇ ਫਤਿਹਗੜੀਆ ਇੱਕ ਬੰਨੇ 90,000 ਦਾ ਕੜਾ ਪਾਇਆ ਆ ਖਿਡਾਰੀ ਨੂੰ ਹੱਥ ਵਿੱਚ ਫੜੀ ਕਿਰਪਾਨ ਲਈ ਤੇ ਗੁੱਟ ਵਿੱਚ ਸੋਹਣੀ ਇੱਕ ਕੜਾ ਕਿਵੇਂ ਤੋੜ ਦੂਗਾ ਤੇਰਾ ਮੇਰਾ ਪਿਆਰ ਨਹੀਂ ਗੀਤਾ ਸਿੰਘ ਉਹ ਲੋਕ ਮੇਰੇ ਜਿਹੜੇ ਲੈ ਰਹੇ ਉਧਰਲੇ ਬੰਨੇ ਵੱਡੇ ਮਾਨਸ ਅਗਲੀ ਕਬੱਡੀ ਕਹਿੰਦੇ ਵੀ ਮੱਖਣ ਤੜਿਕ ਦੀ ਟੀਮ ਦੀ ਤਰਫੋਂ ਖੇਡਦਾ ਜਾਂਟੀ ਫਤਿਹਗੜੀ ਆ ਤਿਆਰੀ ਫਰਖਾ ਨਾਲ ਜਾਂਦਾ ਇੱਕ ਵਾਰੀ ਪਤਾ ਲੱਗ ਜਾਵੇ ਵੀ ਟੀਮ ਜਿਹੜੀ ਲੰਮਾ ਪੈਂਡਾ ਤੈਅ ਕਰਕੇ ਆਈ ਪਰ ਉਧਰਲੇ ਬੰਨੇ ਡਬਲ ਟੈਕ ਹੋ ਚੁੱਕਾ ਟੈਕਨੀਕਲ ਜਿਹੜਾ ਪੁਆਇੰਟ ਹੈ ਰੇਡਰ ਦੇ ਹਿੱਸੇ ਜੁੜਦਾ ਹੋਇਆ ਤਲਵੰਡੀ ਭਾਈ ਤੇ ਮੈਂ ਬੇਨਤੀ ਕਰਦਾ ਬੂੜੇ ਵਾਲਾ ਪਿੰਡ ਲੱਖਣ ਕੇ ਪਰਡੇ ਤੇ ਚੋਲਾ ਸਾਹਿਬ ਇਹ ਜਿਹੜੀਆਂ ਟੀਮਾਂ ਸਮੇਂ ਸਿਰ ਖੇਡ ਮੈਦਾਨ ਦੇ ਵਿੱਚ ਪੁੱਜਦੀਆਂ ਜਾਣ ਅੱਜ ਵੱਡੀਆਂ ਰਾਣਕਾਂ ਡਰੋਲੀ ਭਾਈ ਦੇ ਕੱਪ ਵਾਂਗ ਭਾਵੇਂ ਮਹੀਆਂ ਵਾਲੇ ਦਾ ਕਬੱਡੀ ਕੱਪ ਤੇ ਭਾਵੇਂ ਧੰਨਾ ਸ਼ਹੀਦ ਦਾ ਉਧਰਲੇ ਬੰਨੇ ਮੁੰਡਾ ਜਗਰਾਓ ਦੀ ਧਰਤੀ ਦਾ ਖੇਡ ਮੈਦਾਨ ਵਿੱਚ ਦੇਖਦੇ ਵੀ ਬਹੁਤ ਹੀ ਤਕੜਾ ਜਾਫਾ ਆ ਵੀ ਨਾ ਜਾਂਦਾ ਮੁੰਡਾ ਕਹਿੰਦੇ ਯਾਰੋ ਇਹ ਜਗਰਾਓ ਦੀ ਤਹਿਸੀਲ ਦਾ ਲਾ ਲਾ ਕੇ ਜਫੇ ਦਿਲ ਦਰਸ਼ਕਾਂ ਦੇ ਕੀਲ ਦਾ ਉਧਰ ਮਨਜਿੰਦਰ ਨੇ ਬਹੁਤ ਤਕੜਾ ਜਾਫਾ ਲਾਇਆ ਅਗਲੀ ਕਬੱਡੀ ਕਿਤੇ ਮਾਲੇ ਵਾਲੇ ਪਾਲ ਨਾਲ ਕੌਡੀ ਖੇਡਦੇ ਆ ਅੱਜ ਕਹਿੰਦੇ ਵੀ ਗੁਰਵਿੰਦਰ ਬਘੇਲੇ ਵਾਲੇ ਨਾਲ ਉਧਰਲੇ ਬੰਨੇ ਸੇਵਕ ਭਾਣਾ ਤੇ ਕਰਮਲ ਖਾਮ ਨੂੰ ਅੱਜ ਬੁਲਟ ਮੋਟਰਸਾਈਕਲ ਦਿੱਤੇ ਜਾਣੇ ਆ ਸਾਡੇ ਵੀਰ ਆਜ਼ਾਦ ਕਬੱਡੀ ਕਲੱਬ ਐਡਮਿੰਟਨ ਕਨੇਡਾ ਦੀ ਤਰਫੋਂ ਜਿਹੜੇ ਵੱਡੇ ਮਾਣ ਸਨਮਾਨ ਹੋਣਗੇ ਮੋਹਣਾ ਲੀਲਾ ਵਾਲਾ ਉਧਰਲੇ ਬੰਨੇ ਸੁੱਖਾ ਤਖਤੂਪੁਰੀਆ ਟੋਨਾ ਬਾਰੇ ਵਾਲੀਆ ਕਮਿਕਰ ਪਾਗੜ ਤੇ ਸੁਖਾਲੀ ਦੀ ਜਿਹੜੀ ਬਣਾਈ ਹੋਈ ਟੀਮ ਹੈ ਇਹ ਜਿਹੜੇ ਵੱਡੇ ਮਾਣ ਸਨਮਾਨ ਅੱਜ ਇਸ ਧਰਤੀ ਤੇ ਹੋਣੇ ਆ ਚਾਰ ਜਿਹੜੇ ਮੋਟਰਸਾਈਕਲ ਦਿੱਤੇ ਜਾਣੇ ਆ ਆ ਵੀ ਲਾਈ ਜਾਂਦਾ ਵਰਿੰਦਰ ਅਗਲੀ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਵਿੱਚ ਟੀਮਾਂ ਬੜੀਆਂ ਮੈਂ ਖੇਡਦੀਆਂ ਦੇਖੀਆਂ ਪਰ ਮਾਲਵੇ ਵਾਲੇ ਹਮੇਸ਼ਾ ਹੀ ਧੰਨ ਧੰਨ ਕਰਵਾਉਂਦੇ ਆ ਪਿਛਲੇ ਸਾਲ ਦਾ ਟੂਰਨਾਮੈਂਟ ਮੈਂ ਯਾਦ ਕਰਦਾ ਉਧਰਲੇ ਬੰਨੇ ਕਹਿੰਦੇ ਵੀ ਗੱਲਾਂ ਜਨੇਦਪੁਰੇ ਨੇ ਕਰਵਾਈਆਂ ਇੱਕ ਬੰਨੇ ਨੰਗਲਮੀਆਂ ਸੰਦੀਪ ਖੇਡਿਆ ਨਾਲ ਜਲਾਲਪੁਰੀਆ ਪਾਲਾ ਔਰ ਆਨੰਦਪੁਰ ਦੇ ਕਹਿੰਦੇ ਵੀ ਹੋਲੇ ਮਹੱਲੇ ਦਾ ਬੈਸਟ ਰੇਡ ਕੰਡਾ ਪਰਜੀਆਂ ਦਾ ਤੇ ਦੂਸਰੇ ਬੰਨੇ ਖੇਡੇ ਸਨ ਜਨੇਦਪੁਰੀਆ ਅਮਰੂ ਡੱਗੋਰਮਾਣੀ ਦਾ ਸਤਨਾਮ ਕਾਲਵਾਂ ਦਾ ਗੁਰਵਿੰਦਰ ਧੰਨ ਧੰਨ ਕਰਵਾਈ ਫਾਈਨਲ ਮੈਚ ਵਿੱਚ ਜੇ ਪਿਛਲੇ ਸਾਲ ਮਾਛੀ ਬੁਗਰੇ ਦੇ ਕਬੱਡੀ ਕੱਪ ਦੇ ਵਰਕੇ ਫੜੀਏ ਤਾਂ ਕਬੱਡੀ ਦੇ ਮੈਚ ਪਿਛਲੇ ਸਾਲ ਵੀ ਬੜੇ ਤਕੜੇ ਹੋਏ ਉਧਰਲੇ ਬੰਨੇ ਨੌਜਵਾਨ ਕਬੱਡੀ ਸੋਨੀ ਦੀ ਖੇਡ ਮੈਦਾਨ ਵਿੱਚ ਫਤਿਹਗੜੀ ਆ ਤੱਕਦਾ ਹੋਇਆ ਕਿ ਕਿਉਂ ਮਿਲ ਜੇ ਕਲਗੀ ਘਰ ਵਰਗਾ ਜਿਹਨੂੰ ਸਾਹਿਬ ਕਾਰ ਦੀ ਮਾਂ ਮਿਲ ਜੇ ਉਹਨੇ ਹੋਰ ਕੀ ਲੈਣਾ ਦੁਨੀਆਂ ਤੋਂ ਜਿਹਨੂੰ ਆਨੰਦਪੁਰ ਸਾਹਿਬ ਦੀ ਥਾਂ ਮਿਲ ਜੇ ਲਖਵੀਰ ਇਸ ਸਮੇਂ ਕਹਿੰਦੇ ਵੀ ਗੋਟੋ ਫੜ ਕੈਂਚੀ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ ਉੜਦੀ ਮਾਂ ਮਿੱਟੀ ਦੀ ਧੂੜ ਕਿ ਧੂੜ ਅੰਬਰਾਂ ਨੂੰ ਚੜੂ ਪੈਣੇ ਧਰਤੀ ਨੂੰ ਧੱਕੇ ਜਫਾ ਉਹੀ ਜਾਫੀ ਲਾਊ ਜਿਹਦੇ ਹੱਥ ਹੋਣੇ ਪੱਕੇ ਅੱਜ ਦੇਖਾਂਗੇ ਵੀ ਕੌਣ ਗੱਭਰੂ ਬੋਰੀ ਚੋੜਦਾ ਕੌਣ ਗੱਭਰੂ ਚੜ ਰਸੇ ਮਿਹਨਤ ਲਾਉਂਦਾ ਉਧਰਲੇ ਬੰਨੇ ਗਰਮੀ ਵੀ ਵੱਧ ਚੁੱਕੀ ਹੈ ਕਹਿੰਦੇ ਵੀ ਸੂਰਜ ਦੇਵਤੇ ਦੀ ਲੋ ਜਿਹੜੀ ਪਿੰਡਿਆਂ ਨੂੰ ਕਹਿੰਦੇ ਵੀ ਕਰਾਰਾ ਜਿਹਾ ਸੇਕ ਦਿੰਦੀ ਹੈ ਕਬੱਡੀ ਗੁਰਵਿੰਦਰ ਬਘੇਲੇ ਦੀ ਇੱਕ ਕਾਲਮਾ ਦਾ ਗੁਰਵਿੰਦਰ ਇੱਕ ਇਹ ਨੌਜਵਾਨ ਲੋਕੀ ਗਿੰਦਰੀ ਕਹਿੰਦੇ ਬਘੇਲੇ ਦੀ ਧਰਤੀ ਦਾ ਕੀ ਘੋਲ ਕੇ ਤਰੀਤ ਪਿਆਇਆ ਵੀ ਲੱਗੀ ਤੇਰੇ ਮਗਰ ਫਿਰਾਂ ਦੋਵੇਂ ਜਿਹੜੇ ਖਾਲਸੇ ਟੁੱਟ ਲੱਗੇ ਪਰ ਪਾਣ ਜਿਹੜਾ ਨੌਜਵਾਨ ਗੱਭਰੂ ਧਾਵੀ ਦੇ ਹਿੱਸੇ ਜਾ ਜੁੜਿਆ ਚੱਲ ਵੀ ਬਣਾਈਓ ਨਾ ਪਾ ਕਬੱਡੀ ਗੱਭਰੂਆ ਖੇਡ ਮੈਦਾਨ ਵਿੱਚ ਵੰਡੀ ਭਾਈ ਦੀ ਜਿਹੜੀ ਟੀਮ ਆ ਉਹ ਵੀ ਕਰ ਤਿਆਰੀ ਪੁੱਜ ਗਈ ਹੈ ਬੜੀ ਮਿਹਰਬਾਨੀ ਇਹਨਾਂ ਟੀਮਾਂ ਦੀ ਆ ਵੀ ਨੌਜਵਾਨ ਨਾਲ ਹੀ ਪਾਣੀ ਤੇ ਚਾਹ ਜਿਹੜੀ ਗਰਾਊਂਡ ਦੇ ਵਿੱਚ ਵੇਟਰ ਵੀ ਪਹੁੰਚਾ ਦੇਣ ਬੜੀ ਮਿਹਰਬਾਨੀ ਉਹਨਾਂ ਦੀ
ਇੱਕ ਬੰਦੇ ਗੁਰਪ੍ਰੀਤ ਨੌਜਵਾਨ ਹੈ ਜਿਸ ਸ਼ਹਿਰ ਦੇ ਵਿੱਚ ਕਹਿੰਦੇ ਵੀ ਨਵਤੇਜ ਬਰਾੜ ਵੱਸਦਾ, ਕੈਨੇਡਾ ਦਾ ਛੋਟਾ ਜਿਹਾ ਸ਼ਹਿਰ ਹੈ ਵਿਨੀਪੈਗ। ਇਹ ਨੌਜਵਾਨ ਲਖਵੀਰ ਹੀਰਾ ਤੇ ਗੁਰਮੀਤ ਸ਼ਾਹ ਵਾਲੀ ਦੀ ਟੀਮ ਲਈ ਵਿਨੀਪੈਗ ਕਬੱਡੀ ਕਲੱਬ ਵੱਲੋਂ ਖੇਡਿਆ ਨੌਜਵਾਨ। ਕਹਿੰਦੇ ਵੀ ਗੁਰਪ੍ਰੀਤ ਡੀਪੀ ਮੇਹਰ ਸਿੰਘ ਵਾਲੀ ਦੀ ਧਰਤੀ ਦਾ ਉਧਰਲੇ ਬੰਨੇ ਨੌਜਵਾਨ ਨਾਲਾ ਕਬੱਡੀ ਪਾਉਂਦਾ ਹੋਇਆ ਤੇ ਦੇਵੀ ਦਿਆਲ ਕੁੱਬਿਆਂ ਦਾ ਮੱਖਣ ਚੜਿੱਕਦਾ ਕਿ ਸਿੱਧਵਾਂ ਦੇ ਚੈਨੇ ਦਾ ਵੀ ਨਾਂ ਪੂਰਾ ਵਿਕਦਾ, ਰੱਖਦੇ ਨੇ ਸਦਾ ਉੱਚੀ ਸੋਚ ਮਿੱਤਰੋ। ਹੁਣ ਖੇਡੀ ਆ ਕਬੱਡੀ ਅੱਜ ਕੱਲ ਕੋਚ ਮਿੱਤਰੋ, ਉਧਰਲੇ ਬੰਨੇ ਉਸ ਟੀਮ ਲਈ ਖੇਡਦਾ ਨੌਜਵਾਨ ਗੱਭਰੂ ਤੇ ਪੀਤਾ ਨੌਜਵਾਨ ਬੜੀ ਸੋਹਣੀ ਕੋਸ਼ਿਸ਼ ਕਰਦਾ ਪਰ ਦੇਵ ਦਿਆਲ ਦਾ ਫੈਸਲਾ ਅਟਲ ਹੈ। ਉਧਰਲੇ ਬੰਨੇ ਆਲਮ ਵਾਲੇ ਦੀ ਧਰਤੀ ਦਾ ਅਜਮੇਰ ਵੀਰ ਵਿਸ਼ੇਸ਼ ਤੌਰ ਤੇ ਪੁੱਜਿਆ, ਚੱਲ ਵੀ ਨੌਜਵਾਨ ਪਾ ਕਬੱਡੀ ਵੱਡਾ ਪਹਿਣਾ। ਕਹਿੰਦੇ ਵੀ ਸਰਹੱਦ ਦਾ ਮੇਲਾ ਫਤਿਹਗੜ੍ਹ ਸਾਹਿਬ ਦਾ ਮੇਲਾ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ। ਉਧਰਲੇ ਬੰਨੇ ਦੇਖਦੇ ਹੈ ਖੇਡ ਮੈਦਾਨ ਵਿੱਚ ਨੌਜਵਾਨ ਦੀ ਪਾਈ ਹੋਈ ਕਬੱਡੀ ਕਿ ਸਵਰਗਾਂ ਵਿੱਚ ਨੀ ਕੋਈ ਚੀਜ਼ ਮਿੱਠੀ, ਪਾਵਨ ਗੁਰਬਾਣੀ ਦੇ ਨਾਮ ਵਰਗੀ, ਫਲਾਨਾ ਅਨੇਕ ਭਰਪੂਰ ਬੂਟੇ ਪਰ ਦਿੰਦੇ ਨੀ ਬੋਰਡ ਦੀ ਛਾਂ ਵਰਗੀ, ਸਵਰਗਾਂ ਵਿੱਚ ਵੀ ਮਸਤ ਨੀ ਹੋ ਸਕਦੀ, ਸ੍ਰੀ ਹਰਿਮੰਦਰ ਸਾਹਿਬ ਦੀ ਥਾਂ ਵਰਗੀ, ਇਹ ਬਚਨ ਹੋਏ ਨਾ ਅੱਗੋਂ ਹੋ ਕੋਈ, ਮਾਤਾ ਗੁਜਰੀ ਦਸ਼ਮੇਸ਼ ਦੀ ਮਾਂ ਵਰਗੀ। ਜਦੋਂ ਫਤਿਹਗੜ੍ਹ ਸਾਹਿਬ ਦਾ ਜ਼ਿਕਰ ਆਉਂਦਾ ਉਧਰਲੇ ਬੰਨੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਖੇਡ ਮੈਦਾਨ ਦੀਆਂ ਗੱਲਾਂ, ਨੌਜਵਾਨ ਗੱਭਰੂ ਉਧਰਲੇ ਬੰਨੇ ਕਹਿੰਦੇ ਵੀ ਸਿੱਖ ਸਰਦਾਰ ਨੀਤੋ ਦੀ ਬੜੀ ਸੋਹਣੀ ਕੋਸ਼ਿਸ਼ ਹੈ। ਇੱਕ ਬੰਨੇ ਦੇਖਦੇ ਬਾਹਰ ਨੌਜਵਾਨਾਂ ਖੇਡ ਮੈਦਾਨ ਵਿੱਚ ਤੇ ਪੁਆਣ ਜਿਹੜਾ ਬਗੀਲੇ ਦੀ ਟੀਮ ਦਾ ਕਿ ਸਾਂਝਾ ਬੱਬੂਆ ਸਾਂਝਾ, ਸਿੰਘਾਂ ਦੇ ਹੱਥ ਬੜੇ ਭਾਰੀ ਹੈ ਕਿ ਮਰਨੋਂ ਮੂਲ ਨੀ ਡਰਦੇ, ਜਿਹੜੇ ਅੱਤ ਦੇ ਸ਼ਿਕਾਰੀ ਹੈ ਲਿੱਕਾ ਤਾਰ ਕੇ ਫੜਦੇ, ਜਿਹੜੇ ਜਾਫੀ ਸਿਰੇ ਦੇ ਖਿਡਾਰੀ ਹੈ। ਲਓ ਦੇਖਾਂਗੇ ਵੀ ਅੱਜ ਕੌਣ ਮੋਟਰਸਾਈਕਲ ਜਿੱਤਦਾ, ਜਿਵੇਂ ਮੀਆਂ ਵਾਲੇ ਦੇ ਕਬੱਡੀ ਕੱਪ ਤੇ ਕਹਿੰਦੇ ਵੀ ਬੰਗਾਲ ਵਾਲੇ ਬਿੱਟੂ ਨੇ ਕਮਾਲ ਕਰਤੀ, ਉਧਰਲੇ ਬੰਨੇ ਕਹਿੰਦੇ ਵੀ ਗਗੜੇ ਵਾਲੇ ਗੋਰੂ ਨੇ ਸੱਤ ਕਬੱਡੀਆਂ ਪਾਈਆਂ, ਸੱਤਾਂ ਦੇ ਵਿੱਚੋਂ ਸੱਤੇ ਪੁਆਇੰਟ ਪ੍ਰਾਪਤ ਕੀਤੇ, ਮੋਟਰਸਾਈਕਲ ਲੈ ਗਿਆ। ਅੱਜ ਦੇਖਾਂਗੇ ਵੀ ਕੌਣ ਕਿੰਨੇ ਵਾਰੀ ਕੋਸ਼ਿਸ਼ ਕਰਕੇ ਇਧਰਲੇ ਬੰਨੇ ਜਗਰਾਉਂ ਵਾਲਾ ਗੱਭਰੂ ਹੈ, ਜਿਸ ਏਰੀਆ ਦੀ ਰੋਸ਼ਨੀ ਬੜੀ ਭਾਰੀ ਹੈ, ਫਤਿਹਗੜੀਆ ਹਰ ਕਿੱਥੇ ਜਾਏਗਾ ਬੂਬਣਿਆ ਸਾਰਾ ਰੰਗੀਆਂ। ਔਰ ਬਹੁਤ ਵਧੀਆ ਮਾਨ ਹੈ, ਤਾੜੀਆਂ ਵੱਜੀਆਂ ਵੀ ਮੁੰਡੇ ਦੇ ਜਫੇ ਦੇ ਉੱਪਰ। ਔਰ ਤਲਵੰਡੀ ਭਾਈ ਤੇ ਬੋੜੇ ਵਾਲਾ ਪਿੰਡ ਅਗਲੇ ਮੈਚ ਲਈ ਤਿਆਰ ਕਰ ਤਿਆਰ ਹੋ ਜਾਣ। ਸੀਮਤ ਦੀਆਂ ਟੀਮਾਂ ਜਿਹੜੀਆਂ ਦਰਸ਼ਕ ਨੂੰ ਐਂਟਰ ਕੀਤੀਆਂ ਖੁੱਲੇ ਸਮੇਂ। ਉਧਰਲੇ ਬੰਨੇ ਜਗਦੇਵ ਸਿੰਘ ਜੀ ਕਾਲਾ ਮੇਰੇ ਵੀਰੋ ਧੰਨਾ ਸ਼ਹੀਦ ਤੇ ਸਰਦਾਰ ਮੋਹਨ ਸਿੰਘ ਹੋਰੀ ਵਿਸ਼ੇਸ਼ ਤੌਰ ਤੇ ਆਪਣੇ ਮਿੱਤਰਾਂ ਨਾਲ ਪੁੱਜੇ ਹੈ। ਵਾਹੋ ਨੌਜਵਾਨਾਂ, ਜੰਟੀ ਖੇਡ ਮੈਦਾਨ ਵਿੱਚ ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਕੋਸ਼ਿਸ਼ ਕਰਦਾ ਹੋਇਆ ਉੱਠ ਵੀ ਨੌਜਵਾਨਾਂ ਸਾਫ ਆਪਣੇ ਆਪ ਨੂੰ ਇਹ ਪਿਆਰ ਦਿੱਤੇ ਹਰਬੰਸ ਹੋਰਾਂ ਨੇ, ਸਾਡੇ ਵੀਰ ਸੁਖਪ੍ਰੀਤ ਸੁੱਖੇ ਹੋਰਾਂ ਨੇ, ਸਾਡਾ ਸੁੱਖਾ ਬਰਾੜ ਜੀ ਨਾਲ ਯਾਦਵਿੰਦਰ ਜੀ ਬਰਾੜ ਸਾਹਿਬ ਜਿਹਨਾਂ ਨੇ ਦੂਰ ਦੁਰਾਡੇ ਪੁੱਜ ਕੇ ਟੀਮਾਂ ਨੂੰ ਸੱਦਿਆ, ਖੁੱਲੇ ਕਿਰਾਏ ਤੇ ਖੁੱਲੇ ਮਾਣ ਜਿਹੜੇ ਦਿੱਤੇ ਜਾਂਦੇ ਹੈ ਇਸ ਧਰਤੀ ਤੇ। ਕਬੱਡੀ ਨੌਜਵਾਨ ਗੱਭਰੂ ਸੋਨੀ ਦੀ ਹੈ, ਇੱਕ ਡਾਲੇ ਦੇ ਉੱਪਰ ਉੱਡਣਾ ਸੱਪ ਬਣਾਇਆ, ਪਰ ਮੈਂ ਦੇਖਦਾ ਵੀ ਇਧਰਲੇ ਬੰਨੇ ਨੌਜਵਾਨ ਬਘੇਲੇ ਪਿੰਡ ਦੀ ਧਰਤੀ ਦਾ, ਉਮਰ ਛੋਟੀ ਹੈ ਮੁੰਡੇ ਦੀ, ਉਧਰਲੇ ਬੰਨੇ ਦੇਖਦੇ ਵੀ ਸ਼ੈਣੀ ਨਿੱਕੀ ਹੁੰਦੀ ਵੱਡ ਗਾਡਰ ਦਿੰਦੀ, ਤਾੜੀਆਂ ਵੱਜੀਆਂ ਦਰਸ਼ਕਾਂ ਦੀਆਂ। ਖੇਡ ਮੈਦਾਨ ਵਿੱਚ ਦੇਖਦੇ ਹੈ ਕਿ ਐਸਾ ਸੀਨੇ ਨਾਲ ਲਾਇਆ ਸਾਡੇ ਵੀਰ ਫਾਸਟ ਏਡ ਲਈ ਜੇ ਕੋਈ ਡਾਕਟਰ ਸਾਹਿਬਾਨ ਹੋਣ ਤੇ ਉਹ ਗਰਾਊਂਡ ਦੇ ਵਿੱਚ ਪੁੱਜ ਜਾਣ, ਬੜੀ ਮਿਹਰਬਾਨੀ। ਉਧਰਲੇ ਬੰਨੇ ਨੌਜਵਾਨ ਸੁਖੀ ਹੈ, ਖੇਡ ਮੈਦਾਨ ਵਿੱਚ ਇੱਕ ਲੱਖਣ ਕੇ ਪੰਡਿਆਂ ਵਾਲਾ ਜਿਸ ਪਿੰਡ ਦੀ ਟੀਮ ਅੱਜ ਵਿਸ਼ੇਸ਼ ਤੌਰ ਤੇ ਪੁੱਜੀ ਹੋਈ ਹੈ, ਆਪਾਂ ਧੰਨਵਾਦ ਕਰਾਂਗੇ। ਔਰ ਕੱਲ੍ਹ ਵੀ
ਕਬੱਡੀ ਨਾ ਹੋਈ ਉਹਨਾਂ ਪਾ ਕਬੱਡੀ ਖੁੱਲਾ ਜਿਹੜਾ ਸਮਾਂ ਦੇ ਕਬੱਡੀ ਦੇ ਮੈਚ ਕਰਵਾਏ ਜਾ ਰਹੇ ਹੈ ਬੁੱਟੋ ਆ ਦੂਜੀ ਟੀਮ ਤਾਂ ਉਹਨੇ ਬੋਲ ਦਿਓ ਜਲਦੀ ਜਲਦੀ ਬਰਾੜ ਸਾਹਿਬ ਜੀ ਪੁੱਜ ਗਈਆਂ ਦੋਵੇਂ ਟੀਮਾਂ ਸਾਹਮਣੇ ਇਸ਼ਾਰਾ ਕਰ ਚੁੱਕੀਆਂ ਤਲਵੰਡੀ ਭਾਈ ਤੇ ਬੋੜੇ ਵਾਲਾ ਪਿੰਡ ਖੇਡ ਮੈਦਾਨ ਵਿੱਚ ਪੁੱਜਣਗੀਆਂ ਸਨੇਰਾਂ ਦੀ ਧਰਤੀ ਤੇ ਕੱਲ ਕਹਿੰਦੇ ਵੀ ਭਾਵੇਂ ਤਲਵੰਡੀ ਦੀ ਟੀਮ ਮੈਚ ਹਾਰ ਗਈ ਪਰ ਲੋਕੀ ਕਹਿੰਦੇ ਵੀ ਸਵਾਦ ਆ ਗਿਆ ਇਸ ਮੈਚ ਨੂੰ ਵੇਖਣ ਦਾ ਹਰ ਦੇਖਦੇ ਆ ਕਹਿ ਫਕੀਰਾ ਅੱਲਾ ਹੀ ਅੱਲਾ ਜਿੱਤਣ ਨੂੰ ਸਾਰੀ ਦੁਨੀਆ ਫਿਰਦੀ ਹਾਰਨ ਨੂੰ ਤੂੰ ਕੱਲਾ ਕਿ ਕਹਿ ਫਕੀਰਾ ਅੱਲਾ ਹੀ ਅੱਲਾ ਕਿ ਜਿੱਤਣ ਨੂੰ ਸਾਰੀ ਦੁਨੀਆ ਫਿਰਦੀ ਹਾਰਨ ਤੂੰ ਕੱਲਾ ਭਾਵੇਂ ਟੀਮ ਹਾਰ ਗਈ ਉਧਰਲੇ ਬੰਨੇ ਦੁਨੀਆ ਦੇ ਮਹਾਨ ਜਿਹੜੇ ਖਿਡਾਰੀ ਪੁੱਜ ਗਏ ਤਲਵੰਡੀ ਭਾਈ ਦੇ ਵਿੱਚ ਹਰ ਜਿੱਤ ਹਾਰ ਪਰਮਾਤਮਾ ਦੀ ਦੇਣ ਹੈ ਉਧਰਲੇ ਬੰਨੇ ਕਬੱਡੀ ਬਘੇਲੇ ਦੇ ਨਾਅਰੇ ਦੀ ਪੈਂਦੀ ਹੋਈ ਕਿਤੇ ਡਗਰੂ ਦਾ ਪੁੱਤ ਬਣ ਖੇਡਿਆ ਲਓ ਜੰਟੀ ਨੌਜਵਾਨ ਫਤਿਹਗੜੀਆ ਖੇਡ ਮੈਦਾਨ ਦੇ ਵਿੱਚ ਦੇਖਦੇ ਵੀ ਨੌਜਵਾਨ ਗੱਭਰੂ ਪਰ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ ਆ ਨੌਜਵਾਨ ਪੁਆਇੰਟ ਬਘੇਲੇ ਦੀ ਟੀਮ ਦਾ ਲਾਭ ਸਿੰਘ ਜੀ ਬਰਾੜ ਸਾਹਿਬ ਆ ਬਰਾੜ ਜੀ ਤੁਸੀਂ ਦਿਓ ਪੈਸੇ ਨੂੰ ਲਾਭ ਸਿੰਘ ਜੀ ਬਰਾੜ ਸਾਹਿਬ ਨਾਅਰੇ ਦੇ ਲਈ 100 ਰੁਪਇਆ ਭੇਜਦੇ ਹੈ ਬੜੀ ਮਿਹਰਬਾਨੀ ਉਧਰਲੇ ਬੰਨੇ ਵੱਡੇ ਆਦਰ ਸਤਿਕਾਰ ਕਹਿੰਦੇ ਵੀ ਮੁੰਡਾ ਜਗਰਾਓਂ ਦੀ ਧਰਤੀ ਦਾ ਢੁੱਡ ਲੈ ਕੇ ਪੈ ਗਿਆ ਹੁਣ ਫਤਿਹਗੜੀ ਆ ਭੱਜ ਵੀ ਨੌਜਵਾਨਾਂ ਦੇਖਾਂਗੇ ਵੀ ਕੀ ਬਣਦਾ ਕੀ ਜੁੜਦਾ ਗੱਭਰੂ ਰਹਿੰਦਾ ਜਾਂ ਮੁੜਦਾ ਕਰਾਤੀ ਬੱਲੇ ਬੱਲੇ ਇੱਕ ਲੱਤ ਤਾਂ ਤੇ ਦੂਜੀ ਥੱਲੇ ਆ ਲੱਗਾ ਜੰਫਾ ਉਧਰਲੇ ਬੰਨੇ ਜਦੋਂ ਮੈਚ ਪੂਰਾ ਫਸਿਆ ਤੇ ਦਰਸ਼ਕ ਵੀਰੋ ਸਵਾਦ ਫੇਰ ਆਉਣਾ ਕਿਉਂਕਿ ਜਦੋਂ ਮੈਚ ਬੰਨ ਸੈਡ ਜਿਹਾ ਹੋ ਜਾਂਦਾ ਦਰਸ਼ਕ ਵੀਰ ਵੀ ਥੋੜਾ ਜਿਹਨਾਂ ਦਾ ਕਹਿੰਦੇ ਵੀ ਲਗਾਓ ਘੱਟ ਜਾਂਦਾ ਅਗਲਾ ਮੈਚ ਭੋਲੇਵਾਲ ਤੇ ਤਲਵੰਡੀ ਭਾਈ ਦੀਆਂ ਟੀਮਾਂ ਦੇ ਦਰਮਿਆਨ ਦਰਸ਼ਕ ਵੀਰ ਵੀ ਦੇਖਦੇ ਆ ਵੀ ਜਿਹੜੇ ਦੋ ਮੋਟਰਸਾਈਕਲ ਖੜੇ ਆ ਅੱਜ ਕਿਸ ਦੀ ਕਹਿੰਦੇ ਵੀ ਤਕਦੀਰ ਨੇ ਖੇਡਣਾ ਖੇਡ ਉਧਰਲੇ ਬੰਨੇ ਨੌਜਵਾਨ ਦੀ ਪੱਟੀ ਹੋਈ ਖੁੱਚ ਇੱਕ ਬੰਨੇ ਸੁਖੀ ਨਾਲ ਮੇਰੇ ਗੁਰਵਿੰਦਰ ਕਹਿੰਦੇ ਵੀ ਬਘੇਲੇ ਵਾਲੇ ਪਿੰਡ ਦੀ ਧਰਤੀ ਦਾ ਉੜਦੀ ਮਾਂ ਮਿੱਟੀ ਦੀ ਧੂੜ ਉਧਰਲੇ ਬੰਨੇ ਮੁੰਡਾ ਘੜੇਵਾਲ ਪਾਈ ਬੈਠਾ ਦੇਖਾਂਗੇ ਵੀ ਖੇਡ ਮੈਦਾਨ ਵਿੱਚ ਹੁਣ ਸਮਾਂ ਆਪਣੀ ਚਾਲੇ ਚੱਲਣਾ ਗੁਰਵਿੰਦਰ ਸਿਆ ਦੇਖ ਵੀ ਨੌਜਵਾਨਾਂ ਪੱਟ ਨੂੰ ਵੱਜੀ ਹੋਈ ਆ ਸਮਾਂ ਜਿਹੜਾ ਬੀਤਿਆ ਕਿ ਬਿਨ ਖੰਭਾ ਤੋਂ ਪੰਨਾ 100 ਰੁਪਇਆ ਬਘੇਲਿਆਂ ਦੇ ਨਾਲ ਨੂੰ ਬਾਬਾ ਜੋਰਾ ਸਿੰਘ ਜੀ ਵੱਲੋਂ ਬਾਬਾ ਜੋਰਾ ਸਿੰਘ ਜੀ ਮਾਨ ਭੇਜਦੇ ਆ ਕਿਹੜੀ ਟੀਮ ਜਿੱਤ ਗਈ ਵੀਰ ਦੀ ਪੁਆਇੰਟ ਦੱਸ ਦਿਓ ਕਿੰਨੇ ਕਿੰਨੇ ਆ ਇਧਰਲੇ ਬੰਨੇ ਆ ਜਾਓ ਮੇਰੇ ਵੱਲੀ ਕਿਉਂਕਿ ਨੈਟ ਤੇ ਬੈਠੇ ਡਾਕਟਰ ਸਾਹਿਬ ਕੋਲ ਹੈਗਾ ਮੈਂ ਇੱਥੇ ਮਤਲਬ ਬੇਨਤੀ ਆ ਉਹ ਫਲੋਰ ਦੇ ਪੈਰ ਤੇ ਸੱਟ ਥੋੜੀ ਸੱਟ ਲੱਗੀ ਆ ਉਹ ਆ ਕੇ ਪੱਟੀ ਕਰ ਦੇ ਉਹ ਸੱਤ ਲਿਆ ਯਾਰ ਉੱਥੇ ਡਾਕਟਰ ਨੂੰ ਬੁਲਾ ਲਿਓ ਯਾਰ ਨੋਟ ਕਰ ਲਓ ਵੀ ਵੀਹ ਜਿਹੜੇ ਪੁਆਇੰਟ ਹੈ ਬਘੇਲੇ ਦੀ ਟੀਮ ਦੇ ਹੈ ਸਾਢੇ ਕੁ ਸੱਤ ਜਿਹੜੇ ਪੁਆਇੰਟ ਹੈ ਉਹ ਫਤਿਹਗੜ੍ਹ ਸਾਹਿਬ ਦੀ ਟੀਮ ਦੇ ਹੈ ਆਓ ਜੀ ਬੋੜੇ ਵਾਲਾ ਤੇ ਤਲਵੰਡੀ ਭਾਈ ਜਲਦੀ ਨਾ ਜੋ ਜੀ ਦੋਵੇਂ ਟੀਮਾਂ ਉਧਰਲੇ ਬੰਨੇ ਧਰਮ ਕੋਟੀਆ ਲੱਖਾ ਨਾਰੇ ਸਾਡੇ ਕੋਲ 200 ਰੁਪਇਆ ਫੜਾ ਦੇ ਸਟੇਜ ਤੇ ਪੈਸੇ ਲੈ ਲਓ ਮੇਰੇ ਵੀਰ ਜਲਦੀ ਆਓ ਜੀ ਦੋਵੇਂ ਟੀਮਾਂ ਉਧਰਲੇ ਬੰਨੇ ਬਿੱਲਾ ਗਗੜੇ ਪਿੰਡ ਦੀ ਧਰਤੀ ਦਾ ਇੱਕ ਬੰਨੇ ਮੈਂ ਦੇਖਦਾ ਵੀ ਗੋਲੂ ਗਗੜੇ ਪਿੰਡ ਵਾਲਾ ਮਹੀਆਂ ਵਾਲੇ ਦੇ ਕਬੱਡੀ ਕੱਪ ਦਾ ਉੱਤਮ ਧਾਵੀ ਡਿਕਲੇਅਰ ਕੀਤਾ ਗਿਆ ਆ ਨੌਜਵਾਨ ਸਾਡੇ ਦਰਮਿਆਨ ਪੁੱਜਿਆ ਤੇ ਨਾਲ ਧਰਮ ਕੋਟੀਆਂ ਲੱਖਾਂ ਇਸ ਸਾਲ ਤੋਂ ਪਿਛਲੇ ਸਾਲ ਦਾ ਬੈਟਰੇਟਰ ਮਹੀਆਂ ਵਾਲੇ ਦੇ ਕਬੱਡੀ ਕੱਪ ਦਾ ਇਹਨੂੰ ਵੀ ਸਪਲੈਂਡਰ ਮੋਟਰਸਾਈਕਲ ਦਿੱਤਾ ਗਿਆ ਸੀ ਅੱਜ ਉਹ ਦੋ ਖਿਡਾਰੀ ਦੋ ਜਿਹੜੇ ਕੱਪ ਜਿੱਤਣ ਵਾਲੇ ਪੁੱਜੇ ਹੈ ਉਧਰਲੇ ਬੰਨੇ ਕਹਿੰਦੇ ਵੀ
ਮੰਗੀ ਸ਼ਾਹ ਕੋਟੀਆ ਜੇ ਸਾਲ ਕਹਿੰਦੇ ਵੀ ਲੱਖਾ ਧਰਮ ਕੋਟੀਆ ਉਸ ਕਬੱਡੀ ਕੱਪ ਦਾ ਉਹ ਮੁਤਾਬਿਕ ਡਿਕਲੇਅਰ ਕੀਤਾ ਗਿਆ ਉੱਥੇ ਕਹਿੰਦੇ ਵੀ ਬਗੀ ਸ਼ਾਹ ਮੰਗੀ ਸ਼ਾਹ ਕੋਟੀਆ ਵੀ ਉਸ ਕਬੱਡੀ ਕੱਪ ਦਾ ਸੁੱਖਾ ਵਕੀਲਾਂ ਦਾ ਸਾਂਝੇ ਤੌਰ ਤੇ ਐਲਾਨੇ ਗਏ ਬੈਸਟ ਰੇਟ ਵਾਲੀ ਯਾਫੀ ਔਰ ਮੁਕਾਬਲਾ ਆਪਾਂ ਖੇਡ ਮੈਦਾਨ ਵਿੱਚ ਕਰਾਂਗੇ ਦੋ ਟੀਮਾਂ ਦੇ ਦਰਮਿਆਨ ਚੋਲਾ ਸਾਹਿਬ ਤੇ ਲਖਣ ਕੇ ਬੰਦਾ ਇਹ ਜਿਹੜੀਆਂ ਟੀਮਾਂ ਤੀਸਰੇ ਮੈਚ ਦੀਆਂ ਤਿਆਰ ਬਰ ਤਿਆਰ ਹੋ ਜਾਣ ਚੌਥਾ ਮੈਚ ਜਿਹੜਾ ਖੇਡਿਆ ਜਾਣਾ ਮੈਂ ਟੀਮਾਂ ਨੂੰ ਬੇਨਤੀ ਕਰਾਂਗਾ ਵੀ ਫਕਰ ਝੰਡਾ ਤੇ ਨਿਹਰਾਂ ਵਾਲਾ ਜੀ ਫਕਰ ਝੰਡਾ ਵਰਸੇ ਨਿਹਰਾਂ ਵਾਲਾ ਫਕਰ ਝੰਡਾ ਮੈਂ ਨੀ ਕਰ ਲੋ ਪਿੱਛੇ ਲੈ ਜਾ ਕਰ ਦੇ ਕਰ ਦੇ ਇਹ ਨਾ ਬੋਲੋ ਕਰ ਹਰਬੰਸ ਜੀ ਇਹਦਾ ਯਾਰ ਸਮਾਂ ਘਟਾ ਦਿਓ ਰੈਫਰੀ ਕਹਿੰਦੇ ਵੀ ਮੁੰਡੇ ਦਾ ਸੱਤਰ ਵਾਲੇ ਅੱਗੇ ਖੜੇ ਆ ਆ ਇਹਦਾ ਥੋੜਾ ਟਾਈਮ ਕਰਨਾ ਕਰੀਆਂ ਜਿਹੜੀਆਂ ਟੀਮਾਂ ਟੱਪ ਪੁੱਜੀਆਂ ਇਹਨਾਂ ਨੂੰ ਆਪਾਂ ਵੱਧ ਸਮਾਂ ਦੇਵਾਂਗੇ ਆ ਜਦੋਂ ਟੀਮਾਂ ਦੇਖ ਲਿਆ ਕਰੋ ਵੀ ਨਾਰਮਲ ਹੈ ਜਦੋਂ ਬਰੋਕ ਦੀਆਂ ਨਹੀਂ ਗੱਪ ਸਟੋਕ ਹੈ ਜੀ 200 ਰੁਪਏ ਗੱਪੋ ਦਾ ਦੂਜੇ ਦਾ ਆਪਣੇ ਕੋਲ ਨੀ ਆਏ ਗਏ ਹੈਲੋ ਹੈਲੋ ਮੁਕਾਬਲਾ ਕਬੱਡੀ ਦਾ ਅਗਲਾ ਬਹੁਤ ਤਕੜਾ ਹੋਣਾ ਚੋਲਾ ਸਾਹਿਬ ਤਲਵੰਡੀ ਭਾਈ ਦੀ ਟੀਮ ਸਟੇਜ ਵਾਲੀ ਸਾਈਡ ਹੈ ਦੂਸਰੇ ਬੰਦੇ ਬੋੜੇ ਵਾਲਿਓ ਬੋੜੇ ਵਾਲਿਓ ਨਿੱਕਾ ਟੂਰਨਾਮੈਂਟ ਖੇਡ ਲਿਆ ਕਰੋ ਕਿਉਂਕਿ ਵੱਡਾ ਟੂਰਨਾਮੈਂਟ ਇੱਥੇ ਜਾਣ ਲੱਗਣੀ ਹੈ ਮਿਹਰਬਾਨੀ ਹੈ ਤੁਹਾਡੀ ਤੁਹਾਡਾ ਹੌਸਲਾ ਬਹੁਤ ਤਕੜਾ ਹਰ ਕਹਿੰਦੇ ਵੀ ਜਿਹੜੀਆਂ ਟੀਮਾਂ ਪੁੱਜਦੀਆਂ ਅੱਡੀ ਚੋਟੀ ਦਾ ਜ਼ੋਰ ਲੱਗਦਾ ਕਬੱਡੀ ਖੇਡ ਮੈਦਾਨ ਦੇ ਵਿੱਚ ਦੇਖਦੇ ਹੈ ਵੀ ਬਜਰੀ ਕਬੱਡੀ ਦੇ ਖਿਡਾਰੀ ਹੈ ਚੋਲਾ ਸਾਹਿਬ ਲਖਣ ਕੇ ਵੱਡੇ ਆਓ ਜੀ ਜਲਦੀ ਨਾਲ ਵੇਟ ਕਰੋ ਬੂਟਾ ਜੀ ਆਹ 200 ਰੁਪਇਆ ਗਿਆ ਇੱਧਰ ਜਾਫੀ ਦਾ ਸੀ ਯਾਰ ਇੱਧਰ ਕੋਈ ਪਤਾ ਨੀ ਕਿਹਦੇ ਕੋਲੇ ਆ ਗਿਆ ਇਹ ਕੌਂਕੇ ਵਾਲੇ ਮੋਟੇ ਦਾ ਜੀ ਹਾਂਜੀ ਕੌਂਕੇ ਵਾਲੇ ਮੋਟੇ ਦਾ ਮੈਨੂੰ ਲੱਗਦਾ ਪੈਸੇ ਉੱਪਰ ਹੈ ਕੁਝ ਨਾਰੇ ਦੇ ਪੈਸੇ ਹੈ ਉਹਦਾ ਉੱਤੋਂ ਅਸੀਂ ਦੇ ਕੇ 200 ਰੁਪਇਆ ਨਾਰੇ ਦਾ ਦੱਸ ਦਿੰਦੇ ਹਾਂ ਬਾਈ ਮੈਂ ਇਸੇ ਗੱਲੋਂ ਨੀ ਫੜਦਾ ਹੁਣ ਮੈਨੂੰ ਇਹ ਗੱਲ ਦਾ ਨੀ ਪਤਾ ਬਹੁਤ ਲੱਗ ਪੈਂਦਾ ਜੀ ਇੱਧਰ ਜਿਹੜਾ ਕੋਈ ਬੁਲਾ ਜਿਹੜਾ ਬੁਲਾਊਗਾ ਪੈਸੇ ਤੇ ਸਟੇਜ ਤੇ ਬਚਾਓ ਇੱਧਰ ਬਾਹਰ ਦਾ ਬਚਾਓ ਬੁਲਾਓ ਨਾ ਕਿਸੇ ਆਖੇ ਰੁਪਈਆ 100 ਹੁੰਦਾ ਮੁੜ ਕੇ ਹਜ਼ਾਰਾਂ ਦਾ ਕੰਮ ਕਰ ਦਿੰਦੇ ਆ ਖਿਡਾਰੀ ਭਰਾ ਜੀ ਮੈਂ ਪਹਿਲਾਂ ਬੇਨਤੀ ਕੀਤੀ ਵੀ ਮੈਨੂੰ ਨੀ ਪੈਸੇ ਫੜਾਉਣੇ ਸਟੇਜ ਵਾਲਿਆਂ ਨੇ ਪੈਸੇ ਫੜਾਉਣੇ ਆ ਤੁਸੀਂ ਕੋਈ ਵੀ ਵੀਰ ਮੈਂ ਮੇਰਾ ਕੰਮ ਆ ਮੈਂ ਨਾ ਜ਼ਰੂਰ ਬੋਲੂੰਗਾ ਪਰ ਵੀਰ ਜੀ ਮੈਨੂੰ ਪੈਸੇ ਨੀ ਫੜਾਉਣੇ ਹੱਥ ਬੰਨ ਕੇ ਬੇਨਤੀ ਹੈ ਜੀ ਜਾਂ ਬੋਲਦਿਆਂ ਨਾ ਪੈਸੇ ਕੋਲ ਦੇਣ ਲੱਗਿਆ ਕਈ ਪੈਸੇ ਕੋਲੋਂ ਬੰਦਾ ਘਰ ਆ ਕੇ ਦੇਣੇ ਆ ਨਹੀਂ ਪੈਸੇ ਬੋਲਣੇ ਨਹੀਂ ਦੇਣੇ ਆ ਬਈ ਤਲਵੰਡੀ ਭਾਈ ਦੇ ਜਾਫੀ ਜਿੰਨੇ ਵੀ ਰੇਡਰ ਹਾਂ ਜਾਫੀ ਜਿੰਨੇ ਜੱਫੇ ਲਾਉਣਗੇ ਚਰਨ ਕਨੇਡਾ ਜੀ ਵੱਲੋਂ 100 ਰੁਪਇਆ ਹਰੇਕ ਜੱਫੇ ਦੇ ਦਿੱਤਾ ਜਾਊਗਾ ਡਾਕਟਰ ਸਾਹਿਬ ਸਾਹਮਣੇ ਜਾ ਰਹੇ ਬਹੁਤ ਬਹੁਤ ਧੰਨਵਾਦ ਚੋਲਾ ਸਾਹਿਬ ਦੀ ਟੀਮ ਉਧਰਲੇ ਬੰਨੇ ਕਬੱਡੀ ਦਾ ਬਹੁਤ ਤਕੜਾ ਖਿਡਾਰੀ ਜਿਵੇਂ ਪਿਤਾ ਨੇ ਆਹ ਦਰਜੇ ਦੀ ਕਬੱਡੀ ਖੇਡੀ ਹੈ ਆਹ ਵੀ ਨੌਜਵਾਨ ਕਹਿੰਦੇ ਵੀ ਸਿਰੇ ਦੀ ਵਿਆਪ ਹੈ ਆਹ ਵੀ ਨੌਜਵਾਨ ਸੀ ਸੁਪਨਾ ਲਾਲ ਸਿੰਘ ਬਾਪ ਦਾ ਕਿ ਪੁੱਤ ਮੇਰਾ ਮੇਰੇ ਵਾਂਗੂ ਬਣ ਜਾਵੇ ਸਿਰਾ ਜਾਪਦਾ 100 ਰੁਪਇਆ
ਪਰ ਇਹ ਵੀ ਨਾਜਵਨ ਕਹਿੰਦੇ ਵੀ ਸਿਰਾ ਬਣ ਗਿਆ ਜਾਪਦਾ। ਉਸਲੇ ਬੰਨੇ ਕਬੱਡੀ ਗੋਲੂ ਦੀ ਇਹ ਵੀ ਨਾਜਵਨ ਪਿਛਲੇ ਗਰਮੀਆਂ ਦੇ ਸੀਜ਼ਨ ਦਾ ਕਹਿੰਦੇ ਵੀ ਉਹ ਘੁਟਾ ਵੀ ਐਲਾਨਿਆ ਗਿਆ। ਬੜੇ ਟੂਰਨਾਮੈਂਟ ਜਿੱਤੇ ਇਸ ਟੀਮ ਨੇ। ਗਗਰੇ ਪਿੰਡ ਦੀ ਟੀਮ ਜਸਵੰਤ ਫੌਜੀ ਦਾ ਪੁੱਤਰ ਕਹਿੰਦੇ ਵੀ ਕਬੱਡੀ ਪਾਸਾਂ ਦੇ ਵੱਲ ਪਰਤਿਆ। ਚੱਲ ਵੀ ਬੋੜੇ ਵਾਲੇ ਪਿੰਡ ਦਾ ਨੌਜਵਾਨ ਅਗਲੀ ਕਬੱਡੀ ਰਾਮਾ ਜਿਹੜਾ ਲਾਲੇ ਤਲਵੰਡੀ ਦਾ ਲਾਈਵ ਹੈ ਉਹਨੂੰ ਬਾਬਾ ਜੋਰਾ ਸਿੰਘ ਜੀ ਵੱਲੋਂ 100 ਰੁਪਇਆ ਇਨਾਮ ਦਿੱਤਾ ਜਾਂਦਾ। ਚੋਲਾ ਸਾਹਿਬ ਤੇ ਲਖਣ ਕੇ ਪਡਾਲ ਦੀ ਜਲਦੀ ਨਾਲ ਚੋਲਾ ਸਾਹਿਬ ਤੇ ਲਖਣ ਕੇ ਪਡੇ। ਹਾਂਜੀ ਚੋਲਾ ਸਾਹਿਬ ਤੇ ਲਖਣ ਕੇ ਪਡੇ ਜਿੱਥੇ ਆਵਾਜ਼ ਸੁਣਦੇ ਆ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਪਹੁੰਚ ਜਾਣ। ਇਹ ਜਿਹੜਾ ਮੈਚ ਚੱਲ ਰਿਹਾ ਇੱਕ ਤਰਫਾ ਮੈਚ ਹੈ। ਹੈਲੋ ਉਹਨਾਂ ਨੂੰ ਬੇਨਤੀ ਹੈ ਚੋਲਾ ਸਾਹਿਬ ਤੇ ਲਖਣ ਕੇ ਪਡੇ ਇੱਕ ਮਿੰਟ ਦੇ ਫੈਸਲੇ ਵਿੱਚ ਗਰਾਊਂਡ 'ਚ ਆ ਜਾਣ ਕਿਉਂਕਿ ਉਹਨਾਂ ਦਾ ਮੈਚ ਵੇਖਣ ਦੀ ਲੋਕ ਲਾਭ ਨੂੰ ਹੈ। ਲਹਾਮ ਤੇ ਜੋਗੇ ਵਾਲਾ ਪਿੰਡ ਜੀ ਇਹ ਚੋਲਾ ਸਾਹਿਬ ਦੇ ਲਖਣ ਕੇ ਪੜਿਆਂ ਤੋਂ ਬਾਅਦ ਵਿੱਚ ਮੈਚ ਹੋਣਾ ਲੋਹਾਮ ਵਰਸ ਜੋਗੇ ਵਾਲਾ। ਟੀਮਾਂ ਤਿਆਰੀ ਕਰ ਗਰਾਊਂਡ ਦੇ ਵਿੱਚ ਪੁੱਜੀਆਂ ਮੈਚ ਸਮਾਪਤੀ ਵਾਲਾ ਜੀ। ਇਸ ਮੈਚ ਦੀ ਜੇਤੂ ਟੀਮ ਬਾਬਾ ਹਰੀਦਾਸ ਕਬੱਡੀ ਕਲੱਬ ਤਲਵੰਡੀ ਭਾਈ। ਨੋਟ ਕਰ ਲਓ ਜੀ ਆਓ ਜੀ ਚੋਲਾ ਸਾਹਿਬ। ਚੋਲਾ ਸਾਹਿਬ ਤੇ ਲਖਣ ਕੇ ਪੱਡੇ ਜੀ ਚੋਲਾ ਸਾਹਿਬ ਦੀ ਟੀਮ ਜਲਦੀ ਦਾ ਗਰਾਊਂਡ ਦੇ ਵਿੱਚ ਆ ਜਾਵੇ। ਚੋਲਾ ਸਾਹਿਬ ਤੇ ਲਖਣ ਕੇ ਪੱਡੇ ਜੋਗੇ ਵਾਲ ਤੇ ਲਹਾਮ ਜੀ। ਇਸ ਤੋਂ ਅਗਲਾ ਮੈਚ ਜਲਦੀ ਨਾਲ ਜਿਹੜੀਆਂ ਟੀਮਾਂ ਖੇਡ ਮੈਦਾਨ ਦੇ ਵਿੱਚ ਪੁੱਜਣ ਜੀ ਚੋਲਾ ਸਾਹਿਬ ਦੀ ਟੀਮ ਜੀ ਲਖਣ ਕੇ ਪੱਡੇ। ਇੱਕ ਮਿੰਟ ਦਾ ਸਮਾਂ ਜੀ ਦੋ ਟੀਮਾਂ ਨੂੰ। ਚਰਨ ਸਿੰਘ ਕਨੇਡਾ ਤਲਵੰਡੀ ਭਾਈ ਵੱਲੋਂ 500 ਰੁਪਇਆ ਟੂਰਨਾਮੈਂਟ ਕਮੇਟੀ ਦੀ ਮੈਚ ਕੀਤੀ ਜਾਂਦੀ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਤਲਵੰਡੀ ਭਾਈ ਦੇ ਜਾਤੀਆਂ ਨੂੰ ਜਿਹੜੇ ਉਹਨਾਂ ਨੇ ਪੈਸੇ ਦਿੱਤੇ ਸੀ ਉਹ ਆ ਕੇ ਆਪਣੇ ਸਟੇਜ ਤੋਂ ਲੈ ਜਾਣ ਜਾਤੀ ਤਲਵੰਡੀ ਭਾਈ ਵਾਲੇ। ਚੋਲਾ ਸਾਹਿਬ ਦੀ ਟੀਮ ਨੂੰ ਲਾਸਟ ਬੇਨਤੀ ਹੈ ਜੀ ਚੋਲਾ ਸਾਹਿਬ। ਹਾਂਜੀ ਲੱਖਣ ਕੇ ਪੱਡਾ ਚੋਲਾ ਸਾਹਿਬ ਦੋਨੇ ਟੀਮਾਂ ਨੂੰ ਬੇਨਤੀ ਹੈ ਵੀ ਗਰਾਊਂਡ 'ਚ ਪਹੁੰਚ ਜਾਣਾ। ਗਰਾਊਂਡ ਖਾਲੀ ਹੋ ਚੁੱਕਾ ਬਿਲਕੁਲ। ਲੱਖਣ ਕੇ ਪੱਡਾ ਤੇ ਚੋਲਾ ਸਾਹਿਬ ਦੋਨੇ ਦੁਨੀਆਂ ਦੀਆਂ ਮਹਾਨ ਟੀਮਾਂ ਇਹਨਾਂ ਨੂੰ ਬੇਨਤੀ ਹੈ ਵੀ ਲੋਕ ਉਹਨਾਂ ਦਾ ਮੈਚ ਦੇਖਣ ਲਈ ਕਾਬਲੇ ਆ ਜਲਦ ਤੋਂ ਜਲਦ ਗਰਾਊਂਡ 'ਚ ਪਹੁੰਚਣ। ਚੋਲਾ ਸਾਹਿਬ ਦੀ ਜਿਹੜੀ ਟੀਮ ਗਰਾਊਂਡ ਦੇ ਵਿੱਚ ਵੱਧ ਰਹੀ ਹੈ ਔਰ ਲਖਣ ਕੇ ਪੱਡੇ ਪੁੱਜ ਲਓ ਜੀ ਲੋਹਾਮ ਤੇ ਜੋਗੇ ਵਾਲਾ ਪਿੰਡ ਦੀ ਟੀਮਾਂ ਜਿਹੜੀਆਂ ਅਗਲੇ ਮੈਚ ਲਈ ਤਿਆਰ ਵਾਰ ਤਿਆਰ ਰਹਿਣ। ਪਹਿਲੀ ਨਮਸਕਾਰ ਕਹਿੰਦੇ ਵੀ ਚੋਲਾ ਸਾਹਿਬ ਦੇ ਜੱਸੇ ਨੇ ਕੀਤੀ ਹੈ ਖੇਡ ਮੈਦਾਨ ਦੇ ਵਿੱਚ। ਲਖਣ ਕੇ ਪੱਡੇ ਪੁੱਜ ਲਓ ਜੀ ਲੋਹਾਮ ਤੇ ਜੋਗੇ ਵਾਲੇ ਦੀਆਂ ਟੀਮਾਂ ਅਗਲੇ ਮੈਚ ਲਈ ਤਿਆਰੀ ਕਰ ਗਰਾਊਂਡ ਦੇ ਵੱਲ ਆ ਜਾਣ। ਸਾਰੀਆਂ ਟੀਮਾਂ ਚੱਲਦੇ ਮੈਚ ਵਿੱਚ ਪੁੱਜ ਜਾਣੀਆਂ ਚਾਹੀਦੀਆਂ। ਲੋਹਾਮ ਵਰਸ ਜੋਗੇ ਵਾਲਾ ਜਲਦੀ ਨਾਲ ਪੁੱਜਣ ਦੀ ਟੀਮਾਂ। ਕਾਕਾ ਚੋਲਾ ਸਾਹਿਬ ਦੀ ਧਰਤੀ ਲਖਣ ਕੇ ਪੱਡਿਆਂ ਦਾ ਕੋਈ ਵੀ ਖਿਡਾਰੀ ਜਲਦੀ ਨਾਲ ਰਿਪੋਰਟ ਕਰੇ ਜੀ ਲਖਣ ਕੇ ਪੱਡੇ। ਚੋਲਾ ਸਾਹਿਬ ਪੁੱਜ ਗਿਆ ਤੇ ਇੱਕ ਮਿੰਟ ਦਾ ਸਮਾਂ ਅਸੀਂ ਲਖਣ ਕੇ ਪੱਡਿਆਂ ਨੂੰ ਦੇਵਾਂਗੇ। ਟੀਮਾਂ ਗਰਾਊਂਡ ਦੇ ਵਿੱਚ ਪੁੱਜਣ ਜੀ ਲਖਣ ਕੇ ਪੱਡੇ ਔਰ ਜੋਗੇ ਵਾਲਾ ਤੇ ਲਹਾਮ ਜੀ ਫਤਰ ਝੰਡਾ ਤੇ ਨਿਹੜਾਂ ਵਾਲਾ ਬੇਨਤੀ ਕਰਦੇ ਆ ਨਾਲ ਸੁਰ ਸਿੰਘ ਤੇ ਵਕੀਲਾਂ ਵਾਲਾ ਜੀ। ਉਸ ਤੋਂ ਬਾਅਦ ਮਾਲਾ ਦੇ ਲੰਬੇ
ਜਲਾਲ ਤੇ ਚੌਂਦੇ ਦਾ ਸੱਤਵਾਂ ਮੈਚ, ਵਕੀਲਾਂ ਵਾਲੇ ਤੇ ਸੁਰਸਿੰਘ ਦਾ ਅੱਠਵਾਂ ਮੈਚ, ਛੇਵਾਂ ਮੈਚ ਲੰਡੇ ਤੇ ਮਾਲੇ ਦਾ ਜੀ। ਇਹ ਜਿਹੜੀਆਂ ਟੀਮਾਂ ਨੋਟ ਕਰ ਲੈਣ, ਜਲਦੀ ਨਾਲ ਖਿਡਾਰੀ ਚੋਹਲਾ ਸਾਹਿਬ ਦੇ ਗਰਾਊਂਡ ਵਿੱਚ ਆਉਣ ਜੀ। ਔਰ ਨਾਲ ਮੈਂ ਬੇਨਤੀ ਕਰਦਾ ਵੀ ਗੱਭਰੂ ਜਿਵੇਂ ਜਿਵੇਂ ਟੀਮਾਂ ਸਾਡੇ ਦਰਮਿਆਨ ਪੁੱਜਦੀਆਂ, ਉਧਰਲੇ ਬੰਨੇ ਜਿਸ ਨੌਜਵਾਨ ਨੇ ਕਹਿੰਦੇ ਵੀ ਪਾਕਿਸਤਾਨ ਦੀ ਧਰਤੀ ਤੇ ਕਬੱਡੀ ਦੇ ਮੈਚ ਖੇਡੇ, ਲਾਡੀ ਬਜੋਲੇਪੁਰ ਦੀ ਧਰਤੀ ਦਾ ਮੀਰੀ ਪੀਰੀ ਕਬੱਡੀ ਕਲੱਬ ਕਪੂਰਥਲੇ ਦਾ ਉੱਤਮ ਖਿਡਾਰੀ ਹੈ, ਉਹ ਵੀ ਵੱਧ ਰਿਹਾ ਹੈ ਖੇਡ ਮੈਦਾਨ ਦੇ ਵੱਲ, ਕਬੱਡੀ ਦੇ ਸੁਪਰ ਸਟਾਰ ਖਿਡਾਰੀ ਲਖਣ ਕੇ ਪੱਡੇ ਤੇ ਮੈਚ ਜਿਹੜਾ ਹੋਵੇਗਾ ਚੋਹਲਾ ਸਾਹਿਬ ਦੀ ਟੀਮ ਦੇ ਦਰਮਿਆਨ, ਦੋਵੇਂ ਜਿਹੜੀਆਂ ਟੀਮਾਂ ਦੇ ਖਿਡਾਰੀ ਉਧਰਲੇ ਬੰਨੇ ਆਓ ਦੂਰੋਂ ਦੂਰੋਂ ਨਜ਼ਰ ਹੀ ਪੈਂਦਾ, ਕਹਿੰਦੇ ਵੀ ਚੋਹਲਾ ਸਾਹਿਬ ਦੀ ਧਰਤੀ ਦਾ ਸੁਖਮਣ ਨਾਲ ਅਰਸ਼ ਨਾਲ ਕਹਿੰਦੇ ਵੀ ਮੱਖਣ ਚੰਬੇ ਵਾਲਾ ਤੇ ਨਾਲ ਕਹਿੰਦੇ ਵੀ ਨਾਜਵਨ ਮੱਖਣ ਮੱਖੀ ਤੇ ਰੇਸ਼ਮ ਚੰਬਾ ਤੇ ਨਾਲ ਕਹਿੰਦੇ ਵੀ ਜਿਸ ਖਿਡਾਰੀ ਨੇ ਸ਼ਾਰਜਾ ਕਬੱਡੀ ਕੱਪ ਦੇ ਉੱਪਰ ਧੁੰਮਾਂ ਪਾਈਆਂ ਸੱਤਾ ਬੜਿੰਗ ਪਿੰਡ ਵਾਲਾ ਉਹ ਵੀ ਵਿਸ਼ੇ ਤੌਰ ਤੇ ਪੁੱਜ ਗਿਆ। ਦਰਸ਼ਕ ਵੀਰਾਂ ਨੂੰ ਬੇਨਤੀ ਹੈ ਵੀ ਇਹਨਾਂ ਸਟਾਰਾਂ ਦਾ ਤਾੜੀਆਂ ਮਾਰ ਕੇ ਸਵਾਗਤ ਕਰਨ। ਦੁਨੀਆਂ ਦੇ ਮਹਾਨ ਪਲੇਅਰ ਗਰਾਊਂਡ ਦੇ ਵਿੱਚ ਪਹੁੰਚ ਰਹੇ ਹੈ। ਉਧਰਲੇ ਬੰਨੇ ਕਬੱਡੀ ਦਾ ਸੁਪਰ ਸਟਾਰ ਖਿਡਾਰੀ ਮੇਰੇ ਵੀਰੋ ਅਮਨ ਪੱਪੜ ਵੀ ਵਿਸ਼ੇ ਤੌਰ ਤੇ ਪੁੱਜਿਆ ਹੋਇਆ ਸਾਡੇ ਦਰਮਿਆਨ, ਕਬੱਡੀ ਦਾ ਬਹੁਤ ਤਕੜਾ ਖਿਡਾਰੀ। ਆਪਾਂ ਜਦੋਂ ਗਰਾਊਂਡ ਦੇ ਵਿੱਚ ਵੀਰ ਪੁੱਜਣਗੇ ਤੇ ਨਜ਼ਾਰੇ ਬਹੁਤ ਤਕੜੇ ਕਬੱਡੀ ਦੇ ਮੈਚਾਂ ਦੇ, ਅਮਨ ਪੱਪੜ ਲਾਡੀ ਬਜੋਲੇ ਦਾ ਆਪਾਂ ਖੇਡ ਮੈਦਾਨ ਵਿੱਚ ਕਬੱਡੀ ਦਾ ਬਹੁਤ ਹੀ ਤਕੜਾ ਮੈਚ। ਅਮਨ ਇੱਕ ਵਾਰੀ ਹੱਥ ਤਾਂ ਚੁੱਕਦੇ ਨੌਜਵਾਨਾਂ ਗੱਭਰੂਆਂ ਤਾੜੀਆਂ ਮਾਰਦੇ ਸੁਨਾਜਵਾਨ ਖਿਡਾਰੀ ਲਈ। ਉਧਰਲੇ ਬੰਨੇ ਚੋਹਲਾ ਸਾਹਿਬ ਦਾ ਸੁਖਮਣ ਕਿੱਥੇ ਹੈ ਨੌਜਵਾਨਾਂ, ਉਸ ਵੀਰ ਦੇ ਵੀ ਆਪਾਂ ਦਰਸ਼ਨ ਦਾਰੇ ਕਰਾਵਾਂਗੇ। ਖੇਡ ਮੈਦਾਨ ਵਿੱਚ ਪੁੱਜੇ ਹੋਏ ਮਾਨ ਦੇ ਜੋ ਖਿਡਾਰੀ ਆਪਾਂ ਧੰਨਵਾਦ ਕਰਦੇ ਹਾਂ ਵੀਰਾਂ ਦਾ। ਲਓ ਜ਼ੋਰਦਾਰ ਤਾੜੀ ਮਾਰ ਦਿਓ ਦਰਸ਼ ਵੀਰੋ ਚੋਹਲਾ ਸਾਹਿਬ ਦੀ ਧਰਤੀ ਦੇ ਸੁਖਮਣ ਲਈ। ਆਏ ਨੌਜਵਾਨ ਗੱਭਰੂ ਕਿ ਦੁਨੀਆਂ ਦਾ ਸੁਖਦ ਸਟਾਰ ਮਿੱਤਰੋ, ਛੇਤੀ ਖਾਂਦਾ ਨੀ ਕਿਸੇ ਕੋਲ ਹਾਰ ਮਿੱਤਰੋ, ਦੱਸੂਗਾ ਜ਼ਰੂਰ ਫਿਰ ਰੱਖਦਾ ਨੀ ਓਲਾ, ਨਾਮ ਹੈ ਸੁਖਮਣ ਤੇ ਪਿੰਡ ਜੀ ਦਾ ਚੋਹਲਾ। ਜ਼ੋਰਦਾਰ ਤਾੜੀ ਮਾਰ ਦਿਓ ਦਰਸ਼ਕ ਵੀਰੋ ਦੋ ਟੀਮਾਂ ਲਈ। ਕਬੱਡੀ ਦਾ ਬਹੁਤ ਤਕੜਾ ਮੈਚ, ਉਧਰਲੇ ਬੰਨੇ ਲੱਖਣ ਕੇ ਪੰਨਿਆਂ ਦਾ ਮੰਗਾ, ਲਾਡੀ ਬਜੋਲੇ ਵਾਲੇ ਹੱਥ ਚੁੱਕਦੇ ਨੌਜਵਾਨਾਂ ਤਾਂ ਜੋਗੇ ਵਾਲੀਏ ਗਗਨ ਤੇ ਕਹਿੰਦੇ ਵੀ ਲਾਡੀ ਬਜੋਲੇ ਦੇ ਜਿੱਤੇ ਹੋਏ ਮੋਟਰਸਾਈਕਲ, ਕਹਿੰਦੇ ਵੀ ਅਟਾਰੀ ਬਾਰਡਰ ਤੇ ਖੜੇ ਹੈ ਜਿਹਦੀ ਕਾਗਜ ਕਾਰਵਾਈ ਹੁੰਦੀ ਹੈ, ਲਾਡੀ ਹੱਥ ਤਾਂ ਚੁੱਕਦੇ ਨੌਜਵਾਨਾਂ, ਕਹਿੰਦੇ ਵੀ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚੋਂ ਇਹ ਨੌਜਵਾਨ ਹੈ। ਅਗਲੀ ਗੱਲ ਮਾਈਕ ਤੋਂ ਹਰਵੰਸ ਜੀ। ਹਾਂਜੀ ਬੋਟਾ ਸਾਡਾ ਉਹ ਪੈਂਟ ਦੂਰ ਮਹਿਲਾ ਮੈਚ ਸ਼ੁਰੂ ਕਰਵਾ ਦਿੱਤਾ ਜਾਵੇ ਜੀ ਖੇਡ ਮੈਦਾਨ ਵਿੱਚ। ਹਲੋ ਬਾਈ ਸਕਾਊਂਟੀ ਵਾਲੇ ਵੀਰਾਂ ਨੂੰ ਮਿਲ ਕੇ ਚਾਲੀਆਂ ਰੱਖਦਾ ਹੀ ਖੜਾ ਚਾਲੀ ਦਾ ਸਾਹ ਦਰਸ਼ਕਾਂ ਨੂੰ ਉਠਾਓ ਯਾਰ, ਸਕਾਊਂਟੀ ਜਵਾਂ ਗੱਲ ਕਰੀ ਲੈ ਜੀ ਮਿਲ ਲੈ। ਲਓ ਜੀ ਮੈਚ ਸ਼ੁਰੂ ਕਰਵਾ ਦਿੱਤਾ ਜਾਵੇ ਜੀ ਗਰਾਊਂਡ ਵਿੱਚ। ਜਲਦੀ ਨਾਲ ਦੋਵੇਂ ਟੀਮਾਂ ਬਹੁਤ ਤਕੜੀਆਂ,
ਆ ਬਾਈ ਜੀ ਸਿਕਿਉਰਿਟੀ ਵਾਲੇ ਚਾਰਜ ਬੋਲਦੇ ਆ ਸਾਡੀ 40 ਡਿੱਗ ਪੈਣੀ ਇੱਧਰ ਦੇਖੋ ਸਮਾਜ ਵਾਲੇ ਪਾਸੇ ਆ ਬਾਈ ਸਿਕਿਉਰਿਟੀ ਚਾਰਜ ਆ ਬੰਦੇ ਨੂੰ ਮਾਰਾ ਤੇ ਕਿਹੜਾ ਕਿਹੜਾ ਬੰਦਾ ਯਾਰ ਕਰੋੜ ਦੇ ਵਿੱਚ ਔਰ 12 ਬੰਦੇ ਆ ਕੋਈ 12 ਜੇ ਸਾਨੂੰ ਅੱਗ ਨਹੀਂ ਲੱਗਦਾ ਪਿਆ ਵਾ ਇਧਰਲੇ ਬੰਨੇ ਬੁਲਟ ਵੀ ਪੁੱਜ ਗਏ ਆ ਸਾਡੇ ਦਰਮਿਆਨ ਕਹਿੰਦੇ ਵੀ ਕਰਮੇ ਲੋਹਾਮ ਦਾ ਜਿਹੜਾ ਬੁਲਟ ਹੈ ਉਹ ਸਾਡੇ ਦਰਮਿਆਨ ਤੋਂ ਜੁੜਦਾ ਆਜ਼ਾਦ ਕਬੱਡੀ ਕਲੱਬ ਅਡਮਿੰਟਨ ਕੈਨੇਡਾ ਦੀ ਤਰਫੋਂ ਜਿਹੜਾ ਇਹ ਮਾਨ ਸਨਮਾਨ ਦਿੱਤਾ ਜਾਣਾ ਲਓ ਜੀ ਦੋਵੇਂ ਟੀਮਾਂ ਇੱਕ ਪਾਸੇ ਮੰਨ ਲਓ ਜੀ ਜਲਦੀ ਨਾਲ ਦਰਸ਼ ਵੀਰੋ ਕਬੱਡੀ ਦਾ ਮੈਚ ਬਹੁਤ ਹੀ ਤਕੜਾ ਇੱਕ ਏਰੀਆ ਜ਼ਿਲ੍ਹੇ ਇੱਕ ਪੌਂਸਲੇ ਦਾ ਇੱਕ ਕਹਿੰਦੇ ਵੀ ਜ਼ਿਲ੍ਹਾ ਜਿਹੜਾ ਕਹਿੰਦੇ ਵੀ ਜਿਸ ਜ਼ਿਲ੍ਹੇ ਦੀ ਟੀਮ ਆ ਉਹ ਹੈ ਤਰਨ ਤਾਰਨ ਜ਼ਿਲ੍ਹਾ ਮੇਰੇ ਵੀਰੋ ਜਿਸ ਏਰੀਏ ਵਿੱਚ ਕਿ ਸੂਰਾ ਸੋ ਪਹਿਚਾਨੀਏ ਜੋਲੇ ਦੇ ਦੇਣ ਕੇ ਹੇਠ ਤੇ ਪੁਰਜਾ ਪੁਰਜਾ ਤੱਟ ਮਰੇ ਕਦੋਂ ਨਾ ਛੱਡ ਖੇਤ ਜਿਸ ਏਰੀਏ ਵਿੱਚ ਕਹਿੰਦੇ ਵੀ ਸ਼ਹੀਦ ਬਾਬਾ ਵੀਰ ਸਿੰਘ ਨੇ ਜਨਮ ਲਿਆ ਗੱਗੋ ਗੁਜ ਦੀ ਧਰਤੀ ਉਹ ਵੀ ਜ਼ਿਲ੍ਹੇ ਤਰਨ ਤਾਰਨ ਨੂੰ ਬੁਲਾਓ ਕਰਦਾ ਔਰ ਕਬੱਡੀ ਦੇ ਦੋਹਾਂ ਟੀਮਾਂ ਦੇ ਦਰਮਿਆਨ ਦਰਸ਼ ਵੀਰੋ ਮੈਚ ਬਹੁਤ ਹੀ ਤਕੜਾ ਦੋਵੇਂ ਟੀਮਾਂ ਜਿਹੜੀਆਂ ਪਾਸੇ ਮੰਨ ਲਓ ਇੱਕ ਬੰਨੇ ਕਹਿੰਦੇ ਵੀ ਰਾਣੇ ਵੰਝ ਦਾ ਏਰੀਆ ਜੋਤੇ ਸਭਰਾ ਦਾ ਏਰੀਆ ਜਿਸ ਏਰੀਏ ਵਿੱਚ ਕਹਿੰਦੇ ਵੀ ਕਿਰਪਾਲੇ ਸਾਹਿਬ ਨੇ ਜਨਮ ਲਿਆ ਤੇ ਦੂਸਰਾ ਜਿਹੜਾ ਏਰੀਆ ਕਹਿੰਦੇ ਵੀ ਬਲਵਿੰਦਰ ਫਿੱਡੇ ਦਾ ਔਰ ਕਬੱਡੀ ਦਾ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ ਮੰਨ ਵੀ ਗੁਰਦੀਪ ਪ੍ਰਦੀਪ ਸਿੰਘ ਨੌਜਵਾਨਾਂ ਇਧਰਲੇ ਬੰਨੇ ਆ ਕੇ ਸਿੱਟ ਲਾ ਲਓ ਅਮਨ ਪੱਤੜ ਦੁਨੀਆ ਦਾ ਮਹਾਨ ਖਿਡਾਰੀ ਵੀਰ ਵੀਓ ਖੇਡ ਮੈਦਾਨ ਵਿੱਚ ਦੋਵੇਂ ਜਿਹੜੀਆਂ ਟੀਮਾਂ ਪੂਰੀਆਂ ਟਾਪ ਦੀਆਂ ਰੱਜ ਕੇ ਤਕੜਾ ਮੈਚ ਹੋਣਾ ਦਰਸ਼ ਵੀਰੋ ਇਹ ਜਿਹੜਾ ਕਬੱਡੀ ਦਾ ਸਾਡੇ 20-21 ਲਾ ਉਧਰਲੇ ਬੰਨੇ ਵੀਰ ਆਖਦੇ ਹੈ ਪਹਿਲੀ ਕਬੱਡੀ ਉਧਰਲੇ ਬੰਨੇ ਸ਼ਿਕਾਰ ਵਾਸੀਆਂ ਦਾ ਨਿੱਕਾ ਮੱਤਾ ਵੀ ਆਇਆ ਹੋਇਆ ਵਿਸ਼ੇਸ਼ ਤੌਰ ਤੇ ਮੇਰੇ ਵੀਰੋ ਇਸੇ ਟੀਮ ਦੇ ਵਿੱਚ ਪਹਿਲੀ ਕਬੱਡੀ ਆਪਾਂ ਸਮੇਂ ਦਾ ਇੰਤਜ਼ਾਰ ਕਰਨਾ ਵੀ ਕਿਹੜੀ ਟੀਮ ਦੀ ਤਰਫੋਂ ਜਿਹੜੀ ਪਹਿਲੀ ਕਬੱਡੀ ਪੈਣੀ ਹੈ ਖੇਡ ਮੈਦਾਨ ਵਿੱਚ ਉਧਰਲੇ ਬੰਨੇ ਪੰਜਾਬ ਲਾਈਵ ਨੰਬਰ 1 ਦੇ ਜ਼ਰੀਏ ਪੂਰੀ ਦੁਨੀਆ ਜੁੜ ਚੁੱਕੀ ਹੈ ਇਸ ਕਬੱਡੀ ਦੇ ਖੇਡ ਮੈਦਾਨ ਦੇ ਨਾਲ ਚੱਲ ਵੀ ਨੌਜਵਾਨਾਂ ਪਹਿਲੀ ਕਬੱਡੀ ਕਿਸ ਖਿਡਾਰੀ ਦੀ ਖੇਡ ਮੈਦਾਨ ਵਿੱਚ ਇੰਤਜ਼ਾਰ ਹੋਵੇਗਾ ਨੋਟ ਕਰ ਲਓ ਜੀ ਚੋਲਾ ਸਾਹਿਬ ਖੇਤਾਂ ਵਾਲੀ ਸਾਈਡ ਤੇ ਸਟੇਜ ਵਾਲੀ ਸਾਈਡ ਜਿਹੜੀ ਟੀਮ ਆ ਲੱਖਣ ਕੇ ਵੱਡੇ ਜ਼ਿਲ੍ਹਾ ਕਪੂਰਥਲੇ ਦੀ ਆ ਵੀ ਨੌਜਵਾਨਾਂ ਆ ਗੱਭਰੂ ਦਾ ਪਿੰਡ ਕਹਿੰਦੇ ਵੀ ਚੰਬਾ ਪਿੰਡ ਹੈ ਚੋਲਾ ਸਾਹਿਬ ਦੇ ਲਾਗੇ ਰੇਸ਼ਮ ਚੰਬੇ ਦੀ ਧਰਤੀ ਦਾ ਪਹਿਲੀ ਕਬੱਡੀ ਪਾਉਣ ਲਈ ਬਣਿਆ 3 ਮੋਟਰਸਾਈਕਲ ਜਿੱਤੇ ਆ ਇਹ ਨੌਜਵਾਨ ਨੇ ਕਬੱਡੀਆਂ ਪਾਪਾ ਇੱਕ ਬੰਨੇ ਅਮਨ ਪੱਤਰ ਨਾਲ ਕਹਿੰਦੇ ਵੀ ਲੱਖਣ ਕੇ ਵੱਡਿਆਂ ਦਾ ਭਲਵਾਨ ਉਧਰਲੇ ਬੰਨੇ ਪ੍ਰਦੀਪ ਤੇ ਨਾਲ ਮੇਰੇ ਮੰਗਾ ਵੀਰ ਪਹਿਲੀ ਕਬੱਡੀ ਦੇ ਉੱਪਰ ਗੁੱਟ ਫੜ ਵੱਜੀ ਹੋਈ ਕਹਿੰਦੀ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾ ਨਾਲ ਥੋੜੀ ਸੱਠ ਖਾ ਬੈਠਾ ਗੱਭਰੂ ਇੱਕ ਬੰਨੇ ਚੱਲ ਵੀ ਨੌਜਵਾਨਾਂ ਕਹਿੰਦੇ ਵੀ ਧਾਰੋ ਲੰਗੇ ਦੇ ਲਾਗੇ ਪਿੰਡ ਹੈ ਆਹ ਨੌਜਵਾਨ ਗੱਭਰੂ ਦਾ ਜਿਹੜਾ ਗੁਰਦਾਸਪੁਰ ਪੈਂਦਾ ਸ਼ਿਕਾਰ ਮਾਸ਼ੀਆਂ ਪਿੰਡ ਹੈ ਮੱਤਾ ਕਬੱਡੀ ਪਾਉਣ ਲਈ ਵਾਧਾ ਹੋਇਆ ਸ਼ਿਕਾਰ ਮਾਸ਼ੀਆਂ ਦੀ ਧਰਤੀ ਦਾ ਬਾਬਾ ਕਹਿੰਦੇ ਵੀ ਮੱਘਾ ਬਲਪੁਰੀਆਂ ਵਾਲਾ ਮਾਣ ਕਰਦਾ ਕਹਿੰਦੇ ਵੀ ਸੱਜਰ ਸੂਈ ਝੋਟੀ ਦਿੱਤੀ ਫੇਰ ਕਹਿੰਦੇ ਵੀ ਨਾਜਾਂ ਨੂੰ ਮੁਗਰਾ ਘੋੜਾ ਦਿੱਤਾ ਉਧਰਲੇ ਬੰਨੇ ਕਬੱਡੀ ਜਿਹੜੀ ਸ਼ਿਕਾਰ ਮਾਸ਼ੀਆਂ ਦੇ ਮੱਤੇ ਦੀ ਤੇ ਖੇਡ ਮੈਦਾਨ ਵਿੱਚ ਪਹਿਲੀ ਕਬੱਡੀ ਉੱਪਰ ਕਹਿੰਦੇ ਵੀ ਚੋਲਾ ਸਾਹਿਬ ਦੀ ਧਰਤੀ ਦਾ ਅਰਸ਼ ਨਾਜਵਾਨ ਕਹਿੰਦੇ ਵੀ ਸ਼ਹੀਦ ਬਾਬਾ ਦੀਪ ਸਿੰਘ ਦੀ ਕਬੱਡੀ ਕਲੱਬ ਨਾਰਵੇ ਦੀ ਟੀਮ ਲਈ ਖੇਡਦਾ ਰੂਪੀ ਟਿੱਬੇ ਦੀ ਟੀਮ ਲਈ ਤੇ ਮੂਸਰੇ ਜਿਹੜੀ ਪਹੁੰਚਦੀ ਕਰਦੇ ਹੋ ਚੱਲ ਵੀ ਨੌਜਵਾਨਾਂ ਆ ਗੱਭਰੂ ਨੇ ਕਹਿੰਦੇ ਵੀ ਬਾਬਾ ਅਵਤਾਰ ਸਿੰਘ ਲਈ ਕਬੱਡੀ ਖੇਡੀ ਹੈ ਫਿਰ ਮੱਖਣ ਚਿੜਕ ਨੇ ਮੰਗਿਆ ਤੇ 2012 ਦੇ ਪੂਰੇ ਟੂਰਨਾਮੈਂਟਾਂ ਦਾ ਬੈਸਟ ਰੇਡਰ ਡਿਕਲੇਅਰ ਕੀਤਾ ਗਿਆ ਮੱਖਣ ਮੱਖੀ ਕਲਾ ਪਿੰਡ ਹੈ ਭਿੱਖੀਵੜ ਦੇ ਲਾਗੇ ਪਿੰਡ ਹੈ ਇਹ ਨੌਜਵਾਨ ਖਿਡਾਰੀ ਦਾ ਖੇਡ ਮੈਦਾਨ ਵਿੱਚ ਦੇਖਦੇ ਹਾਂ ਇੱਕ ਬੰਨੇ ਭਲਵਾਨ
ਲਖਨ ਆਯੋਜਨ ਕੇਂਦਰੀ ਲਖਨ ਕੇ ਪੱਡਿਆਂ ਦੀ ਧਰਤੀ ਦਾ ਪਰੇ ਹੋ ਨੌਜਵਾਨ ਉਧਰਲੇ ਬੰਨੇ ਕਮਾਲ ਹੋਈ ਪਈ ਹੈ ਬਾਹਰ ਨੌਜਵਾਨ ਚੱਲ ਵੀ ਲਾਡੀ ਵਿਜੋੜੇ ਵਾਲਿਆਂ ਪਾ ਕਬੱਡੀ ਨੌਜਵਾਨ ਇਹ ਵੀ ਕਹਿੰਦੇ ਵੀ ਛੇ ਜਿਹੜੇ ਕਬੱਡੀ ਦੇ ਟੂਰਨਾਮੈਂਟ ਹੈ ਉਹ ਕਹਿੰਦੇ ਵੀ ਪਾਕਿਸਤਾਨ ਦੀ ਧਰਤੀ ਤੇ ਖੇਡ ਆਇਆ ਚੱਲ ਵੀ ਨੌਜਵਾਨ ਨਾਲ ਜੋਗੇਵਾਲ ਦਾ ਗਗਨ ਪਹਿਲੀ ਜਿਹੜੀ ਕਬੱਡੀ ਲਾਡੀ ਨੇ ਪਾਈ ਹੈ ਉਧਰਲੇ ਬੰਨੇ ਚਾਰੇ ਜਾਫੀ ਦੇਖਦੇ ਹੈ ਸੱਤਾ ਦੁਬਈ ਖੇਡਿਆ ਆਹ ਗਬਰੂ ਦੇਖਦੇ ਹੈ ਨੌਜਵਾਨ ਸਰਦਾਰ ਕਾਬਲ ਸਿੰਘ ਦਾ ਪੁੱਤ ਯਫਾ ਨਹੀਂ ਲਾ ਸਕਿਆ ਆ ਗਿਆ ਦੁਨੀਆ ਜਿਸ ਦੀ ਫੈਨ ਮੇਰੇ ਵੀਰੋ ਚੱਲ ਵੀ ਨੌਜਵਾਨ ਚੋਲਾ ਸਾਹਿਬ ਦੀ ਧਰਤੀ ਮਾਂ ਸੁਰਜੀਤ ਕੌਰ ਦੀ ਕੁੱਖੋਂ ਜਨਮ ਲੈਣ ਵਾਲਾ ਤੇ ਬਾਪੂ ਕਪੂਰ ਸਿੰਘ ਦਾ ਪੋਤਾ ਸਰਦਾਰ ਕੁਲਵੰਤ ਸਿੰਘ ਜੀ ਘੀਟੋ ਦਾ ਪੁੱਤ ਕਬੱਡੀ ਪਾਉਣ ਲਈ ਵਾਧਾ ਹੋਇਆ ਖੇਡ ਮੈਦਾਨ ਵਿੱਚ ਕਹਿੰਦੇ ਵੀ 2010 ਦੇ ਸੀਜ਼ਨ ਵਿੱਚ ਇੰਗਲੈਂਡ ਦੇ ਖੇਡ ਬੁਲਾਉਂਦਾ ਕਹਿੰਦੇ ਵੀ ਬੈਸਟ ਰੇਟ ਡਿਕਲੇਅਰ ਕੀਤਾ ਗਿਆ ਚੋਲਾ ਸਾਹਿਬ ਦੀ ਧਰਤੀ ਦਾ ਸੁਖਮਨ ਕਿ ਛੇਤੀ ਕਿਤੇ ਖਾਂਦਾ ਨਹੀਂ ਕਿਸੇ ਕੋਲੋਂ ਹਾਰ ਮਿੱਤਰੋ ਤੁਹਾਡੀ ਵਿੱਚ ਸੁਪਰ ਸਟਾਰ ਮਿੱਤਰੋ ਇੱਕ ਬੰਨੇ ਅਮਨ ਹੈ ਦੂਸਰੇ ਬੰਨੇ ਚੋਲੇ ਵਾਲਾ ਇਹ ਬੱਲੇ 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 ਹੋਈ ਪਈ ਹੈ ਉੱਠ ਵੀ ਨੌਜਵਾਨਾਂ ਸਾਂਭ ਆਪਣੇ ਆਪ ਨੂੰ ਪਹਿਲੀ ਕਬੱਡੀ ਦੇ ਉੱਪਰ ਕਹਿੰਦੇ ਵੀ ਅਮਨ ਪੱਤਰ ਦੇ ਥੋੜੀ ਸੱਟ ਲੱਗੀ ਹੈ ਮਹਿਸੂਸ ਕਰਦਾ ਤੇ ਬਹੁਤ ਹੀ ਤਕੜਾ ਮੈਚ ਕਬੱਡੀ ਦਾ ਚੱਲ ਸ਼ਿਕਾਰ ਥੋੜੀ ਸੱਟ ਮਹਿਸੂਸ ਕਰਦਾ ਬੇਟੇ ਵੀਰਾਂ ਨੂੰ ਬੇਨਤੀ ਵੀ ਚਾਹ ਤੇ ਪਾਣੀ ਯਾਰ ਗਰਾਊਂਡ 'ਚ ਭੇਜ ਦਿਓ ਬੜੀ ਮਿਹਰਬਾਨੀ ਉਧਰਲੇ ਬੰਨੇ ਕਾਉਣ ਗੱਭਰੂ ਹੈ ਚੋਲਾ ਸਾਹਿਬ ਦੀ ਧਰਤੀ ਦਾ ਕਹਿੰਦੇ ਵੀ ਕੀੜਾ ਜਾਫੀ ਹੈ ਹੈਪੀ ਮੇਰੇ ਵੀਰੋ ਨੌਜਵਾਨ ਗੱਭਰੂ ਉੱਡੀ ਮਾਂ ਮਿੱਟੀ ਦੀ ਧੂੜ ਉਧਰਲੇ ਬੰਨੇ ਕੀ ਬਣਿਆ ਪਿਆ ਕਿ ਐਸਾ ਸੀਨੇ ਨਾਲ ਲਾਇਆ ਕਿ ਦਸੱਲੀ ਹੋ ਗਈ ਦਸੱਲੀ ਹੋਈ ਪਈ ਹੈ ਦੇਵ ਦਿਆਲਪੁਰੀਆ ਉਧਰਲੇ ਬੰਨੇ ਕਹਿੰਦੇ ਹੋਇਆ ਜਾਫਾ ਤਾੜੀਆਂ ਮਾਰ ਦਿਓ ਦਰਸ਼ ਵੀਰੋ ਐਸਾ ਸੀਨੇ ਨਾਲ ਲਾਇਆ ਕਿ ਦਸੱਲੀ ਹੋ ਗਈ ਕਿ ਇਸ਼ਕੇ ਦੀ ਮਾਰੀ ਵੇ ਮੈਂ ਝੱਲੀ ਹੋ ਗਈ ਰੋਗ ਲੱਗਿਆ ਅਵੱਲਾ ਤੇ ਅਵੱਲੀ ਹੋ ਗਈ ਇਹ ਚੋਲਾ ਸਾਹਿਬ ਦੀ ਧਰਤੀ ਦਾ ਗੱਭਰੂ ਇੰਗਲੈਂਡ ਖੇਡਿਆ ਅਗਲੀ ਕਬੱਡੀ ਚੰਬੇ ਵਾਲੇ ਰੇਸ਼ਮ ਦੀ ਹੈ ਪਲਟੀਨਾ ਮੋਟਰਸਾਈਕਲ ਜਿੱਤਿਆ ਖਟੜੇ ਦੀ ਧਰਤੀ ਤੇ ਪਾ ਪਾ ਕੇ ਕਬੱਡੀਆਂ ਪਲਟੀਨੇ ਮੋਟਰਸਾਈਕਲ ਦੇ ਗੀਤ ਵੀ ਬੜਾ ਸੋਹਣਾ ਆਇਆ ਚੱਲ ਵੀ ਨੌਜਵਾਨਾਂ ਲੱਗਦਾ ਵੀ ਸ਼ਹਿਰੋਂ ਪਿੰਡ ਹੋਣਾ ਤੇਰਾ ਨੇੜੇ ਤੇਲ 25 ਦਾ ਪਵਾ ਕੇ ਤੂੰ 50 ਲਾਉਣਾ ਗੇੜੇ ਮੇਲੇ ਵਿੱਚੋਂ ਲੈ ਕੇ ਫਿਰੇ ਲਾਈ ਐਨਕਾਂ ਤੋਂ ਬਟਨ ਵੀ ਖੁੱਲੇ ਤੇ ਕਿਸ਼ਤਾਂ ਤੇ ਲੈ ਕੇ ਪਲਟੀਨਾ ਮੁੰਡਿਆ ਪੱਟੇ ਜਾਂਦੇ ਨੇ ਪਟੋਲੇ ਇੱਕ ਬੰਨੇ ਕੌਣ ਹੈ ਲੱਖਣ ਕੇ ਪੱਟਿਆਂ ਦਾ ਭਲਵਾਨ ਕੋਸ਼ਿਸ਼ ਕਰਦਾ ਤੇ ਕੌਣ ਜਿਹੜਾ ਚੰਬੇ ਵਾਲੇ ਰੇਸ਼ਮ ਦਾ ਚੋਲਾ ਸਾਹਿਬ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਚੱਲ ਵੀ ਨੌਜਵਾਨ ਆਖਦਾ ਲਾਡੀ 2 ਮੋਟਰਸਾਈਕਲ ਜਿੱਤੇ ਆ ਪਾਕਿਸਤਾਨ ਦੀ ਧਰਤੀ ਤੋਂ ਕਹਿੰਦੇ ਵੀ ਕਾਗਜ਼ ਜਿਹੜੀ ਕਾਰਵਾਈ ਪੂਰੀ ਹੋ ਗਈ ਉਹ ਮੋਟਰਸਾਈਕਲ 50 ਆ ਜਾਣੇ ਆ ਲਓ ਸਾਹਮਣੇ ਨੌਜਵਾਨ ਕਪੂਰਥਲੀਆ ਕਬੱਡੀ ਪਾਉਂਦਾ ਹੋਇਆ ਕਿ ਸੀ ਬਲਵਿੰਦਰ ਫਿੱਡਾ ਘੋੜਾ ਲੰਮੀ ਭਾਰੀ ਦਾ ਨਾਲ ਖਰਮੇ ਖੇਡੇ ਨੇ ਕਾਕਾ ਕਾਰੀ ਸਾਰੀ ਦਾ ਲੱਖਾਂ ਦੀ ਗੱਲ ਕਰਦਾ ਲੱਖਾਂ ਗਾਜੀਪੁਰ ਦਾ ਜੀ ਉਧਰਲੇ ਬੰਨੇ ਚੋਲਾ ਸਾਹਿਬ ਦੀ ਧਰਤੀ ਦਾ ਅਰਸ਼ ਤੇ ਬਾਉਂਡਰੀ ਲਾਈਨ ਟੱਚ ਹੋ ਚੁੱਕੀ ਹੈ ਆਓ ਲਾਡੀ ਵਿਜੋਲੇ ਪਿੰਡ ਵਾਲਿਆ ਦੁਨੀਆ ਦਾ ਮਹਾਨ ਖਿਡਾਰੀ ਪਰ ਦੱਸਦਾ ਹੈ ਵੀ ਨੌਜਵਾਨਾਂ ਕੌਡੀ ਪਿਆਰ ਨਾਲ ਖੇਡਣੀ ਹੈ ਚੱਲ ਵੀ ਮੱਖਣਾ ਪਾ ਕਬੱਡੀ ਉਧਰਲੇ ਬੰਨੇ ਬਿਕਰਜੀਤ ਸਿੰਘ ਸਾਹਿਬ ਦਾ ਪੁੱਤ ਕਬੱਡੀ ਪਾਉਂਦਾ ਹੋਇਆ ਜਿਸ ਏਰੀਏ ਵਿੱਚ ਪੋਲਾ ਪਿੰਡ ਪੈਂਦਾ ਜਿਸ ਏਰੀਆ ਵਿੱਚ ਕਹਿੰਦੇ ਵੀ ਭਾਈ ਤਾਰੂ ਸਿੰਘ ਨੇ ਜਨਮ ਲਿਆ ਆ ਉਸ ਏਰੀਏ ਦਾ ਖਿਡਾਰੀ ਹੈ ਨਾਲੇ ਉੱਪਰ ਕਹਿੰਦੇ ਵੀ ਸ਼ਹੀਦ ਭਗਤ ਸਿੰਘ ਦੀ ਫੋਟੋ ਬਣਾਈ ਪੜਦਾ ਇਹ ਵੀ ਨੌਜਵਾਨ ਇੰਗਲੈਂਡ ਮਿਡਵੇ ਕਬੱਡੀ ਕਲੱਬ ਦੀ ਤਰਫੋਂ ਖੇਡਿਆ ਤੇ ਦੂਸਰੇ ਬੰਨੇ ਲੱਖਣ ਕੇ ਪੱਡੇ ਸੁਖੀ ਦਾ ਪਿੰਡ ਹੈ ਜਿਹਨੂੰ ਨੋਵਾ ਗੱਡੀ ਦੇ ਕੇ ਮਾਣ ਸਨਮਾਨ ਆ ਕਿੱਧਰ ਦੀ ਆ ਗਈ ਟੀਮ ਲਵਾਮ ਪਿੰਡ ਵਾਲੇ ਪਰਲੇ ਬੰਨੇ ਦੀ ਵੀ ਬਹੁਤ ਮਿਹਰਬਾਨੀ ਜੀ
ਆ ਰਾ ਕਿੱਧਰ ਦੀ ਆ ਗਏ ਹੋ ਯਾਰ, ਰੂਲ ਭੰਗ ਕਰਦਾ ਇਕਬਾਲ, ਉਹ ਪਰਲੇ ਬੰਨੇ ਦੀ ਜਾਓ ਭਰਾ, ਉਧਰਲੇ ਬੰਨੇ ਕਬੱਡੀ ਦਾ ਮੈਚ ਬਸ ਤਕੜਾ, ਇੱਕ ਬੰਨੇ ਲਾਡੀ ਤਾੜੀਆਂ ਮਾਰੋ ਰਸ਼ਮੀਰੋ, ਹਾਂ ਮਾਹੀ ਲਾਡੀਆਂ ਪਾਡੀਆਂ ਕਰਦਾ ਚੂੜੀਆਂ ਤੋੜ ਗਿਆ, ਆਏ ਗੱਭਰੂ ਚੋਲਾ ਸਾਹਿਬ ਦੀ ਧਰਤੀ ਦਾ, ਚੱਲ ਵੀ ਨਾ ਜੋਨਾ ਤਾਂ ਵੀ ਕਬੱਡੀ ਗੱਭਰੂਆ, ਕਹਿੰਦੇ ਵੀ ਦੁਨੀਆਂ ਦੀਵਾਨੀ ਕਰ ਛੱਡੀ, ਦੁਨੀਆਂ ਕਹਿੰਦੇ ਵੀ ਤਰਸਦੀ ਇਸ ਨਾਟਲ ਦੀ ਕਬੱਡੀ ਨੂੰ ਵੇਖਣ, ਚੋਲਾ ਸਾਹਿਬ ਦੀ ਧਰਤੀ ਦੇ ਸੁਖਮਨ ਦੀ ਪਾਈ ਹੋਈ ਕਬੱਡੀ ਖੇਡ ਮੈਦਾਨ ਵਿੱਚ ਦੇਖਦੇ ਹੈ, ਚੋਲਾ ਸਾਹਿਬ ਪਿੰਡ ਤੇ ਝੰਡੇਰ ਪਿੰਡ ਨਾਨਕੇ, ਆਓ ਨੌਜਵਾਨਾਂ ਮਾਝੇ ਦੀ ਧਰਤੀ, ਕਹਿੰਦੇ ਵੀ ਮਾਝੇ ਦੀ ਮਜਾਇਲ ਦੀ ਮਾਰ ਦੌਲੀ ਬੜੀ ਦੂਰ ਹੁੰਦੀ ਹੈ, ਉਧਰਲੇ ਬੰਨੇ ਨਾਜਵਨ ਪ੍ਰਦੀਪ ਲੱਖਣ ਕੇ ਪੱਡੇ ਦੀ ਧਰਤੀ ਦਾ ਆਸਾਨ ਜਿਹਾ ਟੱਚ ਕੀਤਾ, ਨਖਰੇ ਨਾ ਕਰਨੀ ਮੈਂ ਚੋਬਰ ਤੋਂ ਨਿਆਣੀ, ਨਖਰੇ ਨਾ ਕਰਨੀ, ਉਧਰਲੇ ਬੰਨੇ ਪਾਂਚ ਚੋਲਾ ਸਾਹਿਬ ਦੀ ਟੀਮ ਦੇ ਹਿੱਸੇ, ਚੱਲ ਵੀ ਨੌਜਵਾਨਾਂ ਗੁਰਦਾਸਪੁਰੀਆ, ਕਹਿੰਦੇ ਵੀ ਕਮਾਲਾ ਭੋਲੇ ਕੇ ਪਿੰਡ ਦਾ ਬੜਾ ਮਸ਼ਹੂਰ ਹੈ, ਜਿਵੇਂ ਮਾਲ ਵਿੱਚ ਤੋਤਾਂ ਦੇ ਗੁਰਜੀਤ ਨੇ ਕੌਡੀ ਖੇਡੀ, ਇਹੋ ਜਿਹੀ ਕੌਡੀ ਕਹਿੰਦੇ ਵੀ ਭੋਲੇ ਪਿੰਡ ਦੇ ਮੱਤੇ ਨੇ ਖੇਡੀ, ਆ ਨਿੱਕਾ ਮੱਤਾ ਸਾਹਮਣੇ ਮੈਂ ਦੇਖਦਾ, ਹੱਥ ਲਾ ਦਿੰਦਾ ਜਾਫੀ ਨੂੰ, ਟਾਈਮ ਲਾਉਂਦਾ ਬੜਾ ਹੀ ਥੋੜਾ, ਬਾਬੇ ਮੱਘੇ ਨੇ ਦਿੱਤਾ ਏ ਕੌਡੀ ਵਿੱਚ ਇਸ ਮੁੰਡੇ ਨੂੰ ਘੋੜਾ, ਬਾਬੇ ਮੱਘੇ ਨੇ ਦਿੱਤਾ ਏ, ਚੱਲ ਵੀ ਚੰਬੇ ਪਿੰਡ ਵਾਲਿਆ ਪਾ ਕਬੱਡੀ ਨੌਜਵਾਨਾਂ, ਖੇਡ ਮੈਦਾਨ ਵਿੱਚ ਕਹਿੰਦੇ ਵੀ ਛੋਟੇ ਜਿਹੇ ਸਰੀਰ ਦੇ ਵਿੱਚ ਨੌਜਵਾਨ ਖੇਡ ਥੋੜੇ ਦੇ ਨਾਲ ਚੰਬੇ ਵਾਲਾ ਰੇਸ਼ਮ ਖੇਡਦਾ, ਪਾਂਦਾ ਜੋ ਕਬੱਡੀ ਸੱਪ ਵਾਂਗੂ ਮਿਲਦਾ, ਇਧਰਲੇ ਬੰਨੇ ਸੱਪ ਵਾਂਗੂ ਮਿਲਦਾ ਗੱਭਰੂ, ਲੋਕੀ ਆਖਦੇ ਮੁੰਡੇ ਦੇ ਸਰੀਰ ਨੂੰ ਵੇਖ ਵੀ ਹੁਣੇ ਫੜਿਆ ਹੁਣੇ ਫੜਿਆ, ਅਮਨ ਪੱਤਰ ਪਿੰਡ ਵਾਲਿਆ ਗੱਭਰੂ ਟੱਕਣਾ ਬੜਾ ਔਖਾ, ਨੌਜਵਾਨਾਂ ਉਧਰਲੇ ਬੰਨੇ ਪਾਂਡ ਜਿਹੜਾ ਚੋਲਾ ਸਾਹਿਬ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ, ਚੱਲ ਵੀ ਸ਼ਿਕਾਰ ਮਾਸ਼ੀਆਂ ਵਾਲਾ ਫਿਰ ਦੂਸਰੀ ਕਬੱਡੀ ਪਾਉਣ ਲਈ ਵਾਧਾ ਹੋਇਆ, ਲੋਹਾਮ ਤੇ ਜੋਗੇ ਵਾਲਾ ਦੋਵੇਂ ਜਿਹੜੀਆਂ ਟੀਮਾਂ ਅਗਲੇ ਮੈਚ ਦੀਆਂ ਬਿਲਕੁਲ ਵੇਟਿੰਗ ਲਾਉਣ ਵਿੱਚ ਤਿਆਰ ਹੋ ਜਾਣ, ਆਪਾਂ ਤੱਕਾਂਗੇ ਅਗਲਾ ਮੈਚ ਕਬੱਡੀ ਦਾ ਪਾਉ ਤਕੜਾ, ਸ਼ਿਕਾਰ ਮਾਸ਼ੀਆਂ ਗੁਰਦਾਸਪੁਰੀਏ ਨੌਜਵਾਨ ਦੀ ਪਾਈ ਹੋਈ ਕਬੱਡੀ ਖੇਡ ਮੈਦਾਨ ਵਿੱਚ, ਕੌਡੀ ਅਤੇ ਗਿੱਧਾ ਯਾਰੋ ਰੰਗਲੇ ਪੰਜਾਬ ਦਾ, ਪਾਣੀਆਂ ਚੋਂ ਪਾਣੀ ਕਹਿੰਦੇ ਰਾਵੀ ਤੇ ਚਨਾਬ ਦਾ, ਰਾਵੀ ਦਰਿਆ ਸਾਹਮਣੇ ਮੈਂ ਦੇਖਣਾ, ਏਰੀਏ ਦੀਆਂ ਗੱਲਾਂ ਇਸ ਖਿਡਾਰੀ ਦੀਆਂ, ਚੱਲ ਵੀ ਨੌਜਵਾਨਾਂ ਜਿਸ ਕੰਡੇ ਦੇ ਉੱਪਰ ਵਸਿਆ ਹੋਇਆ ਪਿੰਡ ਹੈ ਉਸ ਏਰੀਏ ਦਾ ਕਹਿੰਦਾ ਦਰਿਆ ਪੂਰਾ ਮਸ਼ਹੂਰ ਹੈ, ਸਤਲੁਜ ਬਿਆਸ ਰਾਵੀ ਦੇ ਕੰਢੇ, ਆ ਨੌਜਵਾਨਾਂ ਕਬੱਡੀ ਮੱਖਣ ਦੀ, ਹਰਵੇ ਬਾਬਲਾ ਹਰਵੇ ਮੇਰਾ ਮਾਝੇ ਸਾਥ ਨਾ ਕਰਦੇ, ਉੱਥੋਂ ਦੇ ਜੱਟ ਬੁਰੇ ਸੁਣੀਦੇ, ਉੱਠਾਂ ਨੂੰ ਪਾਉਂਦੇ ਖੜਦੇ, ਅੱਧੀ ਰਾਤ ਨੂੰ ਉਠਲ ਦਿੰਦੇ, ਮੈਨੂੰ ਕੱਲੀ ਲਾਉਣ ਦਾ ਡਰ ਵੀ, ਇੱਕ ਬੰਨੇ ਅਮਨ ਹੈ ਉਧਰਲੇ ਬੰਨੇ ਫੈਸਲਾ ਸਾਡੇ ਰੈਫਰੀ ਦਾ, ਮੰਨਣਾ ਪੈਣਾ ਅਮਨ ਮੰਨਣਾ ਪੈਣਾ, ਕਿਉਂਕਿ ਖੇਡ ਮੈਦਾਨ ਵਿੱਚ ਸੈਂਟਰ ਬਾਉਂਡਰੀ ਲਾਈਨ ਜਿਹੜੀ ਟੱਚ ਹੋ ਗਈ ਹੈ, ਮਾਨੀ ਧੂੜ ਅਮਨ ਮੰਨਣਾ ਪੈਣਾ ਨੌਜਵਾਨਾਂ, ਸਕਿਉਰਟੀ ਵਾਲਿਆਂ ਨੂੰ ਬੇਨਤੀ ਆ ਟੀਮਾਂ ਦੂਜੇ ਪਾਸੇ ਵੀ ਆਉਣ, ਬਾਈ ਬਰਾਈਨਾ ਬਾਹਰ ਲਾਓ ਸੋਨੇ, ਉਹ ਐਂਟਰੀ ਕਾਊਂਟਰੀ ਚੱਲੋ ਪਹਿਲਾਂ, ਉਹ ਟੀਮਾਂ ਤੋਂ ਬਣਾ ਇੱਧਰ ਦੇ ਗਏ ਆਉਣ ਵਾਲਾ, ਸਕਿਉਰਟੀ ਵਾਲਿਆਂ ਨੂੰ ਬੇਨਤੀ ਸੋਨੇ ਭਰਾ ਜੀ, ਤੁਹਾਨੂੰ ਦੋਦੇ ਵਾਲਿਆਂ ਕਹਿਣ ਦੀ ਲੋੜ ਨਹੀਂ ਯਾਰ, ਤੁਸੀਂ ਬਹੁਤ ਵਧੀਆ ਪਲੇਅਰ ਹੋ, ਬੜੇ ਸਰਕਾਰ ਦਿੰਦੇ ਆ ਲੋਕੀ ਤੁਹਾਨੂੰ, ਲਓ ਜਦ ਵੀ ਸੋਚਾਂ ਦੇ ਵਿੱਚ ਪਈਏ ਨਿੰਦਰ ਦਾਸਾ ਕਰਦੇ ਰਹੀਏ, ਉਹ ਗੁਰੂਆਂ ਦੀ ਧਰਤੀ ਉੱਤੇ ਮੱਥਾ ਟੇਕਣ ਨੂੰ ਮੇਰੇ ਨੈਣ ਤਰਸਦੇ ਰਹਿੰਦੇ, ਆਹ ਕੀ ਬਣ ਗਿਆ ਖੇਡ ਮੈਦਾਨ ਵਿੱਚ, ਹੁਣ ਦੇਖਾਂਗੇ ਇੱਕ ਬੰਨੇ ਲਾਡੀ ਹੈ, ਆਹ ਕੀ ਬਣ ਗਿਆ ਕਿ ਮਾਰੀ ਰੇਸ ਉੱਤੇ ਅੱਡੀ ਆਉਂਦਾ ਨੱਬੇ ਉੱਤੇ ਛੱਡੀ, ਕੱਟ ਮਾਰ ਕੇ ਤੇ ਲੈ ਲਿਆ ਨਜ਼ਾਰਾ, ਕਿ ਭੰਨ ਕੇ ਟਰੱਕ ਬਹਿ ਗਿਆ ਅੱਖਾਂ ਕੱਤੀਆਂ ਕਰਨ ਦਾ ਮਾਰਾ, ਤੇ ਭੰਨ ਕੇ ਟਰੱਕ ਬਹਿ ਗਿਆ, ਉਧਰਲੇ ਬੰਨੇ ਲਾਡੀ ਵਿਜੋੜੇ ਵੱਲ ਨੂੰ ਧੱਕਾ ਮਾਰ ਬਾਹਰ ਕੱਢਿਆ ਚੋਲਾ ਸਾਹਿਬ ਦੇ ਅਸਲੇ, ਅਗਲੀ ਕਬੱਡੀ ਸੁਖਮਨ ਦੀ ਗੁਰਬਾਣੀ ਦੇ ਵਿੱਚੋਂ ਲਿਆ ਹੋਇਆ ਨਾਮ ਹੈ, ਦੋਹਾਂ ਵੀਰਾਂ ਦੇ ਕੱਦਾਂ ਨੂੰ ਵੇਖ ਭੁੱਖ ਲੈਂਦੀ ਹੈ, ਦੋ ਪੁੱਤ ਜਨਮੇ ਆ ਮਾਂ ਸੁਖਜੀਤ ਕੌਰ ਨੇ, ਬਾਪੂ ਕਪੂਰ ਸਿੰਘ ਪਹਿਲਾਂ ਕੁਸ਼ਤੀ ਕਰਦਾ ਰਿਹਾ ਕਬੱਡੀ ਵੀ ਖੇਡੀ ਹੈ ਪਿਤਾ ਨੇ, ਪਿਤਾ ਪੰਜਾਬ ਪੁਲਿਸ ਦਾ ਸੱਚਾ ਸੇਵਕ ਹੈ, ਉਧਰਲੇ ਬੰਨੇ ਚੋਲਾ ਸਾਹਿਬ ਦੀ ਧਰਤੀ, ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮਰਕ ਦੇ ਨਾਲ, ਇਹ ਦੋ ਪੈਰ ਘੱਟ ਤੁਰਨਾ
ਆਦਿ ਨੌਜਵਾਨਾਂ ਉਧਰਲੇ ਪੰਨੇ ਫਰੰਦੀਪੁਰੀ ਆ ਗੋਪੀ ਵਿਸ਼ੇ ਤੱਕ ਪੁੱਜਿਆ ਹੋਇਆ ਕਹਿੰਦੇ ਵੀ ਕਬੱਡੀ ਦਾ ਸੁਪਰ ਸਟਾਰ ਖਿਡਾਰੀ ਵੇਖ ਲਿਓ ਅੱਜ ਨਜ਼ਾਰੇ ਅੱਜ ਤਾੜੀਆਂ ਤੇ ਟੀਕਾਂ ਦਰਸ਼ਕਾਂ ਦੀਆਂ ਮੁਬਾਰਕਬਾਦ ਹੈ ਮਾਛੀ ਬੁਗੜੇ ਦੀ ਪੂਰੀ ਟੂਰਨਾਮੈਂਟ ਕਮੇਟੀ ਨੂੰ ਮਾਨ ਹੈ ਨਵਤੇਜ ਐਬਰਾਰ ਮਾਛੀ ਬੁਗੜਾ ਜਿਹਨਾਂ ਨੇ 81,000 ਰੁਪਇਆ ਨਾਲ ਮੋਟਰਸਾਈਕਲ ਦੇਣਾ ਉਧਰਲੇ ਪੰਨੇ ਗੱਭਰੂ ਕਹਿੰਦੇ ਵੀ ਘਰ ਦਾ ਭੇਤੀ ਲਾਂਕਾ ਢਾਵੇ ਇੱਕੋ ਏਰੀਏ ਦੇ ਖਿਡਾਰੀ ਵੇਖ ਲਿਓ ਖੇਡਦੇ ਕਬੱਡੀ ਦੇ 6 ਮੈਚ ਕਹਿੰਦੇ ਵੀ ਲੋਕੀ ਆਖਦੇ ਵੀ ਚੋਲਾ ਸਾਹਿਬ ਦਾ ਸੁਖਮਣ ਮਾਲਵੇ ਵਿੱਚ ਕਾਹਤੋਂ ਨਹੀਂ ਖੇਡਦਾ ਮੈਂ ਦਰਸ਼ਕ ਵੀਰੋ ਦੱਸਾਂਗਾ ਤੁਹਾਨੂੰ 51,000 ਰੁਪਇਆ ਮੱਝ ਵਿੱਚ ਇੱਕ 6 ਮੈਚ ਖੇਡਣਾ ਮਿਲਦਾ ਆ ਖਿਡਾਰੀ ਨੂੰ ਇਹ ਤਾਂ ਪਿਆਰ ਹਰਬੰਸ ਸਿੰਘ ਜੀ ਤੁਹਾਡਾ ਜਿਹੜਾ ਖਿਡਾਰੀ ਪੁੱਜਿਆ ਸ਼ਾਮ ਨੂੰ ਮੈਂ ਖੇਡਣਾ 51 ਤੇ 41,000 ਜਾਂ ਪੜਾਣੇ ਦਾ ਤਲਵੰਤ ਜਾਣਦਾ ਜਾਂ ਤਲਵੰਡੀ ਵਾਲੇ ਜਾਣਦੇ ਹੈ ਮੱਝ ਵਿੱਚ ਇੱਕ ਮੈਚ ਦੇ ਕਿੰਨੇ ਪੈਸੇ ਮਿਲਦੇ ਹੈ ਉਧਰਲੇ ਬੰਨੇ ਕਬੱਡੀ ਚੰਬੇ ਦੇ ਰੇਸ਼ਮ ਦੀ ਹੈ ਕਹਿੰਦੇ ਵੀ 21 ਮੋਟਰਸਾਈਕਲ ਦੇ ਉੱਤੇ ਬਾਬਾ ਅਵਤਾਰ ਸਿੰਘ ਨੇ ਸੋਨੇ ਦੇ ਕੜੇ ਤੇ ਮੁੰਦਰੀਆਂ ਤੇ ਗੁਰਜਾਂ ਨਾਲ ਮਾਨ ਸਨਮਾਨ ਇੱਕ ਬੰਨੇ ਲਖਣ ਕੇ ਪੱਡਿਆਂ ਵਾਲਾ ਕਹਿੰਦੇ ਵੀ ਭਲਵਾਨ ਦੀ ਕੀਤੀ ਹੋਈ ਕੋਸ਼ਿਸ਼ ਤੇ ਪੰਜ ਚੋਲਾ ਸਾਹਿਬ ਦੀ ਟੀਮ ਦੇ ਇਸੇ ਜੋਰ ਦਾ ਹੋਇਆ ਔਰ ਬਰਾੜ ਸਾਹਿਬ ਜੀ ਦੋਵੇਂ ਭਰਾ ਇੱਕੋ ਜਿਹੇ ਹੈ ਦੋਵਾਂ ਦੇ ਵਾਲਾਂ ਤੋਂ ਪਤਾ ਲੱਗਦਾ ਵੀ ਜਿਹੜੇ ਕੁਕਰਾਲੇ ਜੇ ਵਾਲ ਕਰਾਈ ਫਿਰਦਾ ਉਹ ਜਾਫੀ ਹੈ ਚੋਲਾ ਸਾਹਿਬ ਦੀ ਧਰਤੀ ਆ ਵੀ ਗੱਭਰੂ ਕਹਿੰਦੇ ਵੀ ਬੜੀ ਬਲਾਂ ਭੈੜੀ ਹੈ ਮੱਝ ਵਿੱਚ ਉਹਨੂੰ ਕਹਿੰਦੇ ਵੀ ਬਲਾਂ ਬਹੁਤ ਭੈੜੀ ਹੈ ਇਹ ਨੌਜਵਾਨ ਜੱਸਾ ਚੋਲਾ ਸਾਹਿਬ ਦੀ ਧਰਤੀ ਦਾ ਖੇਡ ਮੈਦਾਨ ਵਿੱਚ ਚੱਲ ਲਓ ਮੱਖਣਾ ਪਾ ਕਬੱਡੀ ਕਿ ਮੱਖੀ ਵਾਲਾ ਮੱਖਣ ਕੱਦ ਨਿੱਕਾ ਤੇ ਕੰਮ ਵੱਡੇ ਕਰ ਜਾਂਦਾ ਤੇ ਭੋਰਿਆਂ ਵਾਲਾ ਗਿੰਦਰ ਬਗਲਾ ਦੱਸ ਕੇ ਭਰ ਜਾਂਦਾ ਚੱਲ ਵੀ ਨੌਜਵਾਨ ਮੱਖਣ ਚ ਇੱਕ ਮਾਣ ਕਰਦਾ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ ਵੀ ਇਸ ਨੌਜਵਾਨ ਤੇ ਮਾਣ ਕਰਦੇ ਹੈ ਕਬੱਡੀ ਬਹੁਤ ਤਕੜੀ ਹੈ ਸੰਧੂ ਪਰਿਵਾਰ ਦਾ ਖਿਡਾਰੀ ਬਿਕਰਮਜੀਤ ਸਿੰਘ ਦਾ ਪੁੱਤ ਕਬੱਡੀ ਪਾਉਂਦਾ ਹੋਇਆ ਉਧਰਲੇ ਬੰਨੇ ਪ੍ਰਦੀਪ ਲੱਖਣ ਕੇ ਪੱਡਿਆਂ ਵਾਲਾ ਤੇ ਪੰਗਾ ਪਿੰਸ ਫਿਰ ਭਲਵਾਨ ਦੇ ਨਾਲ ਹੈ ਕਾਡੀ ਤਕਨੀਕ ਦੀ ਕਾਡੀ ਫੁਰਤੀ ਦੀ ਕਾਡੀ ਜੀਦਾਰੀ ਦੀ ਚੱਲ ਵੀ ਨੌਜਵਾਨਾਂ ਨਵਾਂ ਜਿਹਾ ਖਿਡਾਰੀ ਹੁਣ ਕਬੱਡੀ ਪਾਉਣ ਲਈ ਚੱਲਿਆ ਉਧਰਲੇ ਬੰਨੇ ਬੜਿੰਗ ਪਿੰਡ ਵਾਲਿਆਂ ਕੋਈ ਚੰਗਾ ਪ੍ਰਦਰਸ਼ਨ ਨਹੀਂ ਨੌਜਵਾਨਾਂ ਰਾਜਾ ਸਾਂਸੀ ਏਅਰਪੋਰਟ ਤੋਂ ਹੈਰਾਨ ਭਰੀ ਆ ਖਬਰੂ ਨੇ ਕਹਿੰਦੇ ਵੀ ਸ਼ਾਰਜਾ ਸ਼ਾਰ ਖੇਡਾਇਆ ਕਬੱਡੀ ਦਾ ਕੱਪ ਇੱਕ ਬੰਨੇ ਦੇਖਦੇ ਹਾਂ ਵੀ ਬਹੁਤ ਹੀ ਤਕੜਾ ਯਾਦੀ ਸੱਤਾ ਬੜਿੰਗ ਪਿੰਡ ਦੀ ਧਰਤੀ ਸਰਦਾਰ ਕਾਬਲ ਸਿੰਘ ਦਾ ਪੁੱਤ ਉਧਰਲੇ ਬੰਨੇ ਦੇਖਦੇ ਵੀ ਜੂਝ ਦਾ ਨੌਜਵਾਨ ਕਿ ਚੱਕੀ ਦੇ ਪੜਵਰਗੀ ਛਾਤੀ ਜਿਗਰੇ ਗਾਡਮ ਨੇ ਕਿ ਜੂਝ ਜੂਝ ਕੇ ਹੰਦਿਆਂ ਨੂੰ ਟੱਚ ਕਰਦੇ ਬਾਡਮ ਨੇ ਲੋਹਾਮ ਤੇ ਜੋਗੇ ਵਾਲਾ ਪਿੰਡ ਅਗਲੇ ਮੈਚ ਦੀਆਂ ਜਿਹੜੀਆਂ ਟੀਮਾਂ ਬਿਲਕੁਲ ਤਿਆਰ ਬਰ ਤਿਆਰ ਰਹਿਣ ਫਕਰ ਝੰਡਾ ਤੇ ਨਿਹਰਾਂ ਵਾਲਾ ਔਰ ਉਸ ਤੋਂ ਬਾਅਦ ਲੰਡੇ ਤੇ ਮਾਲਾ ਜੀ ਤੇ ਨਾਲ ਮੈਂ ਬੇਨਤੀ ਕਰਾਂਗਾ ਜਲਾਲ ਤੇ ਚਾਂਦਾ ਇੱਕ ਬੰਨੇ ਚੋਲੇ ਦਾ ਕਾਕਾ ਕਬੱਡੀ ਪਾਉਂਦਾ ਆ ਦੂਸਰੇ ਬੰਨੇ ਪ੍ਰਦੀਪ ਲੱਖਣ ਕੇ ਪੱਡਿਆਂ ਵਾਲਾ ਨੌਜਵਾਨ ਦੇਖਦੇ ਵੀ ਡੱਕਣ ਦੀ ਕੋਸ਼ਿਸ਼ ਕਰਦਾ ਮੁੰਡਾ ਕਪੂਰਥਲੀਆ ਨਹੀਂ ਰੀਸਾ ਉਧਰਲੇ ਬੰਨੇ ਸਾਡਾ ਵਾਲੇ ਭੇੜ ਕਹਿੰਦਾ ਲਾਂਘੋ ਕਿੱਧਰ ਦੀ ਲੰਘਣਾ ਕੜੀ ਦੀਆਂ ਸੂਈਆਂ ਟਿੱਕ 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 ਪਰ ਜ਼ੋਰ ਬੇਸ਼ਰਮ ਹੈ ਨਵਤੇਜ ਆਪਣੀ ਕਹਾਣੀ ਆਪ ਰਚ ਗਿਆ ਆ ਨੌਜਵਾਨਾਂ ਉਧਰਲੇ ਬੰਨੇ ਜੇ ਜ਼ੋਰ ਦੱਸਣਾ ਫਿਰ ਫਰੰਦੀਪੁਰੀਏ ਦਾ ਵੇਖਾਂਗੇ ਜਿਹੜਾ ਬਲ ਦੇ ਵਿੱਚ ਕਹਿੰਦੇ ਵੀ ਜ਼ੋਰ ਵਿੱਚ ਪਕੜਾ ਇੱਕ ਕੁਆਂਟਲ ਤੇ 13.5 ਕਿਲੋ ਭਾਰ ਹੈ ਮੱਲੀ ਪਰਿਵਾਰ ਦੇ ਖਿਡਾਰੀ ਦਾ ਉਹ ਵਿਸ਼ੇ ਤੌਰ ਤੇ ਪੁੱਜਿਆ ਉਧਰਲੇ ਬੰਨੇ ਨਿਹਰਾਂ ਵਾਲੀਆਂ ਦਾਰਾ ਵੀ ਆਪਣੇ ਮਿੱਤਰਾਂ ਨਾਲ ਆਇਆ ਹੋਇਆ ਜ਼ਿੰਦਗੀ ਦਾ ਸਤਿਕਾਰਯੋਗ ਮਿੱਤਰ ਆਪਾਂ ਸੁਵੀਰ ਦਾ ਵੀ ਧੰਨਵਾਦ ਕਰਾਂਗੇ ਚੱਲ ਵੀ ਨੌਜਵਾਨਾਂ ਲਾਡੀ ਬਜੋਲੇ ਵਾਲਾ ਕਹਿੰਦੇ ਵੀ ਤੀਸਰਾ ਜੱਫਾ ਖਾ ਬੈਠਾ ਆ ਨੌਜਵਾਨਾਂ ਖੇਡ ਮੈਦਾਨ ਵਿੱਚ
ਵੱਖਰੀਆਂ ਜੀਆਂ ਗੱਲਾਂ ਪਾਉਣ ਦੇ ਆਪਣੀਆਂ ਦੱਸੀ ਕਿਹਦਾ ਲਾਡੀ ਦਾ ਮਿਹਰਬਾਨੀ ਜੀ ਔਰ ਲਾਡੀ ਵਿਜੋਲੇ ਦਾ ਇਹ ਵੀ ਮਾਨ ਹੈ ਵੱਡੀ ਦਾ ਲੱਖਣ ਕੇ ਪੰਡੇ ਦੇ ਵਿਜੋਲਾ ਪਿੰਡ ਕੋਲੋ ਘੋਲੀ ਆ ਮੇਰੇ ਵੀਰਿਓ ਇਹ ਵੀ ਨੌਜਵਾਨ ਕਹਿੰਦੀ ਮੀਰੀ ਪੀਰੀ ਕਬੱਡੀ ਕਲੱਬ ਕਪੂਰਥਲੇ ਲਈ ਪੰਜਾਬ ਦੇ ਕਬੱਡੀ ਖੇਡ ਮੇਲੇ ਖੇਡਦਾ ਪੰਜਾਬ ਦੇ ਕਬੱਡੀ ਕੱਪ ਉਧਰਲੇ ਬੰਨੇ ਨੌਜਵਾਨ ਚੰਬੇ ਪਿੰਡ ਵਾਲਾ ਰੇਸ਼ਮ ਕਬੱਡੀ ਪਾਉਂਦਾ ਹੋਇਆ ਕਬੱਡੀ ਵਿੱਚ ਟਾਈਮ ਤੇ ਸਟਾਈਲ ਯਾਰ ਉਹ ਵੱਖਰਾ ਭੱਜਦਾ ਇੰਜ ਜਾਵੇ ਜਿਵੇਂ ਘੋੜਾ ਭੱਜੇ ਅੱਖਰਾ ਕਿ ਭੱਜਦਾ ਇੰਜ ਜਿਵੇਂ ਘੋੜਾ ਭੱਜੇ ਅੱਖਰਾ ਭਲਵਾਨ ਇੱਕ ਬੰਨੇ ਤਿਆਰੀ ਹੋਈ ਬਗਲ ਹੈ ਜਦੋਂ ਲੋਹੇ ਨਾਲ ਲੋਹਾ ਟਕਰਾਉਂਦਾ ਅੱਗ ਨਿਕਲਦੀ ਹੈ ਜਦੋਂ ਖਿਡਾਰੀ ਖਿਡਾਰੀ ਭਿੜਦਾ ਫਿਰ ਸਰੀਰ ਦੇ ਵਿੱਚੋਂ ਪਸੀਨਾ ਚੋਂਦਾ ਜਦੋਂ ਬੈਠੇ ਦਰਸ਼ਕ ਵੀਰ ਹੁਣ ਦੇਖਦੇ ਆ ਵੀ ਆਰਾਮ ਤੇ ਪਿਆਰ ਤੇ ਸਤਿਕਾਰ ਨਾਲ ਕਹਿੰਦੇ ਵੀ ਕਬੱਡੀ ਦੇ ਮੈਚ ਲੱਗਦੇ ਆ ਉਧਰਲੇ ਬੰਨੇ ਮੱਤੇ ਸ਼ਿਕਾਰ ਵਾਸੀਆਂ ਦੀ ਪਾਈ ਹੋਈ ਕਬੱਡੀ ਜ਼ਿਲ੍ਹੇ ਗੁਰਦਾਸਪੁਰ ਦੀ ਧਰਤੀ ਦਾ ਨੌਜਵਾਨ ਹੈ ਤੇ ਅਗਲਾ ਮੈਚ ਵੀ ਕਬੱਡੀ ਦਾ ਦਰਸ਼ਕ ਵੀਰੋ ਬਹੁਤ ਹੀ ਤਕੜਾ ਕਿਉਂਕਿ ਇੱਕ ਬੰਨੇ ਲੋਹਾਂ ਪਿੰਡ ਨੇ ਖੇਡਣਾ ਤੇ ਦੂਸਰੇ ਬੰਨੇ ਜੋਗੇ ਵਾਲੇ ਦੀ ਟੀਮ ਅੱਜ ਦੋਦੇ ਵਾਲਾ ਸੰਦੀਪ ਧੰਨ ਧੰਨ ਕਰਵਾਉਣੀ ਉਸ ਖਿਡਾਰੀ ਨੇ ਇੱਕ ਬੰਨੇ ਜੱਸਾ ਕਿ ਬੁੱਗੀ ਪੁਰੀਆ ਸ਼ੀਰਾ ਯਾਰ ਆਉਂਦਾ ਬੁੱਕਦਾ ਤੇ ਗਗੜੇ ਦਾ ਜੱਸ ਨਹੀਂ ਕਿਸੇ ਤੋਂ ਰੁਕਦਾ ਲਓ ਜੀ ਚੋਲਾ ਸਾਹਿਬ ਦੇ ਸੁਖਮਨ ਨੂੰ ਜਿਹੜਾ ਵੀ ਜਾਫੀ ਜਾਫਾ ਲਾ ਦੇਵੇ 1000 ਰੁਪਇਆ ਨਵਤੇਜ ਬਰਾੜ ਜੀ ਮਾਸੀ ਬੋਰੇ ਵਾਲੇ ਆਖਦੇ ਹੈ ਜਿਹਨਾਂ ਨੇ 81,000 ਉਧਰਲੇ ਬੰਨੇ ਪਲੱਸ ਮੋਟਰਸਾਈਕਲ ਦੇਣਾ ਆ ਵੀ ਚੋਲੇ ਪਿੰਡ ਵਾਲਿਆ ਨਵਤੇਜ ਜੀ ਤਿੰਨਾਂ ਕੌਡੀਆਂ ਤੇ ਜੇ ਜਾਫਾ ਨਹੀਂ ਲੱਗਦਾ 1000 ਸੁਖਮਨ ਦਾ ਇਹ ਵੀ ਕਬੱਡੀ ਦੇ ਨਿਯਮ ਹੈ ਇਹ ਵੀ ਕਬੱਡੀ ਦੇ ਰੂਲ ਹੈ ਔਰ ਜਿਹਨਾਂ ਵੀ ਖਿਡਾਰੀਆਂ ਦੇ ਪੈਸੇ ਲੱਗਣਗੇ ਦੋ ਕੌਡੀਆਂ ਜਾਂ ਤਿੰਨਾਂ ਉੱਪਰ ਲੱਗਣਗੇ ਜੇ ਨਹੀਂ ਜਾਫਾ ਲੱਗਦਾ ਤੇ ਉਹ ਪੈਸੇ ਜਿਹੜੇ ਰੇਡਰ ਨੂੰ ਦਿੱਤੇ ਜਾਣਗੇ ਔਰ ਆ ਵੀ ਨੌਜਵਾਨਾਂ ਇੱਕ ਬੰਨੇ ਕਬੱਡੀ ਜਿਹੜੀ ਮਾਝੇ ਦੀ ਧਰਤੀ ਕਹਿੰਦੀ ਖੇਡ ਮੈਦਾਨ ਵਿੱਚ ਪੰਜਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਦੀ 300 ਪ੍ਰਾਪਤ ਧਰਤੀ ਹੈ ਚੋਲਾ ਸਾਹਿਬ ਦੋ ਜਿਹੜੇ ਪੰਜਾਬ ਦੇ ਵਰਲਡ ਕਬੱਡੀ ਕੱਪ ਹੈ ਚੋਲਾ ਸਾਹਿਬ ਦੇ ਖੇਡ ਸਟੇਡੀਅਮ ਦੇ ਵਿੱਚ ਕਰਵਾਏ ਗਏ ਹੈ ਉਧਰਲੇ ਬੰਨੇ ਦੋਦੇ ਦਾ ਸੰਦੀਪ ਵੀ ਆਇਆ ਹੈ ਜਿਸ ਦੇ ਪਿੰਡ ਵੀ ਵਰਲਡ ਕਬੱਡੀ ਕੱਪ ਦੇ ਜਿਹੜੇ ਮੈਚ ਹੋਏ ਹੈ ਆਪਾਂ ਦਰਸ਼ਕ ਵੀਰਾਂ ਨਾਲ ਕਹਿੰਦੇ ਵੀ ਗੱਲ ਸਾਂਝੀ ਕਰਦੇ ਰਹਾਂਗੇ ਚੱਲ ਵੀ ਚੋਲੇ ਵਾਲਿਆ ਪਾ ਕਬੱਡੀ ਕਿ ਦੁਨੀਆਂ ਦਾ ਸੁਪਰ ਸਟਾਰ ਮਿੱਤਰੋ ਖਾਨਦਾਨੀ ਛੇਤੀ ਕਰੋ ਹਾਰ ਮਿੱਤਰੋ ਮੋਹਰੇ ਦੀਆਂ ਜੱਟ ਤੇ ਜਵਾਨੀ ਬੂਟਿਆ ਤੇ ਦੁਨੀਆਂ ਇਸ ਦੀ ਜਵਾਨੀ ਬੂਟਿਆ ਲਾ ਕੇ ਪਰਾਂ ਸੁੱਟਿਆ ਖੇਡ ਮੈਦਾਨ ਵਿੱਚ ਇਹ ਗੱਭਰੂ ਕਹਿੰਦੇ ਵੀ ਦੁਨੀਆਂ ਦੀਵਾਨੀ ਕਰ ਛੱਡੀ ਰੋਡਿਆਂ ਦੇ ਕਬੱਡੀ ਕੱਪ ਤੇ ਬਹੁਤ ਤਕੜਾ ਖੇਡਿਆ ਸੈਦੋ ਦੇ ਪਿੰਡ ਵਿੱਚ ਕਹਿੰਦੇ ਵੀ ਪਲਟੀ ਨਾਲ ਮੋਟਰਸਾਈਕਲ ਜਿੱਤਿਆ ਇਹ ਨੌਜਵਾਨ ਨੇ ਮਾਝੇ ਦੇ ਵਿੱਚ ਕਹਿੰਦੇ ਵੀ ਪਹਿਲਾ ਪਲਟੀ ਨਾਲ ਮੋਟਰਸਾਈਕਲ ਆਹ ਖਿਡਾਰੀ ਨੇ ਜਿੱਤਿਆ ਦੂਸਰਾ ਮੋਟਰਸਾਈਕਲ ਚੰਬੇ ਦੇ ਰੇਸ਼ਮ ਨੇ ਜਿੱਤਿਆ ਅਗਲੀ ਕਬੱਡੀ ਲਾਡੀ ਵਿਜੋਲੇ ਦੀ ਖੇਡ ਮੈਦਾਨ ਵਿੱਚ ਦਿਖਦੇ ਪੈਂਦੀ ਹੋਈ ਮੱਖਣ ਬਰਾੜ ਲੋਚੇ ਪੰਜਾ ਸਾਹਿਬ ਜਾਣ ਨੂੰ ਤੇ ਬੀਜੇ ਦੀ ਨਾ ਲੋੜ ਪਵੇ ਕਿਸੇ ਇਨਸਾਨ ਨੂੰ ਲਾਡੀ ਵਿਜੋਲੇ ਵਾਲਾ ਭਾਜਣਾ ਪਾਈ ਫਿਰਦਾ ਉਧਰਲੇ ਬੰਨੇ ਇਹ ਪੁਆਇੰਟ ਜਿਹੜਾ ਕਬੱਡੀ ਦੇ ਨਿਯਮਾਂ ਅਨੁਸਾਰ ਦੇਵ ਦਿਆਲ ਪੁਰੀਆ ਕਹਿੰਦਾ ਹੈ ਵੀ ਸਿੱਟ ਟੁੱਟ ਗਿਆ ਤੇ ਪੁਆਇੰਟ ਲਾਡੀ ਵਿਜੋਲੇ ਨੂੰ ਦਿੱਤਾ ਆਹ ਨੌਜਵਾਨਾਂ ਲਾਡੀ ਬਹੁਤ ਤਕੜਾ ਕਬੱਡੀ ਦਾ ਖਿਡਾਰੀ ਜੋਗੇ ਵਾਲਾ ਉਧਰਲੇ ਬੰਨੇ ਦਰਸ਼ਕ ਸਾਹਮਣੇ ਨਜ਼ਰ ਮਾਰੋ ਵੀ ਪੀਲੀ ਟੀ ਸ਼ਰਟ ਪਾਈ ਆ ਫਰੰਦੀਪੁਰੀਏ ਗੋਪੀ ਦੇ ਆਰ ਉਧਰਲੇ ਬੰਨੇ ਮੁੰਡੀਆਂ ਵਾਲਾ ਕਹਿੰਦੇ ਵੀ ਕਾਲਾ ਵੀ ਪੂਜਿਆ ਹੋਇਆ ਨਾਲ ਕਹਿੰਦੇ ਵੀ ਸੁਪਰ ਸਟਾਰ ਖਿਡਾਰੀ ਕਹਿੰਦੇ ਵੀ ਗਗਨ ਜੋਗੇਵਾਲ ਦੀ ਧਰਤੀ ਦਾ ਇਧਰਲੇ ਬੰਨੇ ਕੀ ਬਣਿਆ ਪਿਆ ਬਾਹ ਭਲਵਾਨਾ ਕਹਿੰਦੇ ਵੀ ਭਲਵਾਨ ਕਹਿੰਦੇ ਇਸ ਨੌਜਵਾਨ ਨੂੰ ਲੱਖਣ ਕੇ ਪੱਡਿਆਂ ਵਾਲਾ ਜਿਹਨੇ ਬੜੀ ਤਕੜੀ ਕੋਸ਼ਿਸ਼ ਕੀਤੀ ਤੇ ਜੱਫਾ ਲਾ ਦਿੱਤਾ ਚੱਲ ਵੀ ਨੌਜਵਾਨਾਂ ਕਿ ਕੱਲੇ ਕੱਲੇ ਗੱਭਰੂ ਤੇ ਰੋ ਪੂਰਾ ਚੜਿਆ ਕਾਣ ਜਾਊ ਭੱਜ ਯਾਰੋ ਕਾਣ ਜਾਊ ਫੜਿਆ ਲੱਖ ਲੱਖ ਦੀ ਕਬੱਡੀ ਅੱਜ ਪਾਉਣਗੇ ਕੱਲੇ ਕੱਲੇ ਮਿੱਤਰੋ ਕਿ ਜੱਫਾ ਜਿਹੜੇ ਜਿਹੜੇ ਜਾਫੀ ਨੇ ਲਾਤਾ ਤੇ ਹੋ ਜੂ ਉਹਦੀ
ਬੱਲੇ ਬੱਲੇ ਮਿੱਤਰੋ ਕਬੱਡੀ ਦਾ ਮੈਚ ਬਾ ਤਕੜਾ ਉਧਰਲੇ ਬੰਨੇ ਕਬੱਡੀ ਸ਼ਿਕਾਰ ਵਾਸੀਆਂ ਦੇ ਮਹੱਤੇ ਦੀ ਖੇਡ ਮੈਦਾਨ ਦੇ ਉੱਤੇ ਪੈਂਦੀ ਹੋਈ ਚਾਰ ਜਾਫੀ ਇੱਕ ਬੰਨੇ ਜਸਵੰਤ ਸਿੰਘ ਦਾ ਪੁੱਤ ਹੈਪੀ ਚੋਲੇ ਦੀ ਧਰਤੀ ਦਾ ਕਹਿੰਦੇ ਵੀ ਇਹ ਵੀ ਪੰਜਾਬ ਦਾ ਚੌਥੇ ਨੰਬਰ ਦਾ ਕਿਹੜਾ ਜਾਫੀ ਹੈ ਨੌਜਵਾਨ ਜਿਹੜਾ ਕੋਸ਼ਿਸ਼ ਕਰਦਾ ਹੋਇਆ ਆ ਵੀ ਨੌਜਵਾਨ ਪਾ ਵੀ ਕਬੱਡੀ ਗੱਭਰੂਆ ਪੁੱਜੇ ਹੋਏ ਦਰਸ਼ਕ ਵੀਰ ਆਨੰਦ ਲੈਂਦੇ ਇਹ ਕਬੱਡੀ ਦੇ ਮੈਚਾਂ ਦਾ ਥੋੜੀ ਆਵਾਜ਼ ਵਧਾ ਦੂ ਜੀ ਸਾਡਾ ਸਾਉਣ ਵਾਲੇ ਹੋ ਬੜੀ ਮਿਹਰਬਾਨੀ ਆਵਾਜ਼ ਥੋੜੀ ਵਧਾ ਦਿੱਤੀ ਜਾਵੇ ਬਹੁਤ ਪਿਆਰਾ ਸਾਉਂਡ ਹੈ ਮੇਰੇ ਵੀਰਾਂ ਦਾ ਆਪਾਂ ਧੰਨਵਾਦ ਕਰਾਂਗੇ ਪੰਜਾਬ ਲਾਈਵ ਨੰਬਰ 1 ਦਾ ਔਰ ਸਾਡੇ ਵੀਰ ਹਾਂਡਾ ਸਾਂਡ ਦਾ ਉਧਰਲੇ ਬੰਨੇ ਸੋਨੂੰ ਦਿਲਦਾਰ ਸਾਡਾ ਜ਼ਿੰਦਗੀ ਦਾ ਬਹੁਤ ਸਤਿਕਾਰਯੋਗ ਮਿੱਤਰ ਹੈ ਵੀ ਪੁੱਜਿਆ ਹੋਇਆ ਗਾਣੇ ਵੀ ਬਹੁਤ ਸੋਹਣੇ ਗਾਉਂਦਾ ਉਧਰਲੇ ਬੰਨੇ ਕਬੱਡੀ ਦੇਖਦੇ ਆ ਖੇਡ ਮੈਦਾਨ ਵਿੱਚ ਮਾਝੇ ਦੀ ਧਰਤੀ ਖੰਡੂਰ ਸਾਹਿਬ ਦਾ ਏਰੀਆ ਆਓ ਗੱਭਰੂ ਦੇਖਾਂਗੇ ਵੀ ਅਜਮੇਰ ਆਲਮ ਵਾਲੀ ਦੀ ਧਰਤੀ ਦਾ ਕਬੱਡੀ ਦਾ ਬਹੁਤ ਹੀ ਤਕੜਾ ਖਿਡਾਰੀ ਰਿਹਾ ਖੇਡ ਮੈਦਾਨ ਵਿੱਚ ਚੱਲ ਵੀ ਚੰਬੇ ਪਿੰਡ ਵਾਲਿਆ ਪਾ ਕਬੱਡੀ ਕਿ ਚੰਬੇ ਵਾਲੇ ਦੀ ਕਬੱਡੀ ਯਾਰ ਯੱਗ ਤੋਂ ਨਿਆਰੀ ਹੈ ਖੇਡ ਦਾ ਕਬੱਡੀ ਇਹਦੀ ਕਬੱਡੀ ਨਾਲ ਹੀ ਆ ਰਹੀ ਹੈ ਬਾਬਾ ਅਵਤਾਰ ਸਿੰਘ ਜਾਂਦਾ ਨੋਟੇ ਤੋਂ ਵਾਰੀ ਹੈ ਉਧਰਲੇ ਬੰਨੇ ਬਾਬੇ ਅਵਤਾਰ ਸਿੰਘ ਕਹਿੰਦੇ ਵੀ ਪੰਜ ਪੰਜ ਸੌ ਹਜ਼ਾਰ ਹਜ਼ਾਰ ਰੁਪਏ ਦੇ ਨੋਟ ਵਾਰਦਾ ਉਧਰਲੇ ਬੰਨੇ ਨਵਤੇਜ ਕਹਿੰਦੇ ਵੀ ਮਰਖਾਈ ਪਿੰਡ ਵਾਲਾ ਜ਼ਿੰਦਗੀ ਦਾ ਸਤਿਕਾਰ ਜੋ ਮਿੱਤਰ ਆਪਣੇ ਮਿੱਤਰਾਂ ਨਾਲ ਪੁੱਜਿਆ ਆਪਾਂ ਧੰਨਵਾਦ ਕਰਦੇ ਹਾਂ ਕਬੱਡੀ ਜਿਹੜੀ ਨੌਜਵਾਨ ਚੰਬੇ ਦੇ ਰੇਸ਼ਮ ਦੀ ਔਰ ਸਾਹਮਣੇ ਦੇਖਦੇ ਭਲਵਾਨ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਸੱਜੇ ਖੱਬੇ ਸਾਡੀ ਕਬੱਡੀ ਦੀ ਮਾਣ ਦੇ ਯੋਗ ਸ਼ਖਸੀਅਤ ਸੁਖ ਘਾਲੀ ਕਬੱਡੀ ਦੇ ਕੋਚ ਹੈ ਆਜ਼ਾਦ ਕਬੱਡੀ ਕਲੱਬ ਅਡਮਿੰਟਨ ਘਾਲਕਲਾਂ ਦੀ ਟੀਮ ਦੀ ਸਤਿਕਾਰ ਜੋ ਕੋਚ ਔਰ ਅੱਜ ਜਿਹੜਾ ਮਾਣ ਹੈ ਕਰਮੇ ਲੋਹਾਮ ਦਾ ਬੁਲਟ ਮੋਟਰਸਾਈਕਲ ਨਾਲ ਤੇ ਭਾਣੇ ਦੇ ਸੇਵਕ ਦਾ ਆਜ਼ਾਦ ਕਬੱਡੀ ਕਲੱਬ ਅਡਮਿੰਟਨ ਦੀ ਤਰਫੋਂ ਜਿਹੜੇ ਮਾਣ ਸਨਮਾਨ ਹੈ ਬੁਲਟ ਮੋਟਰਸਾਈਕਲ ਦੇ ਦਿੱਤੇ ਜਾਣੇ ਲਾਡੀ ਬਯੋਲੇ ਦੀ ਧਰਤੀ ਦਾ ਉਧਰਲੇ ਬੰਨੇ ਉਧਰਲੇ ਬੰਨੇ ਕਬੱਡੀ ਦਾ ਸੁਪਰ ਸਟਾਰ ਖਿਡਾਰੀ ਮੇਰਾ ਵੀ ਦਿਲਬਾਗ ਬਾਘਾ ਲੌਂਗੋਦੇਵੇ ਦਾ ਨਾਲ ਇਕਬਾਲ ਭੋਲਾ ਤੇ ਨਾਲ ਕਹਿੰਦੇ ਮੇਰੇ ਉਹ ਗੁਰਿੰਦਰ ਪ੍ਰਧਾਨ ਜੀ ਵਿਸ਼ੇਸ਼ ਤੌਰ ਤੇ ਪੁੱਜੇ ਆਪਣੇ ਮਿੱਤਰ ਨਾਲ ਮਨਸੂਰ ਦੇਵੇ ਦੀ ਧਰਤੀ ਤੇ ਕੁਲਦੀਪ ਧਾਲੀਵਾਲ ਹੋਰੀ ਆਪਣੇ ਮਿੱਤਰ ਨਾਲ ਪੁੱਜੇ ਆ ਕਬੱਡੀ ਨੂੰ ਤੱਕਣ ਔਰ ਮੈਚ ਸਮਾਪਤੀ ਵੱਲ ਹੈ ਅਗਲਾ ਮੈਚ ਬਹੁਤ ਹੀ ਤਕੜਾ ਦਰਸ਼ਕ ਵੀਰੋ ਹਲੋ ਬੂਟਾ ਜੀ ਚਕਾਰ ਮਾਸੀ ਵਾਲਾ ਮੱਤਾ ਤੇ ਅਮਨ ਪੱਤੜ ਦੋਵਾਂ ਨੂੰ ਰੋੜਾ ਇੱਕ ਫਰਮਾਨ ਹਾਂਜੀ ਅਮਨ ਰੋੜੇ ਵੀਰੇ ਚੋਲਾ ਸਾਹਿਬ ਦੀ ਟੀਮ ਦੇ ਪੁਆਇੰਟ ਨੇ 20.5 ਲਖਣ ਕੇ ਪੱਡਿਆਂ ਦੇ ਪੁਆਇੰਟ ਨੇ 16 ਚੋਲਾ ਸਾਹਿਬ ਜਿੱਤ ਗਈ ਅਮਨ ਪੱਤੜ ਇਧਰਲੇ ਬੰਨੇ ਆ ਜਾਓ ਜੀ ਅਮਨ ਪੱਤੜ ਲਾਡੀ ਵਿਜੋਲਾ ਜੀ ਲਾਡੀ ਵੀਰ ਆ ਮਾਣ ਸਨਮਾਨ ਭਰਾ ਜੀ ਲੈ ਲਓ ਨਾਲ ਮੇਰੀ ਬੇਨਤੀ ਸ਼ਿਕਾਰ ਮਾਸੀਆਂ ਦਾ ਮਹੱਤਾ ਆ ਮੇਰੇ ਵੀਰ ਮਹੱਤਵ ਆ ਜੋ ਲਾਡੀ ਵਿਜੋਲਾ ਦੁਨੀਆਂ ਦੇ ਸੁਪਰ ਸਟਾਰ ਖਿਡਾਰੀ ਹੈ ਭਾਵੇਂ ਟੀਮਾਂ ਜਿੱਤਦੀਆਂ ਭਾਵੇਂ ਹਾਰਦੀਆਂ ਪਰ ਧੰਨਵਾਦ ਹੈ ਅਮਨ ਵੀਰ ਇਧਰਲੇ ਬੰਨੇ ਘੁਮਾ ਲਓ ਥੋੜੀ ਸੱਟ ਲੱਗੀ ਅਮਨ ਪੱਤੜ ਦੇ ਸ਼ਿਕਾਰ ਮਾਸੀਆਂ ਦਾ ਮਤਾ ਟੂਰਨਾਮੈਂਟ ਕਮੇਟੀ ਵੱਲੋਂ ਵਿਸ਼ੇਸ਼ ਜਿਹੜੇ ਸਨਮਾਨ ਇੱਕ ਮਿੰਟ ਰੁਕ ਜੋ ਜੀ ਹਾਂਜੀ ਬਰਾੜ ਸਾਹਿਬ ਆਜੋ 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 ਮਿਹਰਬਾਨੀ ਮਿਹਰਬਾਨੀ ਜਿਨ੍ਹਾਂ ਦੀ ਮਿਹਨਤ ਕੋਈ ਗੱਲ ਨਹੀਂ ਜੀ ਕੋਈ ਗੱਲ ਨਹੀਂ ਮਾਨ ਸਨਮਾਨ ਦੁਨੀਆਂ ਦਾ ਮਹਾਨ ਖਿਡਾਰੀ ਅਮਨ ਪੱਤੜ ਜਿਸ ਵੀਰ ਦਾ ਮਾਣ ਹੋਇਆ
ਜ਼ਿਲ੍ਹੇ ਕਪੂਰਥਲੇ ਦਾ ਮਾਣ ਹੈ, ਪੂਰੇ ਪੰਜਾਬ ਦਾ ਮਾਣ ਹੈ। ਆ ਗੱਭਰੂ ਖੇਡਿਆ ਪਾਕਿਸਤਾਨ ਦੀ ਧਰਤੀ ਤੇ 6 ਟੂਰਨਾਮੈਂਟ, 6 ਜਿਹੜੇ ਮੈਚ ਕਬੱਡੀ ਦੇ। ਆ ਗੱਭਰੂ ਜ਼ਿਲ੍ਹੇ ਗੁਰਦਾਸਪੁਰ ਦੀ ਧਰਤੀ ਦਾ ਮੱਤਾ, ਸ਼ਿਕਾਰ ਮਾਸ਼ੀਆ ਪਿੰਡ ਹੈ ਧਾਰੋਵਾਲ ਦੇ ਕੋਲੇ। ਔਰ ਇਸ ਵੀਰ ਦਾ ਵੀ ਸਨਮਾਨ ਹੋ ਗਿਆ। ਔਰ ਉਧਰਲੇ ਬੰਨੇ ਫਰੰਦੀਪੁਰੀ ਹੱਥ ਤਾਂ ਚੁੱਕਦੇ ਕਬੱਡੀ ਨੌਜਵਾਨਾਂ, ਜ਼ੋਰਦਾਰ ਤਾੜੀ ਮਾਰ ਦਿਓ ਦਰਸ਼ਕ ਵੀਰੋ, ਕਬੱਡੀ ਦਾ ਸੁਪਰ ਸਟਾਰ ਜਿਹੜਾ ਖਿਡਾਰੀ ਮੇਰੇ ਵੀਰੋ। ਉਧਰਲੇ ਬੰਨੇ ਫਰੰਦੀਪੁਰੀ ਗੋਪੀ, ਇਹ ਮਾਨ ਹੈ ਨਾਲ ਮੇਰਾ ਵੀਰ ਮੁੰਡੀਆਂ ਵਾਲਾ ਕਿੰਨ ਵੀ ਨਾਨਕ, ਨਾਲ ਕਿੰਨ ਵੀ ਨੈਲਾ ਬਘਿਆੜ ਕਬੱਡੀ ਦਾ। ਉਧਰਲੇ ਬੰਨੇ ਜੋਗੇ ਵਾਲੀ ਆ ਗਗਨ, ਕਿੰਨ ਵੀ ਕਬੱਡੀ ਦਾ ਹੀਰਾ ਖਿਡਾਰੀ ਹੈ, ਵਿਸ਼ੇਸ਼ ਤੌਰ ਤੇ ਪੁੱਜਿਆ ਨਾਲ ਪੱਪੂ ਮੇਰਾ ਵੀਰ। ਅਸੀਂ ਨਾਲ ਹੀ ਕਬੱਡੀ ਦੇ ਮਹਾਨ ਖਿਡਾਰੀ ਮੇਰੇ ਵੀਰ ਠੇਕੇਦਾਰ ਦਾ ਧੰਨਵਾਦ ਕਰਦੇ ਹਾਂ, ਪਿਛਲੇ ਸਾਲ ਇਸ ਟੂਰਨਾਮੈਂਟ ਤੇ ਖੇਡਿਆ ਤੇ ਲੱਖਣ ਕੇ ਪੱਟਿਆ, ਉਹਦੇ ਸੱਟ ਵੱਜੀ ਹੈ ਤੇ ਟੀਮ ਜਿਹੜੀ ਉਸ ਵੀਰ ਨੇ ਭੇਜੀ, ਅਸੀਂ ਧੰਨਵਾਦ ਕਰਦੇ ਠੇਕੇਦਾਰ ਦਾ। ਆਓ ਜੀ ਕਬੱਡੀ ਦਾ ਮੈਚ ਬਹੁਤ ਹੀ ਤਕੜਾ ਖੇਡ ਮੈਦਾਨ ਦੇ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ ਦਰਸ਼ਕ ਵੀਰੋ। ਜੋਗੇ ਵਾਲੇ ਦੀ ਜਿਹੜੀ ਟੀਮ ਪੁੱਜ ਗਈ ਹੈ ਸਟੇਜ ਵਾਲੀ ਸਾਈਡ ਤੇ ਦੂਸਰੇ ਬੰਨੇ ਜਿਹੜੀ ਟੀਮ ਹੈ ਇਸੇ ਏਰੀਏ ਦੀ ਲੋਹਾਂ ਪਿੰਡ ਦੀ ਟੀਮ ਹੋ ਚੁੱਕੀ ਹੈ। ਪਹਿਲੀ ਕਬੱਡੀ ਨੌਜਵਾਨ ਗੱਭਰੂ ਕਹਿੰਦੇ ਵੀ ਜੋਗੇਵਾਲ ਦੀ ਧਰਤੀ ਦਾ ਸਿੱਖ ਸਰਦਾਰ ਤੇ ਦੂਸਰੇ ਬੰਨੇ ਕੌਣ ਹੈ ਰੇਸ਼ਮ ਲੋਹਾਂ ਪਿੰਡ ਦੀ ਧਰਤੀ ਦਾ। ਅੱਜ ਜਿਸ ਵੀਰ ਦੇ ਮਾਣ ਜਿਹੜੇ ਮੋਟਰਸਾਈਕਲ ਦੇ ਨਾਲ ਹੋਣੇ ਆ ਸੁਖ ਘਾਲੀ, ਉਹਨਾਂ ਦੀ ਟੀਮ ਦੀ ਤਰਫੋਂ ਪੰਜਾਬ ਦੇ ਕਬੱਡੀ ਖੇਡ ਮੇਲੇ ਖੇਡਦਾ ਆ ਰਿਹਾ। ਚੱਲ ਵੀ ਨੌਜਵਾਨ ਅਰਸ਼ ਭਲੋਰ ਦੀ ਧਰਤੀ ਦੇ ਨੌਜਵਾਨ ਗੱਭਰੂ ਦੀ ਜਿਹੜੀ ਕਬੱਡੀ ਹੈ ਖੇਡ ਮੈਦਾਨ ਦੇ ਵਿੱਚ ਤੱਕਦੇ ਹੈ। ਇੱਕ ਬੰਨੇ ਫਰੰਦੀਪੁਰੀ ਆ ਗੋਪੀ, ਸਰਦਾਰ ਸਰਦੂਰ ਸਿੰਘ ਦਾ ਪੁੱਤ, ਬਾਪੂ ਗੱਜਣ ਸਿੰਘ ਦਾ ਪੋਤਾ। ਹਲੋ ਤੀਰਥ ਸਿੰਘ ਜੀ ਨਿਧਾ ਵਾਲਾ, ਇਹ ਜੋਈ ਸਾਹਿਬ ਆ ਗਏ ਸਟੇਜ ਮਾਨ ਤੇ ਬਰਾਜੋਰ ਤੀਰਥ ਸਿੰਘ ਨਿਧਾ ਵਾਲਾ, ਜਿਨ੍ਹਾਂ ਨੇ ਟੂਰਨਾਮੈਂਟ ਕਮੇਟੀ ਦੀ ਮੈਚ ਹੈ ਤਾਂ 10,000 ਰੁਪਇਆ ਕੀਤੀ ਆ। ਉਹ ਸਟੇਜ ਤੇ ਆ ਕੇ ਕੌਫੀ ਲੈਣ ਬਾਈ ਜੀ, ਨੈੱਟ ਬੰਦ ਹੋ ਗਿਆ, ਨੈੱਟ ਕਿਹਨੂੰ ਕਰੋ? ਹਾਂਜੀ ਬੂਟਾ ਜੀ ਕਰੋ ਨਾ। ਹੈਲੋ, ਬਹੁਤ ਹੀ ਤਕੜਾ ਕਬੱਡੀ ਦਾ ਇਹ ਮੁਕਾਬਲਾ ਖੇਡ ਮੈਦਾਨ ਵਿੱਚ। ਉਧਰਲੇ ਬੰਨੇ ਆ ਵੀ ਗੱਭਰੂ ਕਹਿੰਦੇ ਵੀ ਆਜ਼ਾਦ ਕਬੱਡੀ ਕਲੱਬ ਦੀ ਤਰਫੋਂ ਖੇਡਦਾ ਆ ਨੌਜਵਾਨ ਜਿਹੜਾ ਗੱਭਰੂ ਕਬੱਡੀ ਪਾਉਣ ਚੱਲਿਆ ਦਰਸ਼ ਵੀਰੋ, ਇਹਨੇ ਤਹਿਲਕਾ ਮਚਾਇਆ ਕਬੱਡੀ ਜਗਤ ਵਿੱਚ। ਕਹਿੰਦੇ ਵੀ ਟਾਵਾਂ ਜਾਂ ਗੱਫਾ ਲੱਗਦਾ 40 ਮੁਕਤਿਆਂ ਦੀ ਧਰਤੀ ਜਿਹੜਾ ਮੁਕਤਸਰ ਫਰੰਦੀਪੁਰੀ ਆ, ਇੱਥੇ ਪਤਾ ਲੱਗਣਾ ਨੌਜਵਾਨ ਜੇ ਇਸ ਨੌਜਵਾਨ ਨੂੰ ਡੱਕਣਾ ਫਿਰ ਤਾੜੀਆਂ ਵੱਜਣੀਆਂ। ਉਧਰਲੇ ਬੰਨੇ ਦੋਦੇ ਦਾ ਸੰਦੀਪ, ਇੱਕ ਬੰਨੇ ਕੌਣ ਹੈ ਮੁੰਡੀਆਂ ਕਹਿੰਦੇ ਵੀ ਸੁਲਤਾਨਪੁਰ ਲੋਧੀ ਦਾ ਏਰੀਆ, ਤਾੜੀਆਂ ਮਾਰੋ ਦੱਸ ਪਿਓ। ਇਹ ਆ ਹੋਈ ਪਈ ਬੱਲੇ।
ਬੱਲੇ ਬੱਲੇ ਤੇ ਪੁਆਇੰਟ ਜਿਹੜਾ ਲੋਹਾਨ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਇੱਕ ਬੰਦੇ ਖੇਡ ਮੈਦਾਨ ਵਿੱਚ। ਅਗਲੀ ਜਿਹੜੀ ਕਬੱਡੀ ਹੈ ਨੌਜਵਾਨ ਗੱਭਰੂ ਖੇਡ ਮੈਦਾਨ ਵਿੱਚ ਝੁੱਕ ਪਾਈ ਹੈ, ਹੱਟ ਵੀ ਪਿੱਛੇ ਗੱਭਰੂਆ, ਮਾਨ ਸਨਮਾਨ ਵੱਡੇ ਖਿਡਾਰੀਆਂ ਦੇ। ਉਸਲੇ ਬੰਦੇ ਨਿਆਉਕੇ ਲੱਤੀ ਲੱਗਾ ਗੱਭਰੂ ਤੇ ਕਮਾਲ ਦੀ ਜਿਹੜੀ ਖੇਡ ਖੇਡੀ ਜਾ ਰਹੀ ਹੈ। ਨਹੀਂ ਰੀਸਾ ਨੌਜਵਾਨਾਂ, ਆਹ ਦੂਸਰਾ ਜਿਹੜਾ ਬੁਲਟ ਹੈ ਉਹ ਵੀ ਪੁੱਜ ਗਿਆ ਮੇਰੇ ਵੀਰੋ, ਆਹ ਨਿੱਕਾ ਜਿਹਾ ਬੱਚਾ ਮੇਰੇ ਵੀਰੋ, ਕਹਿੰਦੇ ਵੀ ਇਹਦਾ ਆਪਰੇਸ਼ਨ ਹੋਣਾ ਤੇ ਵੀਰ ਲੈ ਕੇ ਆਇਆ ਇਹਦਾ ਮਾਨ ਸਨਮਾਨ ਕਰਨਾ। ਲਓ ਤੁਹਾਨੂੰ ਲੋਹਾਨ ਮੰਡ ਦੇ ਅਮਨ ਦੀ ਪਾਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ। ਆਹ ਵੀ ਨੌਜਵਾਨ ਔਰ 25 ਤਰੀਕ ਨੂੰ ਕਹਿੰਦੇ ਵੀ ਇਸ ਬੱਚੇ ਦਾ ਆਪਰੇਸ਼ਨ ਹੋਣਾ। ਔਰ ਇੱਕ ਬੰਨੇ ਦੇਖਦੇ ਵੀ ਫਿਰਨ ਦੀ ਪੂਰੀ ਪੂਰੀ ਤਿਆਰੀ ਵਿੱਚ ਖੜਾ ਖੇਡ ਮੈਦਾਨ ਵਿੱਚ, ਦੇਖਦੇ ਵੀ ਮਈਆਂ ਵਾਲੇ ਦੇ ਕਬੱਡੀ ਕੱਪ ਦੇ ਆਉਂਦੇ ਸਾਲ, ਕਹਿੰਦੇ ਵੀ ਮੋਟਰਸਾਈਕਲ ਦਿੱਤਾ ਜਾਣਾ ਆਹ ਖਿਡਾਰੀ ਨੂੰ, ਕਹਿੰਦੇ ਵੀ ਬਾਬੇ ਵਿੱਚਾਂ ਦੀ ਫੋਟੋ ਬਣਾਈ ਹੈ, ਨੰਗਲ ਵਾਲਾ ਲੱਭੀ ਮਾਣ ਕਰਦਾ ਮੁੱਛੜਿਆਂ ਦਾ ਦਾਰਾ ਇਸ ਕਬੱਡੀ ਖਿਡਾਰੀ ਦੇ ਉੱਪਰ ਮਾਝੇ ਦੀ ਧਰਤੀ ਦਾ। ਉਧਰਲੇ ਬੰਨੇ ਦੇਖਦੇ ਹੈ ਕਬੱਡੀ ਦੇ, ਕਹਿੰਦੇ ਵੀ ਢੇਰੀ ਵਾਲੀ ਕਬੱਡੀ ਖੇਡੀ ਛਿੱਟੀ ਹੈ ਤਿਆਰੀ, ਕਹਿੰਦੇ ਫੇਰ ਮੁੰਡਾ ਭਰ ਗਿਆ ਕਨੇਡਾ ਨੂੰ ਤਿਆਰੀ ਕਬੱਡੀ ਵਿੱਚ, ਕਹਿੰਦੇ ਯਾਰ ਗਗਨ ਦੀ ਸਰਦਾਰੀ। ਇੱਕ ਬੰਨੇ ਲਾਓ ਮੇਰੇ ਵੀਰੋ ਉਧਰਲੇ ਬੰਨੇ ਰੇਸ਼ਮ ਲੋਹਾਂਪੜ ਦੀ ਧਰਤੀ ਦਾ, ਕਹਿੰਦੇ ਵੀ ਕੁੰਡੀਆਂ ਦੇ ਸਿੰਘ ਸਾਨਾ ਵਾਲੇ ਪੇੜ ਹੋਈ ਹੋਈ ਬੱਲੇ ਬੱਲੇ ਲੱਗੀ ਹੋਈ ਜਾਨ ਫਸ ਗਈ ਜਾਨ ਘੁਰਾੜੀ ਅੰਦਰ ਕੇ ਜਾ ਵੇਲਣ ਵਿੱਚ ਗੱਲਾਂ 500 ਰੁਪਇਆ ਕਹਿੰਦੇ ਵੀ ਨਵਤੇਜ ਬਰਾੜ ਸਾਹਿਬ ਭੇਜਦੇ ਹੈ ਇਹ ਜਾਫੀ ਲਈ, ਇਹ ਲੋਹਾਂ ਪਿੰਡ ਦਾ ਜੀ ਰੇਸ਼ਮੇ ਨੂੰ ਦੇ ਦੇ 500 ਰੁਪਇਆ। ਉਧਰਲੇ ਬੰਨੇ ਅਰਸ਼ ਦੀ ਪਾਈ ਹੋਈ ਕਬੱਡੀ, ਨਿੱਕਾ ਜਿਹਾ ਬੱਚਾ ਟਰੈਕ ਦੇ ਚੱਕਰ ਲਾਵੇਗਾ। ਅਗਲੇ ਮੈਚ ਦੀਆਂ ਦੋਵੇਂ ਟੀਮਾਂ ਮੈਂ ਬੇਨਤੀ ਕਰਦਾ, ਨੇਨਾ ਵਾਲਾ ਤੇ ਫੱਕਰ ਚੰਡਾ ਜੀ, ਨੇਨਾ ਵਾਲਾ ਤੇ ਫੱਕਰ ਚੰਡਾ, ਇਹ ਟੀਮਾਂ ਜਿਹੜੀਆਂ ਖੇਡ ਮੈਦਾਨ ਦੇ ਵੱਲ ਪੁੱਜ ਜਾਂਦੀ। ਨਾਲ ਮੈਂ ਬੇਨਤੀ ਕਰਦਾ ਲੰਡੇ ਤੇ ਮਾਲਾ ਜੀ, ਲੰਡੇ ਵਰਸੇ ਮਾਲਾ, ਲੰਡੇ ਵਰਸੇ ਮਾਲਾ ਜੀ, ਉਹ ਵੀ ਜਿਹੜੀਆਂ ਟੀਮਾਂ ਆਪਣੀ ਤਿਆਰੀ ਰੱਖਣ, ਫੱਕਰ ਚੰਡਾ ਤੇ ਨੇਨਾ ਵਾਲੇ ਦੀ ਟੀਮ ਜੀ। ਇਸ ਤੋਂ ਅਗਲੇ ਮੈਚ ਦੀ ਟੀਮ ਹੈ ਬੂਟਾ ਜੀ, ਅਸੀਂ ਲੱਖਣ ਕੇ ਬੱਬਲ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਨਾਲ ਠੇਕੇਦਾਰ ਦਾ ਜਿਨ੍ਹਾਂ ਨੇ ਸਾਡੇ ਬਹੁਤ ਭਰੇ ਸੱਦੇ ਤੇ ਬਹੁਤ ਭਰੀ ਟੀਮ ਬਣਾ ਕੇ ਭੇਜੀ। ਅਸੀਂ ਉਹਦਾ ਟੂਰਨਾਮੈਂਟ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੈਲੋ, ਬਹਿ ਜਾਓ ਮੇਰੇ ਵੀਰੋ, ਬਹਿ ਜਾਓ ਬਹਿ ਜਾਓ, ਕਿਰਪਾ ਕਰਕੇ ਖੇਡ ਮੈਦਾਨ ਵਿੱਚ ਕਬੱਡੀ ਪੱਪੂ ਦੀ। ਉਧਰਲੇ ਬੰਨੇ ਜੋਗੇਵਾਲ ਦੀ ਧਰਤੀ ਸਰਦਾਰ ਅਮਰੀਕ ਸਿੰਘ ਦਾ, ਕਹਿੰਦੇ ਵੀ ਸਪੁੱਤਰ ਕਬੱਡੀ ਪਾਹਣ ਦੇ ਵੱਲ ਪਰਦਾ ਹੋਇਆ, ਇਹ ਵੀ ਨੌਜਵਾਨ ਕਹਿੰਦੇ ਵੀ ਜਿਸ ਟੀਮ ਲਈ ਸੁੱਖਾ ਭੰਡਾਰ ਖੇਡਦਾ, ਜਿਸ ਟੀਮ ਦੇ ਲਈ ਕਹਿੰਦੇ ਵੀ ਨੌਜਵਾਨ ਗੱਭਰੂ, ਆਪਾਂ ਧੰਨਵਾਦ ਕਰਦੇ ਹਾਂ। 2-3 ਅਪ੍ਰੈਲ ਜਿਹੜਾ ਸ਼ਕੂਰ ਦੇ ਕਬੱਡੀ ਟੂਰਨਾਮੈਂਟ ਦੀਆਂ ਡੇਟਾਂ, ਕਬੱਡੀ ਓਪਨ ਦਾ ਪਹਿਲਾ ਨਾਮ 33-41,000 ਰੁਪਇਆ, 70 ਦਾ 12-10 ਤੇ 45 ਕਿਲੋ ਦੇ ਮੈਚ ਕਰਾਏ ਜਾਣਗੇ। ਇੱਕ ਬੰਨੇ ਦੋਦੇ ਵਾਲਾ ਸੰਦੀਪ, 40 ਮੁਕਤਿਆਂ ਦੀ ਧਰਤੀ ਜ਼ਿਲ੍ਹੇ ਮੁਕਤਸਰ ਦਾ ਗੱਭਰੂ ਹੈ, ਕਹਿੰਦੇ ਵੀ ਬੜੇ ਘੱਟ ਜਫੇ ਲੱਗਦੇ। ਉਧਰਲੇ ਬੰਨੇ ਬਾਰੇ ਵਾਲੀ ਟੋਨਾ ਮਾਣ ਕਰਦਾ ਇਸ ਖਿਡਾਰੀ ਦੇ ਉੱਪਰ, ਕਹਿੰਦੇ ਵੀ ਮੋਹਣਾ ਲੀਲਾ ਦਾ ਤੇ ਨਾਲ ਜਦੋਂ ਸੁੱਖਾ ਤਲਤੂਪੁਰੀਆ ਤੇ ਕਬੱਡੀ ਦਾ ਖੇਡ ਮੈਦਾਨ ਵਿੱਚ, ਕਹਿੰਦੇ ਵੀ ਟੈਂਪੀ ਬੁਰਜ, ਕਹਿੰਦੇ ਵੀ ਬੁਰਜ ਦੀ ਧਰਤੀ ਦਾ ਨੌਜਵਾਨ ਗੱਭਰੂ ਉਧਰਲੇ ਬੰਨੇ ਸੋਨਾ ਢਾਲੀ ਹੈ, ਕਹਿੰਦੇ ਵੀ ਜਿਹਦੀ ਖੇਡ ਕਹਿੰਦੇ ਜਗ ਤੋਂ ਦੁਹਰਾਲੀ ਹੈ। ਲੈ ਵੀ ਟੈਂਪੀ ਨੌਜਵਾਨ ਖੇਡ ਮੈਦਾਨ ਵਿੱਚ ਦੇਖਦੇ ਵੀ ਬੱਲੇ ਬੱਲੇ ਹੋਈ ਪਈ ਹੈ, ਐਨ ਲੱਗੀ ਹੋਈ ਜਾਨ ਤੇ ਪੁਆਇੰਟ ਜਿਹੜਾ ਜੋਗੇਵਾਲ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਅਗਲੀ ਕਬੱਡੀ ਅਮਨ ਦੀ ਖੇਡ ਮੈਦਾਨ ਵਿੱਚ ਧੱਕਾਂਗੇ, ਬੇਨਤੀ ਆ ਵੀ ਫੱਕਰ ਝੰਡਾ ਦੇ ਨਿਧਾਂ ਵਾਲਾ ਮਾਲਾ ਤੇ ਲਾਂਡੇ ਜੀ, ਇਹ ਟੀਮਾਂ ਆਪਾਂ ਆਪਣੇ ਮੈਚਾਂ ਲਈ ਤਿਆਰੀਆਂ ਖਿੱਚ ਲੈਣ, ਨਿਧਾਂ ਵਾਲੇ ਦੀ ਟੀਮ ਹੱਥ ਖੜਾ ਕਰ ਦੇਵੇ, ਨਿਧਾਂ ਵਾਲਾ ਤੇ ਫੱਕਰ ਝੰਡਾ ਜੀ।
ਨੇਧਾ ਵਾਲਾ ਤੇ ਫਤਰ ਝੰਡੇ ਦੀ ਟੀਮ ਬੂਟੇ ਇੱਕ ਮਿੰਟ ਯਾਰ ਉੱਥੇ ਫੋਨ ਆ ਟਿਕਦਾ ਪੂਰੀ ਦੁਨੀਆ ਵਿੱਚ ਹੋਈਆਂ ਕਹਿੰਦੇ ਵੀ ਲੰਡੇ ਕੇ ਕਬੱਡੀ ਕੱਪ 85 ਲੱਖ ਦੀ ਲਾਗਤ ਵਾਲਾ ਕਬੱਡੀ ਵਾਲਾ ਕੱਪ ਮੇਜਰ ਭਲੂਰ ਤੇ ਕਰਮਪਾਲ ਸਿੰਘ ਨੂੰ ਲੰਡੇ ਕੇ ਨੇ ਕਰਵਾਇਆ ਨਾਲ ਕਹਿੰਦੇ ਵੀ ਵੱਡਾ ਯੋਗਦਾਨ ਉਧਰਲੇ ਬੰਨੇ ਫਰੰਦੀਪੁਰ ਦੀ ਧਰਤੀ ਦਾ ਗੋਪੀ ਮੇਰੀ ਨੂੰ ਖੇਡ ਮੈਦਾਨ ਵਿੱਚ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਵਾਹ ਨਾਲ ਜੁਨ ਤਾੜੀਆਂ ਵੱਜਦੀਆਂ ਉਧਰਲੇ ਬੰਨੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਹੈ ਇਹਨਾਂ ਖਿਡਾਰੀਆਂ ਦੇ ਜੋਗੇਵਾਲ ਦੀ ਧਰਤੀ ਦੇ ਪੱਪੂ ਦੀ ਪਾਈ ਹੋਈ ਕਬੱਡੀ ਖੇਡ ਮੈਦਾਨ ਵਿੱਚ ਦਿਖਦੇ ਹੈ ਤੋਰਦਾ ਇੰਦ ਜਿਵੇਂ ਕਹਿੰਦੇ ਚੱਪੂ ਬੇੜੀ ਨੂੰ ਰੋੜਦਾ ਇਹ ਚੱਪੂ ਤੇ ਕੌਡੀ ਦਾ ਸੁਪਰ ਸਟਾਰ ਲੋਕੀ ਕਹਿਣ ਜੋਗੇਵਾਲ ਦਾ ਪੱਪੂ ਆਹ ਕਬੱਡੀ ਜੋਗੇਵਾਲੀ ਪੱਪੂ ਨੇ ਪਾਈ ਹੈ ਮੀਰੀ ਪੀਰੀ ਕਬੱਡੀ ਕਲੱਬ ਕਪੂਰਥਲੇ ਦੀ ਮੱਖਣ ਧਾਲੀਵਾਲ ਹੋਰੀ ਮਾਣ ਕਰਦੇ ਹੈ ਮਦਨ ਗੋਪਾਲ ਹੋਰੀ ਇਸ ਨੌਜਵਾਨ ਦੇ ਉੱਪਰ ਜਿਸ ਟੀਮ ਲਈ ਕਹਿੰਦੇ ਵੀ ਬਾਨਾ ਖੇਡਦਾ ਜਿਸ ਟੀਮ ਲਈ ਕਹਿੰਦੇ ਵੀ ਤਾਜਾ ਕਾਲੇ ਸੰਘਿਆਂ ਦੀ ਧਰਤੀ ਦਾ ਖੇਡਦਾ ਉਹ ਵੀਰ ਅੱਜ ਵਿਸ਼ੇਸ਼ ਤੌਰ ਤੇ ਪੁੱਜੇ ਹੈ ਆਪਾਂ ਉਹਨਾਂ ਦਾ ਵੀ ਧੰਨਵਾਦ ਕਰਾਂਗੇ ਚੱਲ ਉਹ ਸੰਦੀਪ ਪਾ ਕਬੱਡੀ ਨੌਜਵਾਨਾਂ ਨੌਜਵਾਨ ਦੀ ਜਿਹੜੀ ਖੇਡ ਕਹਿੰਦੇ ਜੱਗ ਤੋਂ ਨਿਆਰੀ ਹੈ ਔਰ ਆਹ ਵੀ ਨੌਜਵਾਨਾਂ ਲੋਕੀ ਤਾੜੀਆਂ ਮਾਰਦੇ ਇਸ ਖਬਰ ਦੀ ਕਬੱਡੀ ਤੇ ਫਰੰਦੀਪੁਰੀਆ ਡੱਕ ਨਹੀਂ ਹੋਣਾ ਨੌਜਵਾਨਾਂ ਤਿਆਰੀ ਫੜ ਇਸ ਖਬਰ ਨੂੰ ਡੱਕਣ ਦੀ ਪਰ ਉਹਨੇ ਸੱਪ ਵਰਗਾ ਕਹਿੰਦੇ ਵੀ ਹਵਾਵਾਂ ਦੇ ਰੁੱਖ ਮੋੜਨ ਵਾਲਾ ਖਿਡਾਰੀ ਹੈ ਦੋਦੇ ਦਾ ਸੰਦੀਪ ਸੁੱਖ ਘਾਲੀ ਮਾਣ ਕਰਦਾ ਵਿਸ਼ੇਸ਼ ਤੌਰ ਤੇ ਪੁੱਜਿਆ ਜਿਸ ਕਲੱਬ ਨੂੰ ਅੱਜ ਮੋਟਰਸਾਈਕਲ ਦਿੱਤੇ ਜਾਣੇ ਹੈ ਬਾਹਰ ਨੌਜਵਾਨਾਂ ਉਸਦੇ ਬੰਨੇ ਕੁਲਦੀਪ ਹੱਲਾਸ਼ੇਰੀ ਦਿੱਤੀ ਹੈ ਹੁਣ ਬਣੀਆਂ ਕਿਸਾਰ ਜੋੜੀਆਂ ਹੁਣ ਬਣੀਆਂ ਕਿਉਂਕਿ ਦੋਹਾਂ ਦੇ ਕੱਦ ਇੱਕੋ ਜਿਹੇ ਦੋਹਾਂ ਦੀਆਂ ਤਕਨੀਕਾਂ ਇੱਕੋ ਜਿਹੀਆਂ ਬੜਾ ਸਿਆਣਾ ਖਿਡਾਰੀ ਹੈ ਫੜਿਆ ਗਿਆ ਤੇ ਘੋੜਾ ਜੋੜ ਨਹੀਂ ਲਾਇਆ ਵੀ ਅਗਲੀ ਕਬੱਡੀ ਸ਼ਾਇਦ ਮੈਂ ਪੂਰੀ ਜਾਨ ਨਾ ਪਾਵਾਂ ਅਗਲੀ ਕਬੱਡੀ ਡੈਂਪੀ ਨੌਜਵਾਨ ਕਹਿੰਦੇ ਵੀ ਬੁਰਜ ਦੀ ਧਰਤੀ ਦਾ ਕਬੱਡੀ ਪਾਲਾ ਹੋਇਆ ਖੇਡ ਮੈਦਾਨ ਵੀ ਦੇਖਦੇ ਹੈ ਔਰ ਸ਼ਹੀਦ ਬਚਨ ਸਿੰਘ ਦੀ ਕਬੱਡੀ ਕਲੱਬ ਗਿੜਬੇ ਦੀ ਤਰਫੋਂ ਪੰਜਾਬ ਦੇ ਕਬੱਡੀ ਕੱਪ ਖੇਡ ਦਾ ਪਹਿਲੀ ਫੈਡਰੇਸ਼ਨ ਦੇ ਲਈ ਨੌਜਵਾਨ ਗੱਭਰੂ ਉਧਰਲੇ ਬੰਨੇ ਦੇਖਦੇ ਹੈ ਬਹੁਤ ਹੀ ਸੋਹਣੀ ਖੇਡ ਹੈ ਇਹ ਨੌਜਵਾਨ ਗੱਭਰੂ ਦੀ ਚਲਦੀ ਨਾ ਮੇਰੀ ਬੇਨਤੀ ਹੈ ਵੀ ਲੰਡੇ ਤੇ ਮਾਲਾ ਜੀ ਲੰਡੇ ਵਰਸਿਸ ਮਾਲਾ ਦੋਵੇਂ ਟੀਮਾਂ ਪੁੱਜੀਆਂ ਹੋਈਆਂ ਸਾਡੇ ਦਰਮਿਆਨ ਟੀਮਾਂ ਗਰਾਊਂਡ ਦੇ ਵੱਲ ਆਉਣਗੀਆਂ ਇਸ ਮੈਚ ਤੋਂ ਬਾਅਦ ਲਓ ਜੀ ਨੋਟ ਕਰ ਲਓ ਆਹ ਟੀਮ ਤੇ ਇਤਰਾਜ਼ ਹੈ ਲੋਹਾਮਾ ਵਾਲੇ ਆਖਦੇ ਵੀ ਜੋਗੇ ਵਾਲੀ ਦੀ ਔਰ ਕਮੇਟੀ ਜਿਹੜੀ ਬਾਅਦ ਵਿੱਚ ਫੈਸਲਾ ਕਰੇਗੀ ਔਰ ਅਗਲਾ ਮੈਚ ਕਬੱਡੀ ਦਾ ਖੇਡ ਮੈਦਾਨ ਵਿੱਚ 26 ਤੇ 27 ਮਾਰਚ ਘੁਮਿਆਰੇ ਦੇ ਕੋਈ ਆ ਬਈ ਜਿਹੜੇ ਸਕੂਲ ਦੀ ਛੱਤ ਤੇ ਬੈਠੇ ਆ ਨਾ ਇਹ ਸਕੂਲ ਦੇ ਵਿੱਚ ਨਾ ਉਤਰਨਾ ਪ੍ਰਿੰਸੀਪਲ ਮੈਡਮ ਦੇ ਵਾਰ ਵਾਰ ਫੋਨ ਆ ਰਹੇ ਆ ਸਕੂਲ ਦੇ ਵਿੱਚ ਐਂਟਰੀ ਨਾ ਕਰਨ ਇੱਥੇ ਬੈਠ ਕੇ ਮੈਚ ਦੇਖ ਲੈਣ
ਇਹ ਵਾਰ ਵਾਰ ਸਕੂਲ ਦੇ ਵਿੱਚ ਐਂਟਰੀ ਕਰ ਰਹੇ ਆ, ਇਹ ਗੱਲ ਬਹੁਤ ਗਲਤ ਆ, ਫਿਰ ਸਖਤੀ ਵਰਤੀ ਆ। 26 ਤੇ 27 ਜਿਹੜੀ ਤਰੀਕ ਹੈ ਘੁਮਿਆਰੀ ਦੇ ਟੂਰਨਾਮੈਂਟ ਦੀ ਹੈ, ਓਪਨ 75 ਤੇ 57 ਦੇ ਮੁਕਾਬਲੇ ਕਰਾਏ ਜਾਣਗੇ। 22 ਜਿਹੜੀ ਤਰੀਕ, 22 ਤਰੀਕ ਕਹਿੰਦੇ ਵੀ ਸ਼ਹੀਦ ਭਗਤ ਸਿੰਘ ਦੀ ਖੇਡ ਸਟੇਡੀਅਮ ਫਿਰੋਜ਼ਪੁਰ ਦੀ ਹੈ, ਜਿੱਥੇ ਕਬੱਡੀ ਆਲ ਓਪਨ ਦੇ ਮੈਚ ਕਰਵਾਏ ਜਾਣਗੇ। 41 ਤੇ 51 ਰੁਪਇਆ ਫਸਟ ਸੈਕਿੰਡ ਪ੍ਰਾਈਜ਼ ਹੋਵੇਗਾ ਕਬੱਡੀ ਓਪਨ ਦਾ। ਜਗਦੇਵ ਸਿੰਘ ਦੀ ਕਾਲਾ ਤੇ ਮੋਹਨ ਸਿੰਘ ਦੀ ਸਾਡੇ ਸਤਿਕਾਰਯੋਗ ਧੰਨਾ ਸ਼ੀਰ ਵਾਲੇ, ਸਾਰੀਆਂ ਟੀਮਾਂ ਦੇ ਖਿਡਾਰੀ ਵੀਰਾਂ ਨੂੰ ਪਿਆਰ ਭਰੇ ਸੱਦੇ ਦੇ ਰਹੇ ਹੈ। ਆ ਗਈ ਨੌਜਵਾਨਾਂ ਪਾ ਕਬੱਡੀ, ਬਰਾੜ ਸਾਹਿਬ ਜੀ ਨਿਜ਼ਾਮਵਾਲ ਦੀ ਟੀਮ ਆ ਗਈ ਹੈ ਵੇਟ ਕਲਾਸ ਵਿੱਚ। ਉਹ ਟੀਮ ਆਖਦੀ ਹੈ ਵੀ ਅਸੀਂ ਪਹੁੰਚ ਗਏ, ਜਿੰਨਾ ਸਾਡਾ ਮੈਚ ਉਨਾ ਹੀ ਖੇਡਣਾ, ਤੁਸੀਂ ਆਪਾਂ ਆਪਣਾ ਬਾਕੀ ਫੈਸਲਾ ਦੇ ਦਿਓ। ਲਾਂਡੇ ਤੇ ਮਾਲਾ ਜੀ ਆ ਗਏ ਹੋ, ਮਾਲੇ ਦੀ ਟੀਮ ਤੇ ਲਾਂਡੇ ਕਿੱਥੇ ਆ ਜੀ? ਉਧਰਲੇ ਬੰਨੇ ਕਬੱਡੀ ਦਾ ਸੁਪਰ ਸਟਾਰ ਖਿਡਾਰੀ ਨਿਧਾਵਾਲ ਦੀ ਧਰਤੀ ਦਾ ਬੇਅੰਤ ਆਪਣੀ ਟੀਮ ਨੂੰ ਲੈ ਪੁੱਜਿਆ, ਆਪਾਂ ਧੰਨਵਾਦ ਕਰਾਂਗੇ। ਤੇ ਨਾਲ ਹੀ ਮੇਰੀ ਬੇਨਤੀ ਵੀ ਵਕੀਲਾਂ ਵਾਲਾ ਤੇ ਸੁਰ ਸਿੰਘ ਦੀ ਟੀਮ ਜਿਹੜੀ ਤਿਆਰ ਹੋ ਜਾਵੇ ਜਲਾਲ ਤੇ ਚੌਂਦਾ, ਇਹ ਜਿਹੜੀਆਂ ਟੀਮਾਂ ਆਪਾਂ ਆਪਣੇ ਮੈਚਾਂ ਲਈ ਤਿਆਰ ਹੋ ਜਾਣ। ਨਿੱਕੇ ਜਿਹੇ ਬੱਚੇ ਨੇ ਟੈਗ ਦੇ ਚੱਕਰ ਲਾਏ ਹੈ, ਦਰਸ਼ਕਾਂ ਦੀ ਕਚਹਿਰੀ ਵਿੱਚ ਇਹ ਵੀ ਮੇਰਾ ਵੀਰ ਚੱਕਰ ਲਾਵੇਗਾ। ਆ ਵੀ ਨੌਜਵਾਨਾਂ ਪਾ ਕਬੱਡੀ, ਕੋਈ ਚੰਗਾ ਜਿਹਾ ਜਫਾ ਲੱਗੇ ਤੇ ਸਵਾਦ ਆ ਜਾਵੇ ਕਬੱਡੀ ਦਾ। ਉਧਰਲੇ ਬੰਨੇ ਕੁਲਦੀਪ ਨਾਜਵਾਨ ਕੀਪਾ ਜੋਗੇਵਾਲ ਦੀ ਧਰਤੀ ਦਾ, ਚੱਲ ਵੀ ਨੌਜਵਾਨਾਂ ਕੋਈ ਮਜਬੂਰੀ ਵੀ ਹੁੰਦੀ ਬੋਲ ਉਜਾਰਨ ਦਾ, ਮੈਂ ਜਾ ਕੇ ਪਿੱਛੇ ਕਰਨਾ ਬੱਕਰ ਝੰਡੇ ਦਾ। ਲਾ ਜੀ ਕਮੇਟੀ ਦਾ ਫੈਸਲਾ ਵੀ ਇੱਕ ਮੈਚ ਜਿਹੜਾ ਮਾਲਾ ਦੇ ਲੰਡਿਆਂ ਤੋਂ ਬਾਅਦ ਵਿੱਚ ਮੈਚ ਹੋਵੇਗਾ ਜੀ, ਹਾਂ ਫੱਕਰ ਜਾਂਦੇ ਤੇ ਨਿਹਣਾ ਵਾਲੇ ਦਾ। ਇਹ ਜਿਹੜੀਆਂ ਨੋਟ ਕਰ ਲੈਣ, ਤੂੰ ਨੀ ਬੋਲਦੀ ਦੁਕਾਨੇ, ਤੂੰ ਨੀ ਬੋਲਦੀ ਤੇਰੇ ਤੇ ਤੇਰਾ ਯਾਰ ਬੋਲਦਾ। ਮੈਂ ਨੀ ਕਹਿੰਦਾ, ਇੱਕ ਕਮੇਟੀ ਵਾਲੇ ਵੀਰ ਆਖਦੇ ਆ ਵੀ ਇੱਕ ਮੈਚ ਜਿਹੜਾ ਪਿੱਛੇ ਕਰ ਦਿੱਤਾ ਗਿਆ, ਇੱਕ ਬੰਦੇ ਡੈਂਪੀ ਨੌਜਵਾਨ ਬੁਰਜ ਪਿੰਡ ਵਾਲਾ ਵਾਹ, ਉਹ ਨੌਜਵਾਨ ਬੜੀ ਜਾਨ ਹੈ ਗੱਭਰੂ ਦੇ ਵਿੱਚ, ਚੱਲ ਵੀ ਨੌਜਵਾਨ ਅਰਸ਼ ਭਲੋਰ ਪਿੰਡ ਦੀ ਧਰਤੀ ਦਾ ਕਬੱਡੀ ਪਾਉਣ ਲਈ ਵਾਧਾ ਹੋਇਆ। ਕਹਿੰਦੇ ਵੀ 6 ਸਟਾਰ ਕਬੱਡੀਆਂ, ਇੱਕ ਸਵਰਾਜ ਟਰੈਕਟਰ ਤੇ 16 ਜਿਹੜੇ ਬੁਲਟ ਹੈ ਉਹ ਲੰਡੇ ਗਏ ਕਬੱਡੀ ਕੱਪ ਉੱਪਰ। ਮੇਜਰ ਭਲੋਰ ਤੇ ਕਰਨਪਾਲ ਸਿੱਧੂ ਤੇ ਗੁਰਮੀਤ ਮੰਡਵਾਲਾ, ਇਹਨਾਂ ਨੇ ਮਾਨ ਸਨਮਾਨ ਜਿਹੜੇ ਬਖਸ਼ੇ। ਲਾ ਉਧਰਲੇ ਬੰਨੇ ਕਬੱਡੀ 96 ਜੇ ਸਰੀਰ ਦੇ ਵਿੱਚ, ਕਹਿੰਦੇ ਵੀ ਭਾਰਾ ਸਰੀਰ ਆ ਫਰੰਦੀਪੁਰੀਏ ਦਾ। ਉਧਰਲੇ ਬੰਨੇ ਸੁਲਤਾਨਪੁਰ ਲੋਧੀ ਦੇ ਏਰੀਏ ਦਾ ਖਿਡਾਰੀ, ਲੋਕੀ ਕਹਿੰਦੇ ਵੀ ਨਾਨਕ ਮੁੰਡੀਆਂ ਵਾਲਾ, ਕਹਿੰਦੇ ਵੀ ਬਾਂਡਰੀ ਲਾਈਨ ਟੱਚ ਹੋ ਚੁੱਕੀ ਤੇ ਪੁਆਇੰਟ ਜਿਹੜਾ ਜੁੜਿਆ ਲੋਹਾਮ ਪਿੰਡ ਦੀ ਟੀਮ ਦੇ ਹਿੱਸੇ। ਲਾਂਡੇ ਤੇ ਮਾਲਾ ਹੱਥ ਖੜਾ ਕਰਨ ਜੀ, ਲਾਂਡੇ ਤੇ ਮਾਲਾ, ਲਾਂਡੇ ਤੇ ਮਾਲੇ ਦੀ ਟੀਮ ਹੱਥ ਖੜਾ ਕਰ ਦੇਵੇ ਵੇਟ ਕਲਾਸ ਦੇ ਵਿੱਚ। ਹਾਂਡਾ ਜੀ ਥੋੜੀ ਰਿਪੀਟ ਵਧਾ ਦਿਓ, ਬੜੀ ਮਿਹਰਬਾਨੀ। ਸਾਡੇ ਵੀਰ ਹਾਂਡੇ ਸਾਉਂਡ ਵਾਲਾ ਬਹੁਤ ਵੀਰ ਪਿਆਰਾ, ਪਿਆਰਿਆਂ ਨੇ ਪਿੰਡ ਦਾ, ਔਰ ਮਾਲੇ ਵਾਲੇ ਹੱਥ ਚੁੱਕੋ ਤਾਂ ਮਾੜਾ ਆਏ ਹੋ, ਜਾਂਟੇ ਲੰਡਿਆਂ ਵਾਲੇ ਹੱਥ ਚੁੱਕਦੇ ਮਿਹਰਬਾਨੀ। ਅਗਲਾ ਮੈਚ ਮਾਲਾ ਤੇ ਲੰਡੇ ਜੀ, ਦੋਵੇਂ ਟੀਮਾਂ ਵੀ ਤਿਆਰੀ ਕਰ ਲੈਣ, ਕਬੱਡੀ ਦਾ ਬਹੁਤ ਤਕੜਾ ਮੈਚ। ਚੱਲ ਵੀ ਦੋਦੇ ਵਾਲੇ ਪਾ ਕਬੱਡੀ, 40 ਮੁਕਤਿਆਂ ਦੀ ਧਰਤੀ ਜਿਹੜਾ ਮੁਕਤਸਰ, ਕਿ ਮੇਲਾ ਮੁਕਤਸਰ ਦਾ ਛੜਿਆਂ ਡੋਲੀ ਜਾਣਾ। ਉਧਰਲੇ ਬੰਨੇ ਕਬੱਡੀ ਨੌਜਵਾਨ ਗੱਭਰੂ ਫਰੰਦੀਪੁਰੀਆ, ਸਵਾਦ ਤਾਂ ਆਵੇ ਜਿਸ ਨੌਜਵਾਨ ਨੂੰ ਤੂੰ ਡੱਕ ਕੇ ਵਿਖਾਵੇ। ਉਧਰਲੇ ਬੰਨੇ ਕਬੱਡੀ ਸੰਦੀਪ ਦੀ, ਚਾਰੇ ਜਾਫੀ ਜਿਹੜੇ ਪੂਰੇ ਤਿਆਰ ਵਰ ਤਿਆਰ, ਹੁਣ ਦੇਖਾਂਗੇ ਵੀ ਬੜਾ ਸਾਊ ਤੇ ਬੜਾ ਸਿਆਣਾ ਖਿਡਾਰੀ ਹੈ ਆਹ ਦੋਦੇ ਦੀ ਧਰਤੀ ਦਾ ਸੰਦੀਪ। ਰੇਡਾਂ ਵਿੱਚੋਂ ਰੇਡ ਹੈ ਸੰਦੀਪ ਤੇ ਜਿੰਦਰ ਦੀ, ਪਕੜ ਬਥੇਰੀ ਦੱਸਦੇ ਖਾਨੋਵਾਲ ਦੇ ਜਿੰਦਰ ਦੀ, ਕਿ ਚੂੜ ਚੱਕੀ ਆ ਪੱਪੂ ਮੋਹਰੇ ਹੋ ਹੋ ਘੇਰਦਾ, ਡਾਲਾ ਹੱਥ ਨਹੀਂ ਆਉਂਦਾ ਗੱਬਰ ਵਰਗੇ ਸ਼ੇਰ ਦਾ। ਕਾਂਕਿਆਂ ਦਾ ਆਮਣਾ ਵੀ ਪੁੱਜਿਆ, ਉਧਰਲੇ ਬੰਨੇ ਹਰਦਾਸੇ ਵਾਲਾ ਸੁੱਖ, ਕਹਿੰਦੇ ਵੀ ਕਬੱਡੀ ਦਾ ਸੁਪਰ ਸਟਾਰ ਖਿਡਾਰੀ
ਉਹ ਵੀ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪੁੱਜਿਆ। ਆਪਾਂ ਧੰਨਵਾਦ ਕਰਾਂਗੇ ਪੁੱਜੇ ਹੋਏ ਖਿਡਾਰੀਆਂ ਦਾ। ਕਬੱਡੀ ਪੱਪੂ ਦੀ ਖੇਡ ਮੈਦਾਨ ਇੰਗਲੈਂਡ ਵੀ ਖੇਡਿਆ। ਕਹਿੰਦੇ ਵੀ ਉਤਲੇ ਬੰਨੇ ਕੌਣ ਹੈ? ਇੱਕ ਬੰਨੇ ਸੋਨਾ ਢਾਲੀ, ਵਾਹ ਨੌਜਵਾਨਾਂ, ਮੰਗਲ ਦਾ ਨਾਮ ਵੱਡਾ। ਜਿਸ ਕਹਿੰਦੇ ਵੀ ਅੰਬੂ ਦੀ ਕਹਿੰਦੇ ਵੀ ਪੂਰੀ ਚੜ੍ਹਤਾ ਕਬੱਡੀ ਦੇ ਖੇਤਰ ਵਿੱਚ। ਕਹਿੰਦੇ ਵੀ ਘੱਲਾਂ ਵਾਲਾ ਗੱਭਰੂ ਕੌਡੀ ਦਾ ਸੁਪਰ ਸਟਾਰ ਖਿਡਾਰੀ, ਚੱਲ ਨੌਜਵਾਨਾਂ ਔਰ ਦੋਵੇਂ ਜਿਹੜੀਆਂ ਟੀਮਾਂ ਸਾਡੇ ਦਰਮਿਆਨ ਪਹੁੰਚ ਚੁੱਕੀਆਂ। ਮਾਲਾ ਦੇ ਲੰਡੇ ਉਦਲੇ ਬੰਨੇ ਪਾਲ ਮਾਲੇ ਪਿੰਡ ਵਾਲਾ, ਹੁਣ ਪਿੱਛੇ ਨੌਜਵਾਨਾਂ, ਇੱਕ ਬੰਨੇ ਨੈਲਾ ਬਗਿਆੜ ਹੈ, ਕਹਿੰਦੇ ਵੀ ਖੇਡ ਮੈਦਾਨ ਤੇ ਪੁਆਇੰਟ ਬਿਲਕੁਲ ਰੇਡਰ ਦੇ ਸਿਰ ਉੜਦਾ ਹੋਇਆ। ਰਾਣਾ ਨੀ ਰੌਲਾ ਨੀ, ਰੈਫਰੀਆਂ ਦਾ ਫੈਸਲਾ ਤਲ ਤੇ ਅੰਤਮ। ਔਰ ਹੌਲੀ ਹੌਲੀ ਜਦੋਂ ਟੀਮਾਂ ਰਾਉਂਡਾਂ ਵਿੱਚ ਚੇਂਜ ਹੋਈਆਂ ਤੇ ਕਬੱਡੀ ਦੇ ਮੈਚ ਖਿਡਾਰੀ ਦਰਸ਼ਕਾਂ ਨੂੰ, ਖਿਡਾਰੀਆਂ ਨੂੰ ਬੇਨਤੀ ਹੈ ਗੁਰਮੁਖ ਪਿਆਰੇ ਕਿ ਐਡੇ ਐਡੇ ਚੋਟੀ ਦੇ ਖਿਡਾਰੀ ਆ ਮੈਦਾਨ ਦੇ ਵਿੱਚ, ਇਹ ਸਰੀਰ ਵਿਖਾਉਣ ਵਾਸਤੇ ਨਹੀਂ ਆਏ, ਖੇਡ ਵਿਖਾਉਣ ਵਾਸਤੇ ਆਏ ਆ। ਇਹਨਾਂ ਬੇਨਤੀ ਹੈ ਕਿ ਆਪਣੇ ਜਾਹ ਵਿਖਾਓ, ਹੈ ਤਾਂ ਉੱਠ ਕੇ ਜਿਹੜੀ ਮੈਂ ਗੱਲਾਂ ਬੋਲ ਰਹੀ ਨਾ ਫੇਰ ਵੀ ਖੇਡ ਬਾਜੀ ਇੱਕ ਬੰਨੇ ਆਹ ਹਾਏ ਵਾਹ ਵੀ ਮੇਰੇ ਵੱਲੋਂ ਇਸ ਖਿਡਾਰੀ ਰੇਡਰ ਨੂੰ। ਉਧਰਲੇ ਬੰਨੇ ਬਾਬਾ ਜੀ ਬਹੁਤ ਵੱਡੇ ਆਦਰ ਸਰਕਾਰ, ਬਾਬਾ ਜੀ ਉਹ ਚੰਗਾ ਜਫਾ ਲੱਗਾ, ਚੰਗੀ ਰੇਡ ਪੈ ਗਈ ਤੇ ਤਾੜੀਆਂ ਗੁਰਮੁਖ ਖੇਡ ਵੇਖਣ ਵਾਸਤੇ ਖੇਡ ਵਿਖਾਓ। ਉਧਰਲੇ ਬੰਨੇ ਜੋਗੇ ਵਾਲੀ ਹੈ ਗਗਨ ਦੀ ਪਾਈ ਹੋਈ ਕਬੱਡੀ ਦੇ ਉੱਪਰ, ਇੱਥੇ ਰੱਖ ਕੱਢ ਕੇ ਬਗਾਨਾ ਪੁਰਾਣੀ ਖੇਡ ਮੱਖਣ ਜਵਾਲ ਨੂੰ ਸਾਡੇ ਨਾਲ ਲੈ ਲਾ ਜੀ ਬੈਠੇ ਆ, ਝਈਆਂ ਲਈ ਜਾਂਦੇ ਆ, ਟੁੱਟ ਕੇ ਪਾਓ ਗੁਰਮੁਖਿਆਂ ਨੂੰ ਟੁੱਟ ਕੇ। ਅਗਲਾ ਮੈਚ ਕਬੱਡੀ ਦਾ ਉਧਰਲੇ ਬੰਨੇ ਜਾਂ ਲੱਗਦੀ ਹੈ ਕਬੱਡੀ ਵਿੱਚ, ਕਹਿੰਦੇ ਵੀ ਤਪੱਸਿਆ ਕਰਨੀ ਪੈਂਦੀ ਹੈ ਕਬੱਡੀ ਖੇਡ, ਹੁਣ ਵੇਖਾਂਗੇ। ਲਾਓ ਫਰੰਦੀਪੁਰੀ ਆ, ਕਹਿੰਦੇ ਵੀ ਸਾਂਝ ਜਿੰਨੀ ਜਾਣ ਲੱਗਣੀ ਹੈ, ਪੈਣਾ ਮਾਪ ਲਿਆ ਕਬੱਡੀ ਦਾ, ਇਹ ਬੱਲੇ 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 ਮਾਰੋ ਤਾੜੀਆਂ। ਉਧਰਲੇ ਬੰਨੇ ਦੇਖਦੇ ਵੀ ਸਾਂਝ ਜਿੰਨੀ ਜਾਣ ਲੱਗੀ ਫਰੰਦੀਪੁਰੀ ਹਾਣ ਦੇ ਵੱਲੋਂ 100 ਰੁਪਇਆ, ਜਦੋਂ ਹੱਥ ਰੱਖਦਾ ਧਾਣ ਤੇ ਪਤਾ ਲੱਗਦਾ ਵੀ ਕੁਛ ਟਿੱਕਿਆ। ਹਾਂਜੀ 100 ਰੁਪਇਆ ਨਵਤੋਬਰਾ ਵੱਲੋਂ, 100 ਰੁਪਇਆ ਪ੍ਰਧਾਨ ਵੱਲੋਂ ਫਰੰਦੀ ਮੇਰੇ ਦੋਸਤੋਂ ਨੂੰ। ਲਓ ਜੀ ਉਧਰਲੇ ਬੰਨੇ ਸੁਖਪ੍ਰੀਤ ਪਲਵਾਨ ਜੀ ਨਾਲ, ਕਹਿੰਦੇ ਵੀ ਨਵਤੇਜ ਬਰਾੜ ਮਾਛੀ ਬੁਖਰਾ, 500 ਤੇ 600 ਰੁਪਏ ਦਾ ਸਨਮਾਨ ਜਿਹੜਾ ਸਟੇਜ ਦੇ ਉੱਪਰ ਹੈ, ਚੱਲ ਵੀ ਨਾ ਜਾਣਾ ਪਾ ਕਬੱਡੀ ਦੋਦੇ ਵਾਲਾ। ਔਰ ਮੈਚ ਸਮਾਪਤੀ ਵੱਲ ਆਓ ਜੀ, ਲੰਡੇ ਤੇ ਮਾਲਾ ਕਿਹੜੀ ਟੀਮ ਇਸ ਮੈਚ ਦੀ ਜੇਤੂ ਟੀਮ ਹੈ? ਆ ਨਿੱਕਾ ਜਿਹਾ ਬੱਚਾ ਪੁੱਜਿਆ, ਇਹਦਾ ਮੇਰੇ ਓਪਰੇਸ਼ਨ ਹੋਣਾ। ਔਰ ਬੇਨਤੀ ਹੈ ਵੀ ਕਾਫੀ ਸਮੇਂ ਤੋਂ ਬਿਮਾਰ ਹੈ ਬਚਪਨ ਤੋਂ ਮੇਰਾ ਵੀਰ, ਰਾਜਸਥਾਨ ਤੋਂ ਪੁੱਜਿਆ ਕਾਸ਼ਦੀਪ, ਇਹ ਦਰਸ਼ਕਾਂ ਦੀ ਕਚਹਿਰੀ ਵਿੱਚ ਚੱਕਰ ਲਾਵੇਗਾ, ਇਹਦਾ ਤੁਸੀਂ ਮਾਣ ਸਨਮਾਨ ਕਰਨਾ। ਮੈਚ ਵਧੀਆ ਲੱਗਾ, ਇੱਕ ਵਾਰੀ ਤਾੜੀ ਮਾਰ ਦਿਓ ਦਰਸ਼ਕ ਵੀਰੋ। ਔਰ ਅਗਲਾ ਮੈਚ ਵੀ ਕਬੱਡੀ ਦਾ ਬਹੁਤ ਤਕੜਾ, ਗਲਬਾਗ ਗੱਜਣ ਵਾਲਾ ਮੇਰਾ ਵੀਰ। ਹਾਂਜੀ ਕੁਝ ਇਤਰਾਜ ਦੇ ਫੈਸਲੇ ਸਾਡੀ ਕਮੇਟੀ ਕਰੂਗੀ। ਹਾਂਜੀ ਨੋਟ ਕਰ ਲਓ, ਇਧਰਲੇ ਬੰਨੇ ਮੇਰਾ ਵੀਰ ਕਹਿੰਦੇ ਵੀ ਆਪਣੀ ਬਾਡੀ ਦਾ ਪ੍ਰਦਰਸ਼ਨ ਕਰਨਾ ਮੇਰੇ ਵੀਰ ਨੇ। ਔਰ ਲੰਡੇ ਤੇ ਮਾਲਾ ਜੀ ਦੋਵੇਂ 500 ਰੁਪਇਆ, ਨਵਤੇਜ ਸਿੰਘ ਜੀ ਬਰਾੜ ਕੈਨੇਡੀਅਨ ਗੋਪੀ ਫਰੰਦੀਪੁਰ ਵਾਸਤੇ 100 ਰੁਪਇਆ,
ਸੁੱਖ ਭਲਵਾਨ ਜੀ ਸੌ ਬਾਬਾ ਜੀ ਵੱਲੋਂ ਸੌ ਬਾਬਾ ਜੀ ਵੱਲੋਂ ਰੋਡਣ ਨੂੰ